हाँ जी गुरु प्यारे, वाहेगुरु जी का खालसा, वाहेगुरु जी की फतेह। फोटो तुसी देख रहे हो ते फोटो दे विच वेखो भी किदा वह सुरेंद्र सिंह का हाथ फड़ के बैठा होया, जिवें कह लो भी कोई अपनी घरवाली का जां अपने जिहदे नाल एंगेजमेंट कराउणी हुंदी जां इदां कुछ उहदा हाथ फड़ के बैठा हुंदा। सो अगर तुसी इत्थे दे जिहड़े जंपल बच्चे आ जिन्ने भी आ विदेशों के अगर कोई भी फोटो वेखूगा तो वह यही कहूगा भी इन्हों का कोई गे रिलेशन आ ये फोटो नू वेख के। हाँ जी, तो अज तुहानू आपां ढडरियां वाले दे गुरु नाल भी मिलावांगे, जिवें मैं दस्या सीगा इहदे बारे जे लोड़ पई आपां होर भी गल करांगे बाद चों, होर भी कुछ सबूत थोड़े जे हैगे आ, पर अज तुहानू आपां ढडरियां वाले दे गुरु दे नाल भी मिलावांगे। जिवें मैं तुहानू पहला एक बारी वीडियो दे विच दस्या सीगा भी जिहड़ियां गल्लां वह करदा आ उही गल्लां ढडरियां वाला महीना क बाद करदा आ, ते ओह पंथ दे विचों छेकिया होया आ, ते बिल्कुल जो कहिंदा आ उहदे कहे उत्ते ढडरियां वाला चलदा। कोई गुरमत जां गुरसिखी जां गुरबाणी कह रही है वह नहीं तुहानू प्रचार सुणाउंदा। ते गुरबाणी नूं अज इन्ने मतलब कि किन्ना ज़्यादा आ पिछले दीवान दे विच इन्ने मतलब कि कह लो भी बिल्कुल ही हद ही कर दिती है, इन्ना ज़्यादा उहदे अर्थां नूं विगाड़िया आ, तुसीं आप वेख के हैरान रह जावोगे। ते आओ पहला वेखिए जी इहदा जिहड़ा गुरु है ते चेले तुसीं वेख लो, चेले इन्हां दे जिहड़े आ इत्थों तक गरके होए आ। एक चेला ओह कमेंट कर रहा ढडरियां वाले दी वीडियो थल्ले, ते फोटो भी उन्हें ढडरियां वाले दी लाई हुई आ, करमजीत धालीवाल उहदा नां आ। कहिंदा गुरु नानक भी नहीं, मैं हुण इह लफ्ज़ अपनी जबानों ते नहीं कहना चाहुंदा पर तुहानू देख रहे होणगे, गुरु नानक तो भी वड्डा मन्नी बैठे आ ढडरियां वाले नूं। ते एक होर भी पिछे जे किसी ने इदां ही भेजिया सीगा उहदे थल्ले कमेंट सीगा किसी ने इदां ही कीता होया भी साडे लई गुरु नानक तूं ही आ जी, भी साडा गुरु नानक तूं ही आ, मतलब इत्थों तक इहदे चेलियां दा बेड़ा गरकिया होया इत्थों तक। ते इहदी अपनी औकात की आ उह भी तुहानू दिखावांगे। ते आ ने जी ढडरियां वाले दे गुरु, अगे भी तुसीं इहनूं कई वारी वेख्या होणा, तुसीं सुणियो हुण जिहड़ी गल इहने करनी आ उही गल ढडरियां वाले ने बड़ी डिटेल नाल करनी, पर इह वीडियो दे विच इहनां ने बहुती ज़्यादा डिटेल नाल नहीं कीती होई। एक कुदरती ना जिवें कई वारी यूट्यूब ते जाईदा कोई ना कोई वीडियो अगे आ जांदी आ, वह कई वारी 5-7 मिनट वीडियो प्ले कर लई दी भी देखिए की बोलदा आ। उहदे विच इहने बड़ी डिटेल नाल उही गल्लां कहीआं सीगीआं जिहड़ी इस वीडियो दे विच कर रहा, उही गल्लां ढडरियां वाला पूरे दीवान दे विच तकरीबन बहुत ज़्यादा डिटेल दे नाल करदा आ, जिथों तक मैनूं लगदा भी घट्टो घट ज़्यादा नहीं तो घंटा एक तकरीबन इन्हें लाया होगा यही गल करन ते जिहड़ी गल इह कर रहा ढडरियां वाले ने अपने दीवान दे विच। ते सुणियो माड़ा जिहा फिर आपां करदे हां गल। ਕੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਕੋਈ ਇੱਦਾਂ ਦਾ ਲਿਖਿਆ ਪੈਮਾਨਾ ਪਾਇਆ ਤੇ ਇਹ ਬੰਦਾ ਕਰਨੇ ਵਾਲਾ? ਦੇਖੋ ਇਹ ਕਹਿੰਦੇ ਦੇਖੋ ਜੀ ਉਹ ਤਾਂ 150 ਜਪਜੀ ਦੇ ਪਾਠ ਕਰ ਲੈਂਦੇ ਸੀ, ਇੰਨੇ ਸੁਖਣੀ ਦੇ ਕਰ ਲੈਂਦੇ ਸੀ, ਇੰਨੀ ਵਾਰ ਸਹਿਜ ਪਾਠ ਕੀਤਾ। ਕੀ ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਵੀ ਇੰਨੇ ਪਾਠ ਕਰਨੇ ਵਾਲਾ ਜਿਹੜਾ ਬ੍ਰਹਮ ਗਿਆਨੀ ਹੋ ਸਕਦਾ? ਪੰਜਾਬੀ 'ਚ ਲਿਖਿਓ 1400-20 ਪੰਨੇ ਕਿ ਪਿੰਡ ਦਾ ਪੰਜ ਪੜ੍ਹਿਆ ਜਿਹੜਾ ਪੰਜ ਕਲਾਸਾਂ ਪੜ੍ਹਿਆ ਬੰਦਾ ਪੰਜਾਬੀ ਨਹੀਂ ਪੜ੍ਹਨੀ ਜਾਣਦਾ? ਉਹ जिन कुछ नहीं करना, जिहड़ा बंदा 12 घंटे काम करता 16 घंटे ट्रक चलाउंदा उह छड्ड के इन्ने पाठ नहीं कर सकता? हुण एक बंदा कंस्ट्रक्शन का काम कर रहा है, सिविल का काम कर रहा, कोई बंदा IT दे विच लगा है, कोई बंदा नासा दे विच लगा है, उन्हां नूं फिक्र पे आया ते गह समाज दुनिया चलाउणी किदां है, धरती ते पानी मुक गया उहदा की करना, एक बंदा बैठा पाठ करी जांदा कमरे च, ब्रह्म ज्ञानी कहड़ा होना चाहीदा? दलिदरी आ जिहड़े सारा दिन कुछ नहीं करदे उहनां नूं कही जांदे ब्रह्म ज्ञानी, किहने बणाए आ? इत्थे वेहलण बंदिआं दी सिफत नहीं हो रही है तां जिन्नी ना हुण अपने वर्गे कहिंदे वेखो जी जिन्नी नाम ते आया जिन्ने नाम जपिआ ਜਿਹਨੇ ਫਿਰ ਸਾਰੀ ਜ਼ਿੰਦਗੀ ਅੱਖਾਂ ਬੰਦ ਕਰਕੇ ਬੈਠਾ ਮਿਹਨਤ ਕੀਤੀ ਉਹਨਾਂ ਦੇ ਮੁੱਖ ਉਜਲੇ
ਤੇ ਕਈਆਂ ਨੂੰ ਮਹਾਂਪੁਰਖ ਤਾਰ ਕੇ ਨਾਲ ਹੀ ਲੈ ਗਏ ਆਖੋ ਸਤਨਾਮ ਕਹਿੰਦੇ ਆਪ ਵੀ ਸੱਚਖੰਡ ਚ ਗਏ ਤੇ ਨਾਲ ਦਿਆਂ ਨੂੰ ਵੀ ਏਦਾਂ ਹੀ ਕਹਿੰਦੇ ਇਹਦਾ ਆਪ ਹੀ ਕਰਕੇ ਮਹਾਂਪੁਰਖ ਆਪ ਹੀ ਸੱਚਖੰਡ ਚ ਚਲੇ ਗਏ ਹੋਣਗੇ ਤੇ ਜਿੰਨੇ ਉਹਨਾਂ ਦੇ ਸੰਗੀ ਸਾਥੀ ਉਹਨਾਂ ਦੇ ਦੀਵਾਨ ਸੁਣਦੇ ਹੁੰਦੇ ਉਹ ਵੀ ਸਾਰੇ ਕੀਤੀ ਛੁੱਟੀ ਨਾਲ ਕਈਆਂ ਨੂੰ ਲੈ ਕੇ ਨਾਲ ਹੀ ਛੁਡਾ ਕੇ ਜਮਾਂ ਤੋਂ ਅਰਥ ਸਮਝਦੇ ਆ ਮੈਂ ਵੀ ਏਦਾਂ ਹੀ ਸਮਝਿਆ ਹੁਣ ਤੱਕ ਮੈਨੂੰ ਵੀ ਏਦਾਂ ਹੀ ਲੱਗਦਾ ਸੀ ਵੀ ਸ਼ਾਇਦ ਏਦਾਂ ਹੀ ਹੈ ਵੀ ਏਦਾਂ ਹੀ ਹੋਣਾ ਪਰ ਹੁਣ ਸਮਝ ਆਉਂਦੀ ਹੈ ਨਹੀਂ ਏਦਾਂ ਗੁਰਬਾਣੀ ਜੀਵਨ ਦੀ ਗੱਲ ਕਰਦੀ ਮਰਨ ਤੋਂ ਬਾਅਦ ਛਡਾਉਣ ਦੀ ਨਹੀਂ ਇਹ ਕਿੱਥੋਂ ਪਰਉਪਕਾਰੀ ਬਣ ਗਏ ਮੈਂ ਵੀ ਏਦਾਂ ਹੀ ਸਮਝਿਆ ਹੁਣ ਤੱਕ ਮੈਨੂੰ ਵੀ ਏਦਾਂ ਹੀ ਲੱਗਦਾ ਸੀ ਵੀ ਸ਼ਾਇਦ ਏਦਾਂ ਹੀ ਹੈ ਵੀ ਏਦਾਂ ਹੀ ਹੋਣਾ ਪਰ ਹੁਣ ਸਮਝ ਆਉਂਦੀ ਹੈ ਨਹੀਂ ਏਦਾਂ ਗੁਰਬਾਣੀ ਜੀਵਨ ਦੀ ਗੱਲ ਕਰਦੀ ਮਰਨ ਤੋਂ ਬਾਅਦ ਛਡਾਉਣ ਦੀ ਨਹੀਂ ਇਹ ਕਿੱਥੋਂ ਪਰਉਪਕਾਰੀ ਬਣ ਗਏ ਦਿਮਾਗ ਚ ਸਾਡੇ ਇਹ ਵਾਰਤਾ ਮੇਰੇ ਵਰਗੇ ਸਾਡੇ ਸਿੱਖ ਧਰਮ ਦੇ ਵਿੱਚ ਜਦੋਂ ਬਾਣੀ ਦੀਆਂ ਆਹ ਪੰਕਤੀਆਂ ਆਉਂਦੀਆਂ ਏਦਾਂ ਲੱਗਦਾ ਵੀ ਬਾਬਿਆਂ ਨੂੰ ਪਰਉਪਕਾਰੀ ਕਿਹਾ ਜਿੰਨੀ ਨਾਮ ਧਿਆਇਆ ਕਹਿਣ ਵਾਲੇ ਆਹ ਨੇ ਨਹੀਂ ਇਹ 500 ਸਾਲ ਪਹਿਲਾਂ ਜਿਹੜੇ ਖੋਜਾਂ ਕਰਦੇ ਸੀ ਉਦੋਂ ਉਹ ਸੀ ਅੱਜ ਜਿਹੜੇ ਨਵੀਆਂ ਨਵੀਆਂ ਖੋਜਾਂ ਕਰਕੇ ਸਾਨੂੰ ਸੁੱਖ ਸੌਖੀਆਂ ਕਰਦੇ ਆ ਅੱਜ ਉਹ ਨੇ ਅੱਜ ਉਹ ਨੇ ਉਹਨਾਂ ਵੇਲਿਆਂ ਦੇ ਵਿੱਚ ਉਹਨਾਂ ਨੇ ਆਪਣਾ ਜ਼ੋਰ ਲਾਇਆ ਟੈਕਨੋਲੋਜੀ ਬਹੁਤੀ ਨਹੀਂ ਸੀ ਹੁੰਦੀ ਉਹ ਆਪਣੇ ਵੱਲੋਂ ਜ਼ੋਰ ਲਾਉਂਦੇ ਰਹੇ ਚਾਹੇ ਰੌਲਾ ਪਾ ਕੇ ਚਾਹੇ ਬੋਲ ਹੁਣ ਇਹ ਕਹਿੰਦਾ ਜੀ ਉਹਨਾਂ ਵੇਲਿਆਂ ਦੇ ਵਿੱਚ ਉਹ ਸੀਗੇ ਜਿਨ੍ਹਾਂ ਨੇ ਉਦੋਂ ਖੋਜਾਂ ਕੀਤੀਆਂ ਉਹ ਖੋਜਾਂ ਕਰਨ ਵਾਲਿਆਂ ਦਾ ਨਾਂ ਤੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਨਹੀਂ ਜੇ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ ਵੀ ਜਿਵੇਂ ਉਸ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਖੜਾਵਾਂ ਪਾਈਆਂ ਤੇ ਪਹਿਲਾਂ ਲੋਕ ਓਦਾਂ ਹੀ ਮਤਲਬ ਕਿ ਤੁਰੇ ਫਿਰਦੇ ਸੀ ਜਦੋਂ ਇਹ ਸ੍ਰਿਸ਼ਟੀ ਪੈਦਾ ਹੋਈ ਨੰਗੇ ਪੈਰੀ ਤੁਰੇ ਫਿਰਦੇ ਸੀ ਕਿਸੇ ਨੇ ਪੈਰ ਤੇ ਮਾੜਾ ਮੋਟਾ ਕੁਝ ਬੰਨਿਆ ਹੋਊਗਾ ਜਾਂ ਕੱਪੜਿਆਂ ਦੀ ਜਗ੍ਹਾ ਤੇ ਪੱਤੇ ਵਗੈਰਾ ਬੰਨਦੇ ਸੀ ਆਦਿਵਾਸੀ ਸੀਗੇ ਜਿਹੜੇ ਹਾਂਜੀ ਤੇ ਜਿਨ੍ਹਾਂ ਨੇ ਉਹ ਖੜਾਵਾਂ ਬਣਾਈਆਂ ਵੀ ਵਾਜੀ ਵਾਰ ਲੋਕਾਂ ਵਾਸਤੇ ਖੜਾਵਾਂ ਬਣਾ ਤੀਆਂ ਹੈ ਪੈਰਾਂ ਚ ਕੰਡੇ ਵੱਜਣੋਂ ਹਟ ਗਏ ਜੀ ਕੱਪੜੇ ਬਣਾ ਤੇ ਹੈ ਵੀ ਠੰਡ ਤੋਂ ਬਚ ਗਏ ਜੀ ਰਜਾਈਆਂ ਬਣ ਗਈਆਂ ਕਈ ਕੱਪੜੇ ਦੀ ਵੀ ਕਾਢ ਕਿਸੇ ਨੇ ਕੱਢੀ ਨਾ ਵੀ ਏਦਾਂ ਕਪਾਹ ਲਓ ਜਾਂ ਰੇਸ਼ਮ ਤੋਂ ਏਦਾਂ ਕੱਪੜਾ ਬਣੂਗਾ ਉਹ ਵੀ ਕਿਸੇ ਨੇ ਕਾਢ ਕੱਢੀ ਨਾ ਵੀ ਏਦਾਂ ਕੱਪੜਾ ਬਣਦਾ ਆ ਕੱਪੜੇ ਬਣ ਗਏ ਰਜਾਈਆਂ ਬਣ ਗਈਆਂ ਹੋਰ ਬੜਾ ਕੁਝ ਬਣ ਗਿਆ ਉਹ ਜਿਨ੍ਹਾਂ ਨੇ ਕਾਢਾਂ ਕੱਢੀਆਂ ਉਹਨਾਂ ਦਾ ਤਾਂ ਕਿਸੇ ਦਾ ਨਾਂ ਫਿਰ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਨਹੀਂ ਹੋਇਆ ਹਾਂਜੀ ਇਹ ਕਹਿੰਦਾ ਜੀ ਉਹਨਾਂ ਦੀ ਗੱਲ ਸੀਗੀ ਮਤਲਬ ਕਿ ਗੁਰਬਾਣੀ ਉਹਨਾਂ ਨੂੰ ਨਹੀਂ ਕਹਿੰਦੀ ਜਿਹੜੇ ਨਾਮ ਜਪਦੇ ਆ ਅਤੇ ਫਿਰ ਜਿਹੜੇ ਜਿਨ੍ਹਾਂ ਨੂੰ ਪਰਉਪਕਾਰੀ ਇਹ ਕਹਿ ਰਿਹਾ ਉਹਨਾਂ ਦਾ ਕਿਸੇ ਦਾ ਨਾਂ ਕਿਉਂ ਨਹੀਂ ਆਇਆ ਉਹਨਾਂ 15 ਭਗਤਾਂ ਦਾ ਹੀ ਨਾਮ ਕਿਉਂ ਲਿਖਿਆ ਜਿਹੜੇ ਨਾਮ ਦੇ ਨਾਲ ਆਪ ਜੁੜੇ ਜਿਨ੍ਹਾਂ ਨੇ ਲੋਕਾਂ ਨੂੰ ਚੰਗੀ ਸਿੱਖਿਆ ਦਿੱਤੀ ਵੀ ਰੱਬ ਦੇ ਨਾਲ ਨਾਮ ਦੇ ਨਾਲ ਜੁੜੋ ਪਖੰਡ ਦੇ ਨਾਲ ਨਾ ਜੁੜੋ ਵੀ ਪਰਮੇਸ਼ੁਰ ਵਾਹਿਗੁਰੂ ਦੀ ਭਗਤੀ ਕਰੋ ਜਿਨ੍ਹਾਂ ਨੇ ਭਗਤੀ ਦੀਆਂ ਦਾਤਾਂ ਮੰਗੀਆਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀਗਾ ਭਗਤ ਕਬੀਰ ਜੀ ਵੀ ਭਗਤ ਫਰੀਦ ਜੀ ਵੀ ਖੈਰ ਦੀ ਜਾਂ ਬੰਦਗੀ ਵੀ ਮੈਨੂੰ ਬੰਦਗੀ ਦਿਓ ਉਹਨਾਂ ਦੇ ਨਾਮ ਕਿਉਂ ਹੈ ਫਿਰ ਉਹਨਾਂ ਖੋਜਾਂ ਵਾਲਿਆਂ ਦੇ ਨਾਮ ਕਿਉਂ ਨਹੀਂ ਜਿਨ੍ਹਾਂ ਨੇ ਕੱਪੜੇ ਦੀ ਖੋਜ ਕੱਢੀ ਜਾਂ ਖੜਾਵਾਂ ਦੀ ਖੋਜ ਕੱਢੀ ਜਾਂ ਜਿਨ੍ਹਾਂ ਨੇ ਭਾਂਡੇ ਬਣਾਉਣੇ ਸ਼ੁਰੂ ਕਰ ਦਿੱਤੇ ਹੈ ਵੀ ਇੱਦਾਂ ਭਾਂਡੇ ਦਾਲ ਸਬਜ਼ੀ ਰਿੰਨ ਕੇ ਖਾ ਲਿਆ ਕਰਿਓ ਜੀ ਅਤੇ ਪਹਿਲਾਂ ਜਦੋਂ ਆਦਿਵਾਸੀ ਲੋਕ ਸੀਗੇ ਪੁਰਾਣਾ ਸਮਾਂ ਉਦੋਂ ਤਾਂ ਹਜੇ ਅੱਗ ਵੀ ਨਹੀਂ ਸੀ ਪੈਦਾ ਹੋਈ ਮਤਲਬ ਕਿ ਪੱਥਰਾਂ ਨੂੰ ਰਗੜ ਕੇ ਅੱਗ ਬਾਲਣ ਦੇ ਤਰੀਕੇ ਜਾਂ ਹੋਰ ਜਿਹੜੇ ਤਰੀਕੇ ਕੱਢੇ ਗਏ ਉਸ ਵੇਲੇ ਉਹਨਾਂ ਦਾ ਤਾਂ ਕਿਸੇ ਦਾ ਨਾਮ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹਾਂਜੀ ਸੋ ਇਹ ਇੱਦਾਂ ਦੀਆਂ ਜਬਲੀਆਂ ਮਾਰਨੋ ਆਵਾਜ਼ ਨਹੀਂ ਆਉਂਦੇ ਗੁਰਬਾਣੀ ਨੂੰ ਸਿੱਧਾ ਹੀ ਬਿਲਕੁਲ ਸਟਰੇਟ ਹੀ ਤੋੜੀ ਮਰੋੜੀ ਜਾ ਰਹੇ ਨੇ ਜੋ ਗੁਰਬਾਣੀ ਕਹਿ ਰਹੀ ਆ ਇਹ ਕਹਿੰਦਾ ਜੀ ਜਨ ਪਰਉਪਕਾਰੀ ਉਹ ਨਹੀਂ ਗੇ ਹਾਂਜੀ ਵੀ ਜਿਨ੍ਹਾਂ ਖੋਜਾਂ ਕੀਤੀਆਂ ਹੁਣ ਜਿਹੜੇ ਵੈਦ ਸੀਗੇ ਵੈਦ ਕਿੰਨੇ ਹੋਏ ਆ ਉਸ ਸਮੇਂ ਦੇ ਵਿੱਚ ਕਿਸੇ ਵੈਦ ਦਾ ਨਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ ਵੀ ਆ ਵੈਦ ਨੇ ਨੁਸਖੇ ਬੜੇ ਵਧੀਆ ਦੱਸੇ ਜੀ ਉਹ ਨੁਸਖੇ ਲਿਖੇ ਹੋਣ ਪਰ ਜਿਹੜੇ ਵੈਦਾਂ ਦੇ ਨੁਸਖੇ ਨੇ ਉਹ ਹਿੰਦੂ ਗ੍ਰੰਥਾਂ ਦੇ ਵਿੱਚ ਕਈਆਂ ਦੇ ਵਿੱਚ ਜ਼ਰੂਰ ਨੇ ਸੋ ਕੀ ਇਹ ਹੁਣ ਮਤਲਬ ਕਿ ਸਿੱਖਾਂ ਨੂੰ ਉੱਧਰ ਨੂੰ ਲਿਜਾਉਣਾ ਚਾਹੁੰਦੇ ਆ ਫਿਰ ਗਾਂਹ ਆਉਣ ਵਾਲੇ ਸਮੇਂ 'ਚ ਉਹਨਾਂ ਗ੍ਰੰਥਾਂ ਨਾਲ ਹੀ ਜੋੜਨਗੇ ਆਹ ਵੇਖੋ ਜੀ ਆ ਗ੍ਰੰਥਾਂ ਦੇ ਵਿੱਚ ਤਾਂ ਏਡੀਆਂ ਏਡੀਆਂ ਕਮਾਲ ਦੀਆਂ ਗੱਲਾਂ ਅਤੇ ਕਮਾਲ ਦੇ ਨੁਸਖੇ ਲਿਖੇ ਆ ਹਾਂਜੀ ਫਿਰ ਉੱਧਰ ਨੂੰ ਹੀ ਲੈ ਕੇ ਜਾਣਗੇ ਸੋ ਪਰ ਜਿੱਥੋਂ ਤੱਕ ਹਿੰਦੂ ਗ੍ਰੰਥਾਂ ਦੀ ਗੱਲ ਆ ਉੱਥੇ ਮਹਾਰਾਜ ਸਾਹਿਬ ਜੀ ਨੇ ਕਿਹਾ ਵੇਦ ਕਤੇਬ ਕਹੋ ਮਤ ਝੂਠੇ ਝੂਠਾ ਨਾ ਉਹਨਾਂ ਨੂੰ ਕਹੋ ਝੂਠਾ ਸੋਝੋ ਨਾ ਵਿਚਾਰੇ ਵੀ ਉਹਨਾਂ 'ਚ ਵੀ ਵਿਚਾਰਨ ਵਾਲੀਆਂ ਕੁਝ ਗੱਲਾਂ ਹੈਗੀਆਂ ਨੇ ਪਰ ਉਹਦੇ 'ਚ ਜਿਹੜਾ ਉੱਤਮ ਇਹ ਨੁਸਖੇ ਵਗੈਰਾ ਇੱਦਾਂ ਦੀਆਂ ਚੀਜ਼ਾਂ ਤਾਂ ਹੈਗੀਆਂ ਪਰ ਉਹਦੇ ਉੱਤਮ ਚੀਜ਼ ਕਿਹੜੀ ਹੈ
गुरु साहब जी कहिंदे आ वेदा मह नाम उत्तम, सो सुने ना ही फिरे जो बतालिया। उन्हां दे विच वी नाम उत्तम आ, उन्हूं सुनदे नहीं, होर ही कर्म कांडां च लोकी पै जांदे आ। हाँ जी, पर यह गल्लां कहण दे नाल नाल गुरबाणी यह भी कहिंदी आ, बेद कतेब इफ्तरा भाई दिल का फिकर ना जाए। उन्हां नूं पढ़िया नूं कोई तुहानूं ज्ञान ते कुछ ना कुछ मिल जूगा, पर दिल का फिकर फिर नहीं जाता। जिवें गुरबाणी दे विच मैं पिछली वारी भी कहा सी, ते इहने इह भी गल कही भी गुरबाणी ते आह लोक दी उह गल करदी, अगले लोक दी थोड़ी गल करदी है। ते पिछली वीडियो च भी मैं कहा सी, गुरु साहिब जी नूं सिद्धा ने भी सवाल कीते आ, कहां ते आवे कहां इहो जावै कहां इहो रहै समाई, भी कित्थों जीव आउंदा कित्थे जांदा कित्थे मुड़ के जाके उह समाउंदा आ, बणदा की आ, आउण जाण है की आ। गुरबाणी च अनेकां विस्थार ने इदां दे, पर इहदियां जबलियां सुनो तुसी होर, फिर आपां नाल दी नाल गल करी जांदे। इही गल नूं सिद्ध करन दे लई इन्ने मतलब कि सारा जोर देना आ जी, पढ़ाई जरूरी आ, ठीक आ पढ़ाई जरूरी आ। पर गुरु नानक देव जी ने तो यह भी कहा, जदों उत्थे एक पंडित मंदिर दे विच बैठा होया पढ़ा रहा सीगा, तो गुरु साहब जी ने कहा भी कल्ली दुनियावी पढ़ाई पढ़ाई जन्ना, सुन पांडे क्या लिखो जंजाला लिख राम नाम गुरमुख गोपाला, भी की इन्हां नूं जंजाला वाली पढ़ाई पढ़ाउण दिया, कोई गुरमत दी कोई रब ना जोड़न वाली पढ़ाई भी पढ़ा दे। हाँ जी, सो इसे करके अज आपां सिख कहिंदे आ ना जी, आपां बच्चियां नूं किसी उहो जी थां ते पाईए जिथे जिहड़े स्कूलां दे विच नाल नाल कोई गुरमत दी पढ़ाई भी पढ़ाई जांदी होवे। दुनियावी पढ़ाई तो सारे किते ही चल रही आ, दुनियावी पढ़ाई पढ़ पढ़ के मुड़ के करदे की आ, जिद्दां दा उह दूजियां दा कल्चर हुंदा, शराबां कबाबा पीण वाला पब्बां क्लबां दे नाल होर इदां दीआं चीज़ां दे नाल ही जुड़दे आ सारे दुनियावी पढ़ाई करन वाले बहुते जिहड़े आ। हाँ जी, ते फिर ਇਹ ਵੀ ਕਿਹਾ ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਇਹ ਇੱਕ ਸੰਸਾਰੀ ਕੰਮ ਹੈ, ਪਰ ਇਹ ਉਹਨੂੰ ਹੀ ਧਰਮ ਬਣਾਈ ਜਾਂਦਾ। ਸਾਰੇ ਪਾਸੇ ਉਹ ਪੜ੍ਹਾਈ ਕਰ ਲਈ ਜੀ, ਖੋਜਾਂ ਕਰਨ ਵਾਲੇ ਜੀ, ਜਿਹੜੀ ਉਹ ਪੜ੍ਹਾਈ ਕਰਨੀ ਜਾਂ ਖੋਜਾਂ ਕਰਨੀਆਂ, ਉਹ ਤਾਂ ਆਲਰੇਡੀ ਸਾਰੇ ਅੱਜ ਕੱਲ੍ਹ ਜਿੰਨੇ ਵੀ ਲੋਕ ਨੇ, ਚਾਹੇ ਕੋਈ ਵਿਦੇਸ਼ਾਂ 'ਚ ਰਹਿ ਰਿਹਾ ਚਾਹੇ ਕੋਈ ਇੰਡੀਆ ਆ, ਸਾਡੇ ਜਿਹੜੇ ਸਿੱਖ ਨੇ ਉਹ ਡਾਕਟਰ ਵੀ ਬਣੇ ਆ ਬੜੇ, ਇੱਥੇ ਵਿਦੇਸ਼ਾਂ 'ਚ ਵੀ ਇੰਜੀਨੀਅਰ ਵੀ ਨੇ, ਸਿਵਲ ਇੰਜੀਨੀਅਰ ਵੀ ਨੇ, ਹੋਰ ਵੀ ਮਤਲਬ ਕਿ ਬੜੀਆਂ ਥਾਵਾਂ 'ਤੇ ਕੰਮ ਕਰ ਰਹੇ ਨੇ। ਹਾਂਜੀ, ਇਹ ਕੰਮ ਤਾਂ ਚੱਲ ਹੀ ਰਿਹਾ, ਪਰ ਇਹ ਇਹਨੂੰ ਹੀ ਧਰਮ ਬਣਾਈ ਜਾਂਦਾ। ਅੱਗੇ ਦੀਆਂ ਜਬਲੀਆਂ ਸੁਣੋ, ਆਪਾਂ ਨਾਲ ਨਾਲ ਕਰੀ ਜਾਵਾਂਗੇ ਗੱਲ। ਇਹਨੇ ਇਹੀ ਗੱਲ ਨੂੰ ਮਤਲਬ ਵਿਸਥਾਰ ਕਰਨ ਦੇ ਲਈ ਕਿੰਨਾ ਜ਼ੋਰ ਲਾਉਣਾ ਲੋਕਾਂ ਨੂੰ ਇਸ ਪਾਸੇ ਨੂੰ ਜੋੜਨ ਲਈ, ਵੀ ਉਹ ਨਹੀਂ ਗਏ ਮਤਲਬ ਕਿ ਪਰਉਪਕਾਰੀ, ਜਿਨ੍ਹਾਂ ਨੇ ਆਏ, ਜਿਨ੍ਹਾਂ ਨੇ ਲੋਕਾਂ ਦੀ ਜ਼ਿੰਦਗੀ ਸਵਾਰਤੀ, ਲੋਕਾਂ ਨੂੰ ਰੱਬ ਦੇ ਨਾਲ ਜੋੜ ਦਿੱਤਾ, ਅਤੇ ਗਾਂ ਲੋਕ ਸੁਖੀਏ ਪਰ ਲੋਕ ਸੁਹੇਲੇ। ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹਾਂ ਵੀ ਆਪਣਾ ਲੋਕ ਵੀ ਸੁਖੀ ਕਰਨਾ ਅਤੇ ਪਰਲੋਕ ਵੀ ਸੁਖੀ ਕਰਨਾ, ਅਤੇ ਬਾਹਲੀ ਵਾਰੀ ਇਹ ਜ਼ਿਆਦਾ ਇਹੀ ਜ਼ੋਰ ਲਾਉਂਦਾ ਰਹਿੰਦਾ ਜੀ, ਵੇਖੋ ਜੀ ਇਹ ਤਾਂ ਪਰਲੋਕ ਦੀਆਂ ਹੀ ਗੱਲਾਂ ਕਰੀ ਜਾਂਦੇ ਆ। ਹੁਣ ਪਰਲੋਕ ਤਾਂ ਹੀ ਸੁਧਰੂਗਾ ਨਾ ਜੇ ਆਪਾਂ ਇੱਥੇ ਆਪਣਾ ਜੀਵਨ ਸੁਧਾਰਾਂਗੇ, ਕਿ ਜਿਹੜਾ ਇੱਥੇ ਆਪਣਾ ਜੀਵਨ ਸਾਰਾ ਵਿਗਾੜੀ ਰੱਖੇ ਉਹ ਸੱਚਖੰਡ ਦੇ ਵਿੱਚ ਚੱਲ ਜੂਗਾ। ਸੋ ਪਰਲੋਕ ਸੁਧਾਰ ਦੀ ਜਦੋਂ ਗੱਲ ਹੁੰਦੀ ਆ, ਉਹਦਾ ਮਤਲਬ ਹੀ ਇਹੀ ਆ ਵੀ ਇੱਥੇ ਸੁਧਰ ਜਾ, ਇੱਥੇ ਚੰਗੇ ਕੰਮ ਕਰ, ਇੱਥੇ ਚੰਗਾ ਜੀਵਨ ਜੀ, ਬਾਣੀ ਦੇ ਨਾਲ ਵੀ ਜੁੜ, ਨਾਮ ਦੇ ਨਾਲ ਵੀ ਜੁੜ, ਜਿਹਦੇ ਕਰਕੇ ਤੇਰਾ ਲੋਕ ਵੀ ਸੁਖੀ ਹੋਵੇ ਅਤੇ ਪਰਲੋਕ ਵੀ ਸੁਹੇਲਾ ਹੋਵੇ। ਪਰ ਇਹ ਕਹਿੰਦਾ ਜੀ ਬਾਣੀ ਤਾਂ ਬਸ ਇੱਥੇ ਦੀ ਗੱਲ ਕਰਦੀ, ਗਾਂ ਦੀ ਤਾਂ ਗੱਲ ਹੀ ਨਹੀਂ ਕਰਦੀ ਜੀ। ਇਹ ਹੁਣ ਇਹੋ ਜਿਹੜੇ ਬੰਦੇ ਲੋਕਾਂ ਨੂੰ ਸਿੱਖਿਆ ਦੇ ਰਹੇ ਨੇ, ਕੀ ਇਹ ਗੁਰੂ ਦੀ ਸਿੱਖਿਆ ਦੇ ਰਹੇ ਨੇ? ਇਹ ਆਪਣੀ ਮਤ ਮੁਤਾਬਕ ਸਿੱਖਿਆ ਦੇ ਰਹੇ ਨੇ, ਪਰ ਇਹ ਵੀ ਨਹੀਂ ਗਾ ਵੀ ਇਹਨੂੰ ਇਹ ਗੱਲਾਂ ਦਾ ਪਤਾ ਨਹੀਂ ਗਾ। ਪਤਾ ਵੀ ਹੈ ਅਤੇ ਜਾਂ ਤਾਂ ਕਹਿ ਲਈਏ ਵੀ ਇਹਨੂੰ ਮਾਈਗ੍ਰੇਸ਼ਨ ਦੀ ਪ੍ਰੋਬਲਮ ਆ। ਅੱਗੇ ਕਹਿੰਦਾ ਸੀਗਾ ਵੀ ਮੈਂ ਦਮਾਲਾ ਬਾਂਧਦਾ ਸੀ, ਮਾਈਗ੍ਰੇਨ ਹੁੰਦਾ ਸੀ, ਮੇਰੀ ਬੜੀ ਬੁਰੀ ਹਾਲਤ ਹੁੰਦੀ ਸੀ, ਤਾਂ ਕਰਕੇ ਹੁਣ ਮੈਂ ਨੁੱਕਰ ਵਾਲੀ ਪੱਗ ਬੰਨਣ ਲੱਗ ਪਿਆਂ, ਅਤੇ ਵੀ ਮਾਈਗ੍ਰੇਨ ਆ ਮੈਨੂੰ, ਅਤੇ ਮੈਂ ਵੀ ਹੋ ਸਕਦਾ ਇਹਦਾ ਮਾਈਗ੍ਰੇਨ ਨਾਲ ਆਲਰੇਡੀ ਦਿਮਾਗ ਖਰਾਬ ਹੋ ਚੁੱਕਾ ਹੋਵੇ, ਕਿਸੇ ਚੰਗੇ ਡਾਕਟਰ ਨੂੰ ਵਿਖਾਉਣਾ ਚਾਹੀਦਾ ਇਹਨੂੰ। ਚਾਹੇ ਗੱਲਾਂ ਬਾਤਾਂ ਕਰਕੇ, ਚਾਹੇ ਮਿਹਨਤ ਕਰਕੇ, ਚਾਹੇ ਖੋਜਾਂ ਕਰਕੇ, ਅੱਜ ਦੇ ਹਿਸਾਬ ਨਾਲ ਲੋਕੀ ਅੱਜ ਕਰ ਰਹੇ, ਉਦੋਂ ਉਦੋਂ ਕਰਦੇ ਸੀ, ਅੱਜ ਅੱਜ ਕਰਦੇ। ਸਾਡੇ ਸਾਧ, ਸਾਡੇ ਵਾਲਾ ਆਹ ਲਾਣਾ, ਸਾਡੇ ਵਾਲੇ ਚਿੱਟ ਕੱਪੜੀਏ ਮੇਰੇ ਵਰਗੇ, ਉਹਨਾਂ ਨੂੰ ਘੱਟ ਘੱਟ ਕਿਤੇ ਦਿਸਦਾ ਹੀ ਨਹੀਂ, ਇਨਸਾਨੀਅਤ ਲਈ ਤੇ ਕਰਦੇ ਹੀ ਕੁਛ ਨਹੀਂ। ਪ੍ਰਵਾਨ ਗਣੀ ਸਹੀ ਇਹ ਆ। ਹੁਣ ਇਹਨੇ ਕਿਹਾ ਵੀ ਜਿਹੜੇ ਬਾਬੇ ਆ ਨਾ ਉਹ ਇਨਸਾਨੀਅਤ ਲਈ ਕੁਛ ਨਹੀਂ ਕਰਦੇ। ਇਹਦੀ ਇੱਕ ਇੰਟਰਵਿਊ ਦੇ ਵਿੱਚ ਇਹਨੂੰ ਪੁੱਛਿਆ ਗਿਆ ਸੀਗਾ ਵੀ ਤੂੰ ਫਿਰ ਵਾਤਾਵਰਣ ਦੇ ਲਈ ਕੀ ਕਰਦਾ, ਪੌਦੇ ਵਗੈਰਾ ਦੂਜਾ ਤੀਜਾ ਲਾਉਂਦੇ ਹੋ, ਕੁਛ ਕਰਦੇ ਹੋ?
ਇਹਦਾ ਜਵਾਬ ਸੀ ਜੀ ਨਹੀਂ ਇੰਨੇ ਜੋਗਾ ਨਹੀਂ ਮੈਂ ਤੇ ਜਿੰਨਾ ਕੁ ਰੌਲੀ ਪਾ ਸਕਦਾ ਉਨਾ ਕਰ ਸਕਦਾ ਜੇ ਆ ਬੂਆ ਹਨਾ ਸੋ ਜਿਹੜੇ ਬਾਪੂ ਜੀ ਬਜ਼ੁਰਗ ਮੈਂ ਤੁਹਾਨੂੰ ਆਪਣੀ ਪਿਛਲੀ ਇੱਕ ਵੀਡੀਓ ਦੇ ਵਿੱਚ ਦਿਖਾਏ ਸੀਗੇ ਜਿਨ੍ਹਾਂ ਦੇ ਨਾਲ ਬਹਿ ਕੇ ਆਪਾਂ ਨਾਨਕ ਮਤੇ ਉਹ ਪਿੱਪਲ ਬਾਰੇ ਗੱਲ ਕੀਤੀ ਸੀ ਜਿਹੜੇ ਉੱਥੇ ਨਿੱਕੇ ਹੁੰਦੇ ਲਾਗੇ ਹੀ ਉਹਨਾਂ ਦਾ ਪਿੰਡ ਸੀਗਾ ਹਾਂਜੀ ਉਹ ਕਰਦੇ ਹੀ ਕੰਮ ਇਹੀ ਰਹੇ ਆ ਟਕਸਾਲ ਨਾਲ ਸੰਬੰਧਿਤ ਨੇ ਉਹ ਅਤੇ ਉਹ ਕਰਦੇ ਹੀ ਕੰਮ ਇਹੀ ਰਹੇ ਅਤੇ ਇੱਥੇ ਵੀ ਉਹ ਜੇ ਆਏ ਨੇ ਤਾਂ ਵਿਹਲੇ ਨਹੀਂ ਬਹਿੰਦੇ ਉਹ ਆਪਣੇ ਘਰ ਦੇ ਮਗਰ ਬਸ ਬੂਟੇ ਵਗੈਰਾ ਲਾਈ ਜਾਂਦੇ ਨੇ ਪੁੱਛੀ ਜਾਣ ਕੇ ਵੀ ਹਾਂ ਤੁਹਾਨੂੰ ਕੋਈ ਬੂਟੇ ਚਾਹੀਦੇ ਆ ਮਿਰਚਾਂ ਵਾਲੇ ਬੂਟੇ ਚਾਹੀਦੇ ਆ ਕੋਈ ਵੇਲਾਂ ਚਾਹੀਦੀਆਂ ਕੋਈ ਚਾਹੀਦੀਆਂ ਤੁਸੀਂ ਆਪਣੇ ਘਰ ਲਾ ਲਓ ਬੂਟੇ ਲਾਓ ਅਤੇ ਇੰਡੀਆ ਦੇ ਵਿੱਚ ਬੜੇ ਰੁੱਖ ਉਹਨਾਂ ਨੇ ਲਾਏ ਆ ਹਾਂਜੀ ਉਹ ਕੰਮ ਇੱਥੇ ਆ ਕੇ ਵੀ ਇਹੀ ਕਰੀ ਜਾਂਦੇ ਆ ਵੀ ਇੱਕ ਤਾਂ ਤੁਹਾਨੂੰ ਇਹ ਆਕਸੀਜਨ ਦੇਣਗੇ ਨਾਲੇ ਕੋਈ ਫਲ ਦੇਣਗੇ ਜਾਂ ਸਬਜ਼ੀਆਂ ਦੇਣਗੇ ਪਰ ਇਹ ਕਹਿੰਦਾ ਵੀ ਚਿੱਟ ਕਪੜੀਏ ਕੁਝ ਨਹੀਂ ਕਰਦੇ ਹਾਂਜੀ ਹੁਣ ਮੈਂ ਤੁਹਾਨੂੰ ਮਹਿਤੇ 1998 ਦੇ ਵਿੱਚ ਮੇਰਾ ਖਿਆਲ ਹੋਸਪਿਟਲ ਅਤੇ ਅਕੈਡਮੀ ਬਣ ਗਈ ਸੀਗੀ ਬਾਬਾ ਠਾਕਰ ਸਿੰਘ ਜੀ ਦੇ ਵੇਲੇ ਲੋਕ ਭਲਾਈ ਵਾਸਤੇ ਵੀ ਜਿਨ੍ਹਾਂ ਨੂੰ ਦਵਾਈ ਦੀ ਲੋੜ ਆ ਦਵਾਈ ਲੈਣ ਜਿਹੜੇ ਸ਼ਹੀਦ ਪਰਿਵਾਰਾਂ ਦੇ ਬੱਚੇ ਪੜ੍ਹਨਾ ਚਾਹੁੰਦੇ ਉਹਨਾਂ ਨੂੰ ਉੱਥੇ ਫ੍ਰੀ ਪੜ੍ਹਾਇਆ ਜਾਂਦਾ ਸੀ ਹਾਂਜੀ ਅਤੇ ਹੋਰ ਵੀ ਲਾਗੇ ਛਾਗੇ ਵੀ ਲੋਕਾਂ ਨੂੰ ਐਜੂਕੇਸ਼ਨ ਮਿਲੇ ਦਵਾਈ ਮਿਲੇ ਉਹਨਾਂ ਦੇ ਸਮੇਂ ਦੇ ਵਿੱਚ ਮਤਲਬ ਕਿ ਇਹ ਕੰਮ ਕੀਤੇ ਗਏ ਸੀ ਅਤੇ ਇਹਦਾ ਹੋਸਪਿਟਲ ਹਜੇ ਤੱਕ ਨਹੀਂ ਚੱਲਿਆ ਹੁਣ ਇਹ ਟਰਾਈ ਕਰ ਰਿਹਾ ਮੇ ਬੀ ਹੋ ਸਕਦਾ ਥੋੜ੍ਹੇ ਦਿਨਾਂ ਤੱਕ ਚਲਾਵੇ ਅਤੇ ਕਦੋਂ ਦਾ ਇਹ ਹੋਸਪਿਟਲ ਵਾਸਤੇ ਪੈਸੇ ਇਕੱਠੇ ਕਰਨ ਡਿਆ ਹੋਰ ਕਿੰਨੇ ਬਾਬੇ ਨੇ ਜਿਨ੍ਹਾਂ ਨੇ ਹੋਸਪਿਟਲ ਅਤੇ ਮਤਲਬ ਕਿ ਖੋਲ੍ਹੇ ਨੇ ਜਿਹੜੇ ਆ ਜਿਵੇਂ ਹੁਣ ਬੁੱਢਾ ਦਲ ਪਬਲਿਕ ਸਕੂਲ ਵੀ ਹੈਗਾ ਪਟਿਆਲੇ ਹਾਲਾਂਕਿ ਨਿਹੰਗਾਂ ਨੇ ਵੀ ਸਕੂਲ ਖੋਲ੍ਹੇ ਹੋਏ ਆ ਪਬਲਿਕ ਸਕੂਲ ਇਹਨੇ ਕੋਈ ਸਕੂਲ ਖੋਲ੍ਹਿਆ ਸੋ ਕੀ ਇਹ ਨਿੰਦਿਆ ਨਹੀਂ ਕਰ ਰਿਹਾ ਉਹ ਸਾਰਿਆਂ ਦੀ ਜਿਨ੍ਹਾਂ ਨੇ ਮਤਲਬ ਕਿ ਆਪਣਾ ਸਕੂਲ ਕਾਲਜ ਖੋਲ੍ਹੇ ਨੇ ਜਿਹੜੇ ਬੜੂ ਸਾਹਿਬ ਵਾਲੇ ਨੇ ਉਹ ਯੂਨੀਵਰਸਿਟੀ ਵੀ ਖੋਲ੍ਹ ਰਹੇ ਨੇ ਬੜੇ ਵੱਡੇ ਪੱਧਰ 'ਤੇ ਆਪਣਾ ਦਮਦਮਾ ਸਾਹਿਬ ਦੇ ਲਾਗੇ ਹਾਂਜੀ ਮਾਲਵੇ ਏਰੀਏ ਦੇ ਵਿੱਚ ਜਿਹੜੇ ਏਰੀਏ ਨੂੰ ਇਹ ਬਿਲੋਂਗ ਕਰਦਾ ਇਹਨੇ ਕੋਈ ਯੂਨੀਵਰਸਿਟੀ ਜਾਂ ਕੋਈ ਕਾਲਜ ਅਜੇ ਤੱਕ ਖੋਲ੍ਹਿਆ ਉੱਥੇ ਅਤੇ ਇਹ ਕਹਿੰਦਾ ਚਿੱਟ ਕਪੜੀਏ ਮਤਲਬ ਕਿ ਕੁਝ ਨਹੀਂ ਕਰਦੇ ਹਾਂਜੀ ਅਤੇ ਜਿਹੜਾ ਸੰਤ ਸੇਵਾ ਸਿੰਘ ਜੀ ਨੇ ਰਾਮਪੁਰ ਖੇੜੇ ਵਾਲੇ ਉਹ ਚੈਰੀਟੇਬਲ ਹੋਸਪਿਟਲ ਉਹਨਾਂ ਨੇ ਖੋਲ੍ਹਿਆ ਹੋਇਆ ਹਾਂਜੀ ਅਤੇ ਆਪਣਾ ਜਸਵੀਰ ਸਿੰਘ ਜੀ ਖਾਲਸਾ ਜਿਹੜੇ ਖੰਨੇ ਵਾਲੇ ਸੀਗੇ ਉਹ ਉਹਨਾਂ ਨੇ ਖੋਲ੍ਹਿਆ ਸੀਗਾ ਫਾਊਂਡਰ ਚੇਅਰਮੈਨ ਆਫ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਆਈ ਹੋਸਪਿਟਲ ਉਹਨਾਂ ਨੇ ਮਤਲਬ ਕਿ ਖੋਲ੍ਹਿਆ ਸੀਗਾ ਟਰੱਸਟੀ ਸੀਗੇ ਉਹਦੇ ਅਤੇ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਜਿਹੜੇ ਨੇ ਉਹਨਾਂ ਨੇ ਗੌਰਮੈਂਟ ਹੋਸਪਿਟਲ ਤਰਨ ਤਾਰਨ ਦੇ ਲਾਗੇ ਮਤਲਬ ਕਿ ਉੱਥੇ ਹੋਸਪਿਟਲ ਖੋਲ੍ਹਿਆ ਆ ਹਾਂਜੀ ਅਤੇ ਸੰਤ ਈਸ਼ਰ ਸਿੰਘ ਜੀ ਜਿਹੜੇ ਨੇ ਉਹਨਾਂ ਨੇ ਮੈਮੋਰੀਅਲ ਹੋਸਪਿਟਲ ਖੋਲ੍ਹਿਆ ਆ ਕਰਮਸਰ ਹੋਸਪਿਟਲ ਰਾੜਾ ਸਾਹਿਬ ਹਾਂਜੀ ਅਤੇ ਮੈਮੋਰੀਅਲ ਪਬਲਿਕ ਸਕੂਲ ਵੀ ਆ ਉਹਨਾਂ ਨੇ ਖੋਲ੍ਹਿਆ ਨਾਨਕਸਰ ਅਕੈਡਮੀ ਆ ਲੋਕੇਟਡ ਇਨ ਨਾਨਕਸਰ ਅਕੈਡਮੀ ਵਿਲੇਜ ਸਾਲੇਵਾਲਾ ਅਤੇ ਕਾਨੇਵਾਲ ਦੇ ਲਾਗੇ ਤਹਿਸੀਲ ਜਿਹੜੀ ਆ ਆਪਣਾ ਪਟਿਆਲੇ ਡਿਸਟ੍ਰਿਕਟ ਦੇ ਵਿੱਚ ਅਤੇ ਹੋਰ ਵੀ ਜਿਹੜੇ ਨੇ ਮਤਲਬ ਕਿ ਇੱਦਾਂ ਕਈ ਨੇ ਬਰੂ ਸਾਹਿਬ ਵਾਲੇ ਨੇ ਜਿਹੜੇ ਉਹਨਾਂ ਨੇ ਅਕਾਲ ਅਕੈਡਮੀ ਖੋਲ੍ਹੀ ਆ ਅਕਾਲ ਕਾਲਜ ਖੋਲ੍ਹਿਆ ਹੋਇਆ ਇੰਜੀਨੀਅਰਿੰਗ ਅਤੇ ਟੈਕਨੋਲੋਜੀ ਦਾ ਅਕਾਲ ਕਾਲਜ ਆਫ ਨਰਸਿੰਗ ਖੋਲ੍ਹਿਆ ਹੋਇਆ ਸਕੂਲ ਆਫ ਡਿਵਾਈਨ ਮਿਊਜ਼ਿਕ ਐਂਡ ਸਪਿਰਚੁਅਲਿਜ਼ਮ ਉਹ ਖੋਲ੍ਹਿਆ ਹੋਇਆ ਅਤੇ ਅਕਾਲ ਸਕੂਲ ਆਫ ਇਕਨੋਮਿਕਸ ਖੋਲ੍ਹਿਆ ਹੋਇਆ ਅਕਾਲ ਸਕੂਲ ਆਫ ਪੋਸਟ ਗ੍ਰੈਜੂਏਟ ਸਟੱਡੀ ਖੋਲ੍ਹਿਆ ਹੋਇਆ ਅਤੇ ਅਕਾਲ ਸਕੂਲ ਆਫ ਪਬਲਿਕ ਹੈਲਥ ਅਕਾਲ ਸਕੂਲ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਹੈ ਨਾ ਅਤੇ ਹੋਰ ਵੀ ਮਤਲਬ ਕਿ ਇੱਦਾਂ ਜਿਹੜੇ ਨੇ ਸੰਤ ਬਾਬਾ ਲਾਭ ਸਿੰਘ ਜੀ ਆ ਆਨੰਦਪੁਰ ਸਾਹਿਬ ਵਾਲੇ ਉਹਨਾਂ ਨੇ ਸੀਨੀਅਰ ਸੈਕੰਡਰੀ ਸਕੂਲ ਅੰਮ੍ਰਿਤਸਰ ਦੇ ਵਿੱਚ ਖੋਲ੍ਹਿਆ ਹੋਇਆ ਅਤੇ ਹੋਰ ਵੀ ਬੜੇ ਮਹਾਂਪੁਰਸ਼ ਨੇ ਮਤਲਬ ਕਿ ਜਿਨ੍ਹਾਂ ਨੇ ਇਹ ਕੰਮ ਕੀਤੇ ਹੋਏ ਨੇ ਆਪ ਇਹਨੇ ਕੱਖ ਨਹੀਂ ਕੀਤਾ ਕੋਈ ਸਕੂਲ ਨਹੀਂ ਖੋਲ੍ਹਿਆ ਹੋਸਪਿਟਲ ਦੇ ਨਾਂ 'ਤੇ ਵੀ ਪੈਸੇ ਇਕੱਠੇ ਕਰਕੇ ਖਾਈ ਜਾਂਦਾ ਸੀ ਹੁਣ ਲੋਕ ਰੌਲੀ ਪਾ ਰਹੇ ਆ ਅਤੇ ਹੁਣ ਕਿਤੇ ਜਾ ਕੇ ਚਲਾਉਣ ਲੱਗਾ ਆ ਸ਼ੁਰੂ ਕਰਨ ਲੱਗਾ ਆ ਜਿੱਥੋਂ ਤੱਕ ਮੈਨੂੰ ਲੱਗਦਾ ਮੇ ਬੀ ਅਗਲੇ ਮਹੀਨੇ ਸ਼ੁਰੂ ਹੋਣਾ ਪਰ ਜਿਨ੍ਹਾਂ ਨੇ ਆਲਰੇਡੀ ਇੰਨੇ ਚਿਰ ਤੋਂ 99 ਸਨ ਤੋਂ ਕਹਿ ਲਈਏ ਵੀ 2000 ਸਨ ਤੋਂ ਜਾਂ ਉਦੋਂ ਵੀ ਪਹਿਲਾਂ ਤੋਂ ਮਤਲਬ ਕਿ ਇਹ ਕੰਮ ਕੀਤੇ ਹੋਏ ਨੇ ਉਹਨਾਂ ਨੂੰ ਕਹਿ ਰਿਹਾ ਜੀ ਚਿੱਟ ਕਪੜੀਏ ਕੱਖ ਨਹੀਂ ਕਰਦੇ
ਤੇ ਬਾਣੀ ਕਹਿੰਦੀ ਆ ਨਿੰਦਿਆ ਭਲੀ ਕਿਸੇ ਕੀ ਨਾ ਹੀ ਮਨਮੁਖ ਮੁਗਧ ਕਰਨ ਮੋਹ ਕਾਲੇ ਤਿੰਨਾਂ ਨਿੰਦਕਾਂ ਨਰਕੇ ਘੋਰ ਪਵਨ। ਤੇ ਇਹ ਆਪਣੇ ਮੂੰਹ ਕਾਲੇ ਕਰਾਉਣ ਵਾਲੇ ਹੁਣ ਕੰਮ ਨਹੀਂ ਕਰ ਰਿਹਾ ਤੇ ਹੋਰ ਕੀ ਕਰ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚੋਂ ਏਡਾ ਵੱਡਾ ਝੂਠ ਮਾਰਨਾ, ਲੋਕਾਂ ਨੂੰ ਗੁੰਮਰਾਹ ਕਰਨਾ। ਅੱਗੇ ਸੁਣੋ ਕੀ ਬਕਵਾਸ ਕਰਦਾ। ਇਹ ਸਫਲ ਤੇ ਨਾ ਕੇ ਬੋਲੋ ਬੋਲੋ ਸਫਲ ਤੇ ਨਾ ਕੇ ਕੰਮ ਦੱਸਣਗੇ ਵੀ ਸਫਲ ਹੈ ਕਿ ਨਹੀਂ, ਕੰਮ ਦੱਸਣਗੇ ਵੀ ਭਾਗ ਠੜੇ ਹੈ ਕਿ ਨਹੀਂ, ਕੰਮ ਦੱਸਣਗੇ ਪਰਉਪਕਾਰੀ ਹੈ ਕਿ ਨਹੀਂ, ਸਫਲ ਤੇ ਨਾ ਕੇ ਕੰਮ। ਇਹਨਾਂ ਨੂੰ ਗਿਣਿਆ ਜਾਊ ਦੁਨੀਆਂ ਚ ਕਿ ਨਹੀਂ, ਭੋਰਿਆਂ ਚ ਬਹਿ ਕੇ ਨਾਮ ਬਹੁਤ ਜਪਿਆ, ਕੰਮ ਕੀ ਕੀਤਾ, ਸਮਾਜ ਨੂੰ ਕਿੱਦਾਂ ਚੇਂਜ ਕੀਤਾ, ਸਮਾਜ ਲਈ ਕੀ ਕੀਤਾ, ਕੰਮ ਵੇਖੇ ਜਾਣਗੇ। ਜਦੋਂ ਭੋਰੇ ਚ ਵੜ ਕੇ ਪੁੱਛੋਗੇ ਵੀ ਕੀ ਕੀਤਾ, ਉਹ ਕਹਿਣਗੇ ਅੰਦਰ ਦੀ ਅਵਸਥਾ ਤੈਨੂੰ ਦੱਸੀ ਨੀ ਜਾ ਸਕਦੀ, ਆਖੋ ਸਤਨਾਮ, ਤੈਨੂੰ ਤੇ ਪਤਾ ਹੀ ਨੀ, ਦੱਸੀ ਨੀ ਜਾ ਸਕਦਾ, ਤੇਰੀ ਤੇ ਕਮਾਈ ਨੀ ਇੰਨੀ, ਤੈਨੂੰ ਕਿਆ ਪਤਾ। ਹੁਣ ਤੂੰ ਇੰਨਾ ਨਾਮ ਜਪੇ ਤਾਂ ਤੈਨੂੰ ਪਤਾ ਲੱਗੇ, ਨਾ ਤੂੰ ਇੰਨੀ ਕਮਾਈ ਕਰਦਾ, ਹੁਣ ਸਾਡੀ ਅਵਸਥਾ ਦਾ ਤੇ ਸਾਨੂੰ ਹੀ ਪਤਾ ਨਾ ਫਿਰ। ਤਾਂ ਕਰਕੇ ਪਾਗ ਠੜਿਆਂ ਦਾ ਪਤਾ ਤਾਂ ਲੱਗਣਾ ਜੇ ਕੰਮ ਚੰਗੇ ਹੋਣਗੇ, ਸਫਲ ਤੇ ਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੇ ਹੋ ਬਲ ਜਾਈ, ਕੇਸਾਂ ਕਾ ਕਰ ਚਮਰ ਢਲਾਵਾ, ਚਰਨ ਧੂੜ ਮੁਖ ਲਾਈ। ਕਿੰਨਾ ਦੇ ਜਿੰਨਾ ਚੰਗਾ ਕੀਤਾ ਕੁਛ ਅੱਗੇ, ਜਨਮ ਮਰਨ ਦੋਹੋਂ ਮਹਿਰਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਦਾਇਨ, ਹਰ ਸਿਉ ਲੈਨ ਮਿਲਾਏ, ਦਾਨ ਦੇ ਭਗਤੀ ਲਾਏ ਨੇ, ਹਰ ਸਿਉ ਲੈਣ। ਉਹ ਜਿਹੜੇ ਪਰਉਪਕਾਰ ਕਰਦੇ ਆ ਸਮਾਜ ਵਾਸਤੇ, ਜਨਮ ਮਰਨ ਦੋਹੂ ਮਹਿਨਾ ਹੈ, ਉਹ ਜਨਮ ਮਰਨ ਤੋਂ ਬਚੇ ਹੋਏ ਹੈ। ਆਪਾਂ ਕਿੱਦਾਂ ਆ, ਕਦੇ ਸਾਡੇ ਅੰਦਰ ਕੁੱਤਾ ਜੰਮ ਪੈਂਦਾ, ਕਦੇ ਗਧਾ ਜੰਮ ਪੈਂਦਾ, ਕਦੇ ਇਨਸਾਨੀਅਤ ਆ ਜਾਂਦੀ ਹੈ, ਕਦੇ ਕੁਛ ਕਦੇ ਕੁਛ। ਉਹ ਜਨਮ ਮਰਨ ਤੋਂ ਪਰੇ ਹੈ, ਉਹ ਇਨਸਾਨ ਹੈ, ਬੰਦੇ ਹੈ, ਇਨਸਾਨਾਂ ਵਾਲੇ ਕੰਮ ਕਰਦੇ ਆ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਲਾਏ। ਉਹ ਕੁਦਰਤੀ ਕੁਦਰਤ ਨਾਲ ਜੋੜਦੇ, ਰੱਬ ਨਾਲ ਜੋੜਦੇ, ਇਨਕਲਾਬੀ ਬਣਦੇ ਆ, ਜੀ ਦਾਨ ਦੇ ਭਗਤੀ ਲਾਇਨ, ਆਪ ਵੀ ਲੱਗੇ ਆ, ਦੂਜਿਆਂ ਨੂੰ ਵੀ ਲਾਉਂਦੇ ਆ। ਉਹ ਚੇਂਜ ਕਰਨ ਦੀ ਗੱਲ ਕਰਦੇ ਆ, ਆਪ ਵੀ ਤੁਰਦੇ ਆ, ਦੂਜਿਆਂ ਨੂੰ ਵੀ ਤੋੜਦੇ ਆ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਓ ਲੈਣ ਮਲਾਏ। ਇਹੋ ਜਿਹੇ ਬੰਦਿਆਂ ਦੀ ਸੱਚੀ ਪਾਤਸ਼ਾਹੀ ਹੁੰਦੀ ਹੈ, ਸਦੀਆਂ ਤੱਕ ਲੋਕ ਯਾਦ ਕਰਦੇ ਆ। ਜਿਸ ਬੰਦੇ ਨੇ ਫੋਨ ਦੀ ਕਾਢ ਕੱਢੀ ਹੋਣੀ ਹੈ, ਸਦੀਆਂ ਤੱਕ ਇਹੋ ਜਿਹੇ ਬੰਦਿਆਂ ਨੂੰ ਯਾਦ ਕੀਤਾ ਜਾਣਾ, ਜਿਹਨੇ ਲਾਈਟ ਬਿਜਲੀ ਦੀ ਲਾਈਟ ਦੀ ਕਾਢ ਕੱਢੀ। ਕਿੰਨੇ ਕੱਢੀ ਨਾ ਦੱਸੋ, ਲਾਈਟ ਦੀ ਬਿਜਲੀ ਦੀ ਕਾਢ ਕੱਢੀ, ਜਰਾ ਉੱਚੀ ਬੋਲੋ, ਥੌਮਸ ਐਡੀਸਨ। ਹੁਣ ਵੇਖੋ ਬਿਜਲੀ ਹੈ ਜਿਹੜੀ, ਲਾਈਟ ਹੈ, ਆਪਾਂ ਕਦੇ ਕਿਸੇ ਬੰਦੇ ਦੇ ਦਿਮਾਗ ਚ ਆਇਆ ਪੱਖਾ ਚੱਲਦਾ ਵੇਖ ਕੇ ਵੀ ਯਾਰ ਇਹ ਕਿੰਨੇ ਗੱਡੀ, ਏਸੀ ਚੱਲਦਾ ਵੇਖ ਕੇ ਦਿਮਾਗ ਚ ਆਇਆ? ਹਾਂ, ਮਾਣਦੇ ਜ਼ਰੂਰ ਆ, ਹੁਣ ਮੈਂ ਗੱਲ ਕੀਤੀ ਹੈ ਤੇ ਚੇਤਾ ਆਉਂਦਾ, ਧਿਆਨ ਚ ਆਉਂਦਾ ਹੈ। ਪਰ ਗੋਰੇ ਹੈ ਨਾ, ਜਿਹੜੇ ਗੋਰੇ ਉਹ ਬਹੁਤ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ, ਕਿਉਂਕਿ ਅਗਲੇ ਨੂੰ ਪਤਾ ਵੀ ਸੁੱਖ ਜਿਹਨੇ ਦਿੱਤਾ ਉਹਦਾ ਨਾਂ ਤੇ ਪਤਾ ਹੋਵੇ। ਪਰ ਵੇਖੋ ਜਿਹੜਾ, ਜਿਹੜੇ ਗੋਰਿਆਂ ਦੇ ਬੱਚੇ ਹੋਣਗੇ, ਪੜ੍ਹੇ ਲਿਖਿਆਂ ਨੂੰ ਤੇ ਸਾਰਿਆਂ ਨੂੰ ਪਤਾ ਹੁੰਦਾ, ਜਿਹੜੇ ਬੱਚੇ ਪੜ੍ਹਦੇ ਲਿਖਦੇ ਆ ਨਾ, ਜਿਹਨਾਂ ਨੂੰ ਪੜ੍ਹਾਈ ਕਰਦੇ ਆ, ਇਹਨਾਂ ਨੂੰ ਪਤਾ ਹੁੰਦਾ। ਕਿੰਨੇ ਬੰਦਿਆਂ ਦੇ ਦਿਮਾਗ ਚ ਆ ਗਿਆ, ਕਈਆਂ ਨੇ ਬੋਲਿਆ, ਕਈਆਂ ਨੇ ਨਹੀਂ ਬੋਲਿਆ, ਕਈ ਸੰਗਦੇ ਨਹੀਂ ਬੋਲਦੇ, ਪਰ ਦਿਮਾਗ ਦੇ ਨਾਲ ਹੁੰਦਾ ਕਈਆਂ। ਸੋ ਗੁਰੂ ਪਿਆਰੇ ਹੋਏ ਕਹਿੰਦਾ, ਜਿਹਨਾਂ ਨੇ ਕਾਢਾਂ ਕੱਢੀਆਂ ਨਾ, ਉਹਨਾਂ ਨੂੰ ਮਤਲਬ ਕੀ ਸਦਾ ਯਾਦ ਰੱਖਣਾ। ਕੱਪੜੇ ਦੀ ਕਾਢ ਕਿਹਨੇ ਕੱਢੀ ਸੀਗੀ, ਕਿਸੇ ਨੂੰ ਪਤਾ ਵੀ ਉਹ ਕਿਹੜਾ ਬੰਦਾ ਸੀਗਾ ਅੱਜ ਤੋਂ ਸਦੀਆਂ ਪਹਿਲਾਂ ਜਿਹਨੇ ਕੱਪੜੇ ਦੀ ਕਾਢ ਕੱਢੀ ਸੀ? ਭਗਤ ਕਬੀਰ ਜੀ ਵੇਲੇ ਰਾਜਾ ਸੀਗਾ, ਜਿਹਨੇ ਕਈਆਂ ਨੂੰ ਸੁੱਖ ਦਿੱਤੇ ਹੋਣਗੇ, ਕਿਸੇ ਨੂੰ ਉਹਦਾ ਨਾਂ ਪਤਾ ਹੋਰ ਏਦਾਂ? ਹਾਂਜੀ। ਸੋ ਕਹਿਣ ਤੋਂ ਭਾਵ ਇਹ ਆ ਵੀ ਇਹ ਇਹਨਾਂ ਲੋਕਾਂ ਦੀ ਗੱਲ ਕਰ ਰਿਹਾ ਵੀ ਜਿਹਨਾਂ ਨੇ ਕਾਢਾਂ ਕੱਢੀਆਂ। ਹੁਣ ਕਾਢਾਂ ਬਾਰੇ ਆਪਾਂ 2 ਮਿੰਟ ਗੱਲ ਕਰ ਲੈਂਦੇ ਹਾਂ। ਮੈਂ ਇਲੈਕਟ੍ਰੋਨਿਕਸ ਦੀ ਸਟੱਡੀ ਕੀਤੀ ਆ, ਹਾਂਜੀ। ਆਪਣਾ ਮੇਰੇ ਡੈਡੀ ਮੇਰੇ ਨਾਲ ਲੜਦੇ ਵੀ ਰਹੇ ਆ, ਜਦੋਂ ਮੈਂ 16 ਸਾਲ ਦਾ ਸੀਗਾ, ਉਹਨਾਂ ਨੇ ਰਿਟਾਇਰ ਹੋਣਾ ਸੀਗਾ, ਅਤੇ ਮੇਰੇ ਨਾਲ ਲੜਦੇ ਰਹੇ ਸਾਡੇ ਨਾਲ ਦੇ 16-16 ਸਾਲ ਦੇ ਕਈ ਮੁੰਡੇ ਜਿਹੜੇ ਆ ਪੁਲਿਸ ਦੇ ਵਿੱਚ ਭਰਤੀ ਹੋਏ ਸੀਗੇ, ਅਤੇ 2 ਸਾਲ ਟ੍ਰੇਨਿੰਗ ਹੁੰਦੀ ਆ,
ਤੇ ਜਦੋਂ ਤੁਸੀਂ 18 ਸਾਲ ਦੇ ਹੋ ਜਾਂਦੇ ਆ ਤੁਹਾਡੀ ਜੌਬ ਸ਼ੁਰੂ ਹੋ ਜਾਂਦੀ ਆ ਤਨਖਾਹ ਪਰ 16 ਸਾਲ ਤੋਂ ਹੀ ਮਿਲਣੀ ਸ਼ੁਰੂ ਹੋ ਜਾਂਦੀ ਆ ਜਿਹੜੇ ਤੁਹਾਡਾ ਟ੍ਰੇਨਿੰਗ ਦਾ ਟਾਈਮ ਉਹ ਟਾਈਮ ਵੀ ਤਨਖਾਹ ਮਿਲਦੀ ਆ ਅਤੇ ਮੈਂ ਆਪਣੇ ਉਦੋਂ ਅਜੇ ਮੈਂ 10ਵੀਂ ਕਰਕੇ ਆਪਣਾ ਲੱਗ ਗਿਆ ਸੀਗਾ ਇਲੈਕਟ੍ਰੋਨਿਕਸ ਦੀ ਪੜ੍ਹਾਈ ਕਰਨ ਉਹਦੇ ਤੋਂ ਬਾਅਦ ਪੋਲੋਟੈਕਨੀਕਲ ਅਤੇ ਆਪਣਾ ਉਸ ਵੇਲੇ ਮੈਨੂੰ ਯਾਦ ਹੈ ਵੀ ਡੈਡੀ ਨੇ ਰੋਜ਼ ਲੜਨਾ ਇਹ ਮਤਲਬ ਕਿ ਵੀ ਤੂੰ ਜਿਹੜਾ ਆ ਇਹ ਕਿਉਂ ਮਤਲਬ ਕਿ ਜੌਬ ਨੂੰ ਲੱਤਾਂ ਮਾਰਦਾ ਪਿਆ ਆ ਅਤੇ ਤੂੰ ਭਰਤੀ ਕਿਉਂ ਨਹੀਂ ਹੁੰਦਾ ਮੈਂ ਕਿਹਾ ਵੀ ਮੇਰਾ ਇੰਟਰਸਟ ਹੈ ਨਹੀਂ ਭਰਤੀ ਹੋਣ ਦਾ ਅਤੇ ਨਾ ਮੈਂ ਪੁਲਿਸ 'ਚ ਭਰਤੀ ਹੋਣਾ ਆ ਅਤੇ ਕਿਉਂਕਿ ਮੇਰਾ ਬਚਪਨ ਤੋਂ ਇੰਟਰਸਟ ਸੀਗਾ ਗੁਰਬਾਣੀ ਦੇ ਨਾਲ ਅਤੇ ਗੁਰਸਿੱਖੀ ਦੇ ਨਾਲ ਅਤੇ ਵੱਡੇ ਹੋ ਕੇ ਇਲੈਕਟ੍ਰੋਨਿਕਸ ਦੇ ਨਾਲ ਵੀ ਹੋਇਆ ਵੀ ਕੋਈ ਨਾ ਕੋਈ ਕੰਮ 'ਤੇ ਆਪਾਂ ਕਰਨਾ ਆ ਅਤੇ ਇਲੈਕਟ੍ਰੋਨਿਕਸ ਦੀ ਆਪਾਂ ਜਿਹੜੀ ਆ ਸਟੱਡੀ ਕਰ ਲੈਂਦੇ ਹਾਂ ਅਤੇ ਹੁਣ ਮੈਨੂੰ ਪਤਾ ਆ ਵੀ ਆਹ ਜਿਹੜੇ ਫੋਨ ਆ ਇਹਦੀ ਰੇਡੀਏਸ਼ਨ ਦੇ ਨਾਲ ਕਿੰਨਾ ਨੁਕਸਾਨ ਹੋ ਰਿਹਾ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਹੁਣ ਤਾਂ ਚਲੋ ਲੋਕ ਵੀਡੀਓ ਵੀ ਕੱਢਣ ਲੱਗ ਪਏ ਆ ਇੱਥੋਂ ਤੱਕ ਵੀ ਬੁੜੀਆਂ ਇੱਦਾਂ ਪਰਸ 'ਚ ਪਾ ਕੇ ਅਤੇ ਪਰਸ ਟੰਗ ਲੈਂਦੀਆਂ ਅਤੇ ਹਰ ਵੇਲੇ ਫੋਨ ਜਦੋਂ ਪਰਸ 'ਚ ਹੁੰਦਾ ਪਰਸ ਇੱਦਾਂ ਟੰਗਿਆ ਹੁੰਦਾ ਫੋਨ ਛਾਤੀ ਲਾਗੇ ਹੁੰਦਾ ਇੱਦਾਂ ਉਹ ਬੀਬੀਆਂ ਦੇ ਅਤੇ ਬਹੁਤ ਜ਼ਿਆਦੀਆਂ ਬੀਬੀਆਂ ਨੂੰ ਬ੍ਰੈਸਟ ਕੈਂਸਰ ਹੋ ਰਹੀ ਆ ਇਹਦੇ ਕਰਕੇ ਅਤੇ ਮੁੰਡੇ ਜ਼ਿਆਦਾਤਰ ਜੇਬ 'ਚ ਪਾ ਕੇ ਫੋਨ ਲਈ ਫਿਰਦੇ ਆ ਥੱਲੇ ਅਤੇ ਹਜ਼ਾਰਾਂ ਲੋਕਾਂ ਦੇ ਜਿਹੜੇ ਸਪਰਮ ਨੇ ਉਹ ਜਿਵੇਂ ਕਹਿ ਲਈਏ ਵੀ ਇਫੈਕਟਡ ਹੋ ਚੁੱਕੇ ਆ ਗਾਂ ਜਦੋਂ ਬੱਚੇ ਜੰਮਦੇ ਆ ਕਈਆਂ ਦੇ ਬੱਚੇ ਨਹੀਂ ਸਹੀ ਜੰਮਦੇ ਹਾਂਜੀ ਸੋ ਹੋਰ ਜਿਹੜੇ ਆਪਣਾ ਹਰ ਵੇਲੇ ਹੀ ਫੋਨ 'ਤੇ ਇੱਦਾਂ ਕੰਨ ਨੂੰ ਲਾ ਕੇ ਅਗਰ ਗੱਲਾਂ ਕਰੀ ਜਾਣ ਤਾਂ ਕਿੰਨਿਆਂ ਨੂੰ ਬ੍ਰੇਨ ਦੀ ਪ੍ਰੋਬਲਮ ਪੈ ਰਹੀ ਆ ਹੁਣ ਤਾਂ ਵੀਡੀਓ ਆ ਰਹੀਆਂ ਨੇ ਅਤੇ ਇਹ ਟੈਕਨੋਲੋਜੀ ਠੀਕ ਆ ਕਿਸੇ ਹੱਦ ਤੱਕ ਵਰਤਣੀ ਅਤੇ ਜਦੋਂ ਇਹ ਫੋਨ ਨਹੀਂ ਸੀ ਹੈਗੇ ਘਰ ਵਾਲੇ ਫੋਨ ਸੀਗੇ ਉਹਨਾਂ ਦੀ ਰੇਡੀਏਸ਼ਨ ਜਾਂ ਇੰਨਾ ਕੁਝ ਮਾੜਾ ਨਹੀਂ ਸੀਗਾ ਕਿ ਉਸ ਟਾਈਮ ਗੁਜ਼ਾਰਾ ਨਹੀਂ ਸੀ ਹੁੰਦਾ ਠੀਕ ਆ ਵੀ ਅੱਜ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਹੈ ਪਰ ਇਹ ਕੋਈ ਨਹੀਂ ਦੱਸਦਾ ਵੀ ਇਹਨਾਂ ਨੂੰ ਮਤਲਬ ਕਿ ਵਰਤਣਾ ਜਾਂ ਕਿੱਦਾਂ ਜਦੋਂ ਅਸੀਂ ਵੀ ਇਲੈਕਟ੍ਰੋਨਿਕਸ ਦੀ ਪੜ੍ਹਾਈ ਕੀਤੀ ਸੀ ਸਾਨੂੰ ਕਿਸੇ ਨੇ ਨਹੀਂ ਦੱਸਿਆ ਵੀ ਇਹ ਚੀਜ਼ਾਂ ਦੇ ਜਿਹੜੇ ਸਾਈਡ ਇਫੈਕਟ ਨੇ ਉਹ ਕੀ ਹੁੰਦੇ ਆ ਬਹੁਤ ਐਂਡ 'ਤੇ ਜਾ ਕੇ ਤੁਹਾਨੂੰ ਦੱਸਦੇ ਆ ਜੇ ਪਹਿਲਾਂ ਦੱਸ ਦੇਣ ਵੀ ਆਹ ਚੀਜ਼ਾਂ ਦੇ ਇੰਨੇ ਸਾਈਡ ਇਫੈਕਟ ਆ ਜਿਹੜੀ ਫੀਲਡ ਦੇ ਵਿੱਚ ਤੁਸੀਂ ਕੰਪਨੀ ਦੇ ਵਿੱਚ ਕੰਮ ਕਰਨਾ ਉੱਥੇ ਕਿੰਨੀ ਹਾਈ ਰੇਡੀਏਸ਼ਨ ਹੋਊਗੀ ਜਾਂ ਉੱਥੇ ਕਿੰਨਾ ਕੁਝ ਹੋਊਗਾ ਵੀ ਤੁਹਾਨੂੰ ਨੁਕਸਾਨ ਕੀ ਹੋਣਗੇ ਉਹਨਾਂ ਵੇਲਿਆਂ 'ਚ ਕੋਈ ਨਹੀਂ ਦੱਸਦਾ ਬਾਅਦ 'ਚੋਂ ਤੁਹਾਨੂੰ ਪਤਾ ਲੱਗਦੇ ਆ ਸੋ ਇੱਦਾਂ ਹੀ ਹੁਣ ਜਿਵੇਂ ਕਹਿ ਲਈਏ ਗੱਡੀਆਂ ਆ ਗੱਡੀਆਂ ਦੀ ਕਾਰਡ ਕੱਢੀ ਗਈ ਹੁਣ ਗੱਡੀਆਂ ਦੇ ਨਾਲ ਇੰਡੀਆ ਦੇ ਵਿੱਚ ਪੋਲਿਊਸ਼ਨ ਕਿੰਨਾ ਓਜ਼ੋਨ ਪਰਤ ਪਾੜ ਗਈ ਆ ਹਾਂਜੀ ਅਤੇ ਹੁਣ ਮਤਲਬ ਕਿ ਠੀਕ ਆ ਆਉਣ ਜਾਣ ਦੇ ਸਾਧਨ ਸੀਗੇ ਅਤੇ ਹੁਣ ਓਜ਼ੋਨ ਪਰਤ ਪਾੜ ਗਈ ਆ ਸਾਰੀ ਦੁਨੀਆ ਨੂੰ ਮਤਲਬ ਕਿ ਇਹ ਫਿਕਰ ਪਿਆ ਹੋਇਆ ਵੀ ਇਹ ਪੋਲਿਊਸ਼ਨ ਦਾ ਹੱਲ ਕੀ ਹੋਵੇ ਅਤੇ ਇੱਥੋਂ ਤੱਕ ਵੀਡੀਓ ਬਣ ਚੁੱਕੀਆਂ ਨੇ ਲੋਕਾਂ ਨੂੰ ਸਮਝਾਉਣ ਦੇ ਲਈ ਜਿਹੜਾ ਫੈਕਟਰੀਆਂ ਦਾ ਜਾਂ ਹੋਰ ਇਹਨਾਂ ਚੀਜ਼ਾਂ ਦਾ ਪੋਲਿਊਸ਼ਨ ਆ ਵੀ ਆਉਣ ਵਾਲੇ 25 ਕੁ ਸਾਲਾਂ ਨੂੰ ਤੁਹਾਡੇ ਜਿਹੜੇ ਬੱਚੇ ਆ ਨਾ ਉਹ ਘਰੋਂ ਆਕਸੀਜਨ ਮਾਸਕ ਲਾ ਕੇ ਘਰੋਂ ਬਾਹਰ ਨਿਕਲਿਆ ਕਰਨਗੇ ਵੀ ਜਿੰਨਾ ਇਸ ਦੁਨੀਆ ਦੇ ਪੋਲਿਊਸ਼ਨ ਹੋ ਚੱਲਿਆ ਅਤੇ ਮਤਲਬ ਕਿ ਜੀਣਾ ਮੁਸ਼ਕਲ ਹੋ ਜੂਗਾ ਤੁਹਾਡੇ ਬੱਚਿਆਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀਆਂ ਖੋਜਾਂ ਅੱਜ ਨਿਕਲਦੀਆਂ ਉਹ ਨੁਕਸਾਨ ਉਹਨਾਂ ਦੇ ਜਾ ਕੇ 40-50 ਸਾਲ ਬਾਅਦ ਉਹ ਕਦੋਂ ਦੀਆਂ ਗੱਡੀਆਂ ਬਣੀਆਂ ਹੋਣ ਜਾ ਕੇ ਪਤਾ ਲੱਗਿਆ ਵੀ ਆਹ ਪੋਲਿਊਸ਼ਨ ਦਾ ਇੰਨਾ ਨੁਕਸਾਨ ਆ ਉਸ ਵੇਲੇ ਉਹਨਾਂ ਨੂੰ ਨਹੀਂ ਪਤਾ ਲੱਗਿਆ ਸੋ ਹੋਰ ਇਹ ਟੈਕਨੋਲੋਜੀ ਵੀ ਆ ਜਾਂ ਜਿੰਨੀ ਟੈਕਨੋਲੋਜੀ ਵੱਧਦੀ ਜਾ ਰਹੀ ਆ ਜਿੰਨੀ ਚਾਰ ਸਫੇਰੇ ਸਾਡੇ ਰੇਡੀਏਸ਼ਨ ਵੱਧਦਾ ਆਪਣਾ ਸੈੱਲ ਫੋਨ ਦੇ ਟਾਵਰ ਲੱਗੇ ਆ ਜਿਨ੍ਹਾਂ ਦੇ ਘਰ ਉਹਦੇ ਲੱਗੇ ਆ ਉਹਨਾਂ ਨੂੰ ਕਈਆਂ ਨੂੰ ਸਿਰ ਪੀੜ ਨਹੀਂ ਹਟਦੀ ਜਾਂ ਹੋਰ ਪੰਛੀਆਂ ਨੂੰ ਜਾਨਵਰਾਂ ਨੂੰ ਕਿੰਨਾ ਨੁਕਸਾਨ ਹੋ ਰਿਹਾ ਆ ਅਤੇ ਜਿਹੜੀ ਬਿਜਲੀ ਆ ਉਹਦੇ ਕਰਕੇ ਆ ਕੈਲੀਫੋਰਨੀਆ ਦੇ ਵਿੱਚ ਕਿੰਨੀ ਮਤਲਬ ਕਿ ਠੀਕ ਆ ਜਿੱਥੇ ਫਾਇਦਾ ਵੀ ਆ ਅਤੇ ਕਿੰਨੀ ਅੱਗ ਲੱਗ ਚੁੱਕੀ ਆ ਹਾਂਜੀ ਅਤੇ ਅਰਬਾਂ ਰੁਪਈਆਂ ਦਾ ਅਰਬਾਂ ਡਾਲਰਾਂ ਦਾ ਮਤਲਬ ਕਿ ਜਿਹੜਾ ਕੈਲੀਫੋਰਨੀਆ ਦਾ ਨੁਕਸਾਨ ਹੋ ਚੁੱਕਾ ਉਹ ਕੁਝ ਬਿਜਲੀ ਵਾਲਿਆਂ ਦੀਆਂ ਗਲਤੀਆਂ ਕਰਕੇ ਹਾਂਜੀ ਅਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੋਚ ਰਹੇ ਨੇ ਵੀ ਕਿੱਦਾਂ ਹੋਵੇ ਹੱਲ ਕਿੱਦਾਂ ਹੋਵੇ ਸੋ ਜਿੱਥੇ ਫਾਇਦੇ ਨੇ ਕੋਈ ਮਾੜੇ ਮੋਟੇ ਉੱਥੇ ਅਨੇਕਾਂ ਹੀ ਨੁਕਸਾਨ ਵੀ ਹੁੰਦੇ ਨੇ ਟੈਕਨੋਲੋਜੀ ਦੇ ਨਾਲ ਇਹਨਾਂ ਚੀਜ਼ਾਂ ਦੇ ਨਾਲ ਇਸ ਕਰਕੇ ਮਤਲਬ ਕਿ ਜਿਹੜਾ ਕੋਈ ਕਾਰਡ ਕੱਢਦਾ ਅਤੇ ਉਹ ਕਾਰਡ ਕੱਢ ਕੇ ਕਦੀ ਸੋਚਦਾ ਵੀ ਇਹ ਜਿਹੜੀ ਮੈਂ ਕਾਰਡ ਕੱਢ ਰਿਹਾ ਇਹਦੇ ਨੁਕਸਾਨ ਕਿੰਨੇ ਹੋਣਗੇ ਹੁਣ AK-47 ਬਣੀ ਸੀ ਅਗਲੇ ਨੇ ਕਾਰਡ ਕੱਢੀਏ ਕਹਿੰਦਾ ਜੀ ਮੇਰੇ ਨਾਲ AK-47 ਵਾਲੇ ਹੁੰਦੇ ਆ ਮੈਨੂੰ ਕੱਢ ਕੇ ਲੈ ਜਾਣਗੇ ਵੀ ਜੇ ਕੋਈ ਪ੍ਰੋਬਲਮ ਪਵੇ ਇਹਨੇ ਇੱਕ ਵੀਡੀਓ ਦੇ ਵਿੱਚ ਇਹ ਵੀ ਗੱਲ ਕੀਤੀ ਸੀ ਹੁਣ ਜਿਹਨੇ AK-47 ਬਣਾਈ ਸੀਗੀ
उन्हें तो बनाई सी भी अपनी कंट्री की रक्षा करने वास्ते भी साड़ी जिहड़ी आर्मी है उहदे कोले वधिया गन होवे ते असीं मतलब कि अपनी कंट्री की सुरक्षा वधिया कर सकीए। ते जिन्ना बंदा इस दुनिया ते AK-47 दे नाल मरिया किसी नूं कोई अंदाजा हैगा? सब तो वध दुनिया ते जे लोग मरे ने किसी हथियार दे नाल ते ओह AK-47 दे नाल मरे ने। हाँ जी, सो ये जिथे मतलब कि कोई काढ़ कढ़ के अपना थोड़ा बहुत फायदा सोचता उत्थे नुकसान भी बहुत ज़्यादा ने, पर ये नुकसान की गल नहीं करेगा, लोगों को कहूगा जी ये काढ़ा मतलब कि जिन्होंने अपना जीवन रब के लेखे ला दिता तो उस बंदगी वाल नू जोड़िया कि साडा जीवन ये दुनियावी ही है सारा, जे दुनिया के वगू ही जीना दुनियावी जिंदगी जीनी है तो फिर आ धर्म दियां स्टेजां ते कद लई मतलब कि रौली पाई जाना, फिर छड़ दे खड़ा अमरीका आ गए अपनी दुनियावी जिंदगी जां होर किसे कंट्री जा के अपनी दुनियावी जिंदगी जी, ते अपने चेलियां नू भी सिखा दो, सिख्या दो भी धर्म दा खड़ा छड़ दो, भी दुनियावी पढ़ाइयां ते सारे कर रहे ने भी दुनियावी पढ़ाइयां ध्यान लाओ, काढ़ा कढ़ो ते दुनियावी जिंदगी जियो, बस दुनिया का यही मनो यही मनोरथ है जिंदगी का, कि गुरबाणी सानू यह कहती है भी जिंदगी का यही मनोरथ है। सो यह गुरबाणी तो कह रही है भई प्राप्त मानुख देह रही आ गोबिंद मिलन की यही तेरी वरी आ, भी वह परमेश्वर नू मिलन दी है तेरी वारी है। ठीक है, जिथे असी होर दुनियावी काम मतलब कि करने होंगे है कार विहार, पर यह तो नहीं असी उन्हों मकसद ही वह बना लीए, पर गां गां सुनी जाए किन्निया ने बेवकूफियां मारनिया यही गल सिद्ध करन दे लई। इहो जे बंदे जिन्हां ने इदां दा काम कीता किवें काढ कढ़ी सदियां तक, इहो जे बंदिआं नूं याद कीता जाए, यह कम याद रहना। जिस बंदे ने कदे फोन की काढ कढ़ी होनी, ठीक है नुकसान भी हुंदा होणा, कई चीजां दा मिसयूज भी बंदा करदा, फोनां दा भी मिसयूज करदे आपां, हो जांदा, पर पॉइंट यह है भी किन्ना सुनता करता यार, किन्नी वधिया गल हुई। मिसयूज ते लोकी हरेक चीज दे ही करदे ना, मिसयूज ते हर चीज ही होनी, जे कहीए अज मिसयूज हो जाए पुरानियां काढ़ा सी उदों भी मिसयूज करदे सी बंदे, इहदा मतलब यह नहीं कि बंदे चंगा करना छड देणगे, करदे रहणगे। इस करके उहनां नूं सदा याद कीता जाणा, सच्चा अमर तुसीं सुण लईआं दीआं गल्लां भी मिसयूज हुंदा आ, सिर्फ मिसयूज की डिटेल दसना फिर किन्ना किन्ना मिसयूज आ, उन्ना मेरा ख्याल लोगों को फायदा नहीं हो रहा जिन्ना नुकसान हो रहा है। अजक लोगों की जी जिंदगी है टैक्नोलॉजी करके सिर्फ अंदर रह गई है, इंडिया च हजे इन्नी ज्यादा टैक्नोलॉजी कह लो है नहीं, वो जिमें आप कहावत है पंजाबी की भी मच्छी पत्थर चट के मुड़ती है, ये तो मुड़न फिरते ने बड़े गोरे ने जोड़े इदा दिया मुहिम चला रहे ने भी किसी तरीके बच्चों हुण वीडियो गेमा नालों जां जिहड़ी सिर्फ टीवी दी जां अंदरली जिहड़ी जिंदगी है फोनां दी उहदे तों बचिया जावे। डाक्टर कह कह के मर रहे ने भी अद्धे घंटे तों वध किसी बच्चे नूं इलैक्ट्रॉनिक्स चीज़ ना दो, छोटे बच्चे नूं भी उहदा दिमाग नहीं विकसित हुंदा, भी बहुत नुकसान हो रहे ने इन्हां चीज़ां दे नाल। हाँ जी, ते कई बच्चियां दीआं तुसीं वीडियो भी वेखियां होणियां भी उह इहो किहो जिहियां उहनां नूं बीमारियां लग चुकियां ने, भी जिहड़ा बच्चों का बाहर की जिंदगी आ भी बाहर खेडना जिवें कह लिए भी आप जो छोटे होंदे सीगे आप क्रिकेट भी खेडते सीगे, फुटबाल भी खेडते सीगे, बास्केटबाल भी खेडते सी, होर भी गेमां खेडते सीगे। हाँ जी, तो पर अजकल जिहड़ा वह बच्चों का तकरीबन घरां दे विच ही सिर्फ स्कूल दे विच कोई थोड़ी बहुत जिहड़ी गेम खेडते आ खेडते आ, पर स्कूल तो बाद जिवें असीं स्कूल च जे फुटबाल खेडते सीगे तो घर आ के असी बाहर जाके क्रिकेट भी खेडते सीगे, शामां नूं बास्केटबाल दे भी हूप उत्थे हैगे सीगे, बहुत वधिया बनिया होया सी उत्थे असी बास्केटबाल भी खेडते सीगे। हाँ जी, कई वारी गुल्ली डंडा भी खेडते सी, होर भी खेडां खेडते रहे हां, पर अजकल सिर्फ जिंदगी अंदर ही रह गई आ, ते विदेशां च लोकां नूं फिकर पै चुका भी आउण वाले जिहड़े 50 सालां नूं मतलब कि इहदे जिंदगी इक हिसाब नाल खत्म हो जूगी जे इदां चलदी रही। तो जिथों विदेशों वाले 200 साल अगे ने अमेरिका वाले मुड़न की कोशिश कर रहे हैं भी किस तरीके अपने बच्चों या भी सिर्फ लोड़ तक इन्हां चीज़ों वरतो पर इन्हां नालों तोड़िया जाए, ये अजे उन्हां दीआं गल्लां कर रहे। सो ये एजुकेशन लैवल का जिहड़ा पद्धर है बहुत नीवा आ, क्योंकि स्कूल की पढ़ाई यदि कोई है नहीं, 8वीं मेरा ख्याल छड गया सी, 8वीं फेल आ, तो ना ही ये इत्थे विदेश दे विच बाला चल रहा, इहनूं की पता भी इत्थे अमेरिका दे विच हुंदा की आ,
ਤੇ ਇਦਾਂ ਹੀ ਹੋਰ ਵੀ ਬੜੀਆਂ ਜੱਬਲੀਆਂ ਮਾਰਦਾ ਰਹਿੰਦਾ ਗੋਰੇ ਤੇ ਇੱਦਾਂ ਗੋਰੇ ਤੇ ਫਲਾਣ ਆ ਮੇਰਾ ਗਵਾਂਢੀ ਗੋਰਾ ਆ ਸਾਡਾ ਫਰੈਂਡ ਆ ਹਾਂਜੀ ਉਹਦੀ ਵਾਈਫ ਆ ਉਹਦੇ ਬੱਚੇ ਆ ਹੋਰ ਮੇਰੇ ਗੋਰੇ ਅਨੇਕਾਂ ਫਰੈਂਡ ਨੇ ਇੱਥੇ ਗੋਰਿਆਂ ਦੇ ਨਾਲ ਹੀ ਮੈਂ ਮਤਲਬ ਕਿ ਆਉਣਾ ਜਾਂਦਾ ਕਈ ਥਾਵਾਂ 'ਤੇ ਆਰਚਰੀ ਮੈਂ ਗੋਰਿਆਂ ਕੋਲੋਂ ਸਿੱਖੀ ਆ ਕਈ ਕਈਆਂ ਨੂੰ ਮਤਲਬ ਕਿ ਉੱਥੇ ਮੈਂ ਮੁੜ ਕੇ ਸਿੱਖ ਕੇ ਹੈਲਪ ਵੀ ਕਰਦਾ ਰਿਹਾ ਸਿਖਾਉਂਦਾ ਵੀ ਰਿਹਾ ਤੀਰਅੰਦਾਜ਼ੀ ਜਿਹੜੀ ਆ ਜਾਂ ਹੋਰ ਕਈ ਚੀਜ਼ਾਂ ਨੇ ਗੋਰਿਆਂ ਨਾਲ ਸਾਡਾ ਉੱਠਣ ਬਹਿਣ ਹੈਗਾ ਅਤੇ ਸਾਨੂੰ ਪਤਾ ਆ ਵੀ ਗੋਰਿਆਂ ਦੀ ਜ਼ਿੰਦਗੀ ਜਿਹੜੀ ਆ ਉਹ ਕਿੰਨੀ ਕੁ ਵਧੀਆ ਜਾ ਰਹੀ ਆ ਇੰਨੇ ਬਸ ਸਿਰਫ ਇਹ ਆਉਂਦੇ ਆ ਪੰਜਾਬੀਆਂ ਦੇ ਵਿੱਚ ਵਿੱਚ ਰਹਿੰਦੇ ਆ ਵੇਖ ਲਿਆ ਕਿਸੇ ਨੂੰ ਅੱਛਾ ਗੋਰੇ 'ਤੇ ਐਂ ਕਰਦੇ ਗੱਲ ਸੁਣ ਲਈ ਮਾੜੀ ਮੋਟੀ ਅਤੇ ਗੱਲਾਂ ਮਾਰੀ ਜਾਂਦਾ ਜਦੋਂ ਇੱਥੇ ਆ ਕੇ ਰਹੇਗਾ ਨਾ ਪਤਾ ਤਾਂ ਤੈਨੂੰ ਫੇਰ ਲੱਗੂਗਾ ਵੀ ਇਹਨਾਂ ਦੀ ਜ਼ਿੰਦਗੀ ਕਿੰਨੀ ਕੁ ਵਧੀਆ ਬੀਤ ਰਹੀ ਆ ਜਾਂ ਇਹਨਾਂ ਨੂੰ ਕਿਹੜੇ ਕਿਹੜੇ ਫਿਕਰ ਲੱਗੇ ਹੋਏ ਨੇ ਆਉਣ ਵਾਲੇ ਭਵਿੱਖ ਬਾਰੇ ਹਾਂਜੀ ਵੀ ਬੱਚਿਆਂ ਨੂੰ ਬਚਾਉਣਾ ਕਿੱਦਾਂ ਆ ਪਰ ਇਹ ਬਸ ਲੋਕਾਂ ਨੂੰ ਉੱਧਰ ਨੂੰ ਧੱਕ ਰਿਹਾ ਆ ਜਿੱਧਰੋਂ ਮਤਲਬ ਕਿ ਨੁਕਸਾਨ ਹੋਣਾ ਆ ਬੜੀਆਂ ਜਿਹੜੇ ਆਪਾਂ ਜਦੋਂ ਸਟੱਡੀ ਕਰਦੇ ਹਾਂ ਜਿਵੇਂ ਮੈਂ ਦੱਸਿਆ ਵੀ ਸਾਡੀ ਜਿਹੜੀ ਇਲੈਕਟ੍ਰੋਨਿਕਸ ਦੀ ਸਟੱਡੀ ਸੀਗੀ ਜਦੋਂ ਇਲੈਕਟ੍ਰੋਨਿਕਸ ਦੀ ਸਟੱਡੀ ਕਰਦੇ ਹਾਂ ਜਿਹੜੀਆਂ ਵੇਵ ਹੁੰਦੀਆਂ ਨੇ ਜਿਵੇਂ ਕਹਿ ਲਓ ਵੀ ਸੈੱਲ ਫੋਨ ਟਾਵਰ 'ਤੇ ਹੀ ਕੰਮ ਕਰਨਾ ਹੋਵੇ ਅਤੇ ਸੈੱਲ ਫੋਨ ਟਾਵਰ ਦੇ ਸਾਹਮਣੇ ਅਗਰ ਤੁਸੀਂ ਖੜ੍ਹ ਕੇ ਜਿਵੇਂ 4G ਵਾਲੇ ਜਿਹੜੇ ਐਂਟੀਨੇ ਨੇ ਅੱਜ ਕੱਲ੍ਹ ਆ ਚੁੱਕੇ ਨੇ ਇੱਦਾਂ ਮੰਨ ਲਓ 4G ਐਂਟੀਨਾ ਉਹਨੂੰ ਸਾਈਡ ਤੋਂ ਚੇਂਜ ਚੂੰਜ ਕਰੀਦਾ ਕੁਝ ਕਰਨਾ ਰਿਪੇਅਰ ਕਰੀਦਾ ਅਗਰ ਉਹਦੇ ਸਾਹਮਣੇ ਇੱਦਾਂ 2 ਸੈਕਿੰਡ ਵੀ ਖੜ੍ਹ ਜਾਈਏ ਨਾ ਤਾਂ ਤੁਹਾਡਾ ਸਿਰ ਦੁਖਣਾ ਸ਼ੁਰੂ ਹੋ ਜਾਂਦਾ ਇੰਨੀ ਮਤਲਬ ਕਿ ਉਹਨਾਂ ਦੀ ਸਟਰੋਂਗ ਅਤੇ ਬੈਡ ਰੇਡੀਏਸ਼ਨ ਆ ਸੋ ਹੋਰ ਵੀ ਜਿੱਥੇ ਤੁਸੀਂ ਕੰਮ ਕਰਦੇ ਬੜਾ ਕੁਝ ਆ ਅਤੇ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਲੱਗੇ ਹੋਏ ਨੇ ਉਹਨਾਂ ਨੂੰ ਕੋਈ ਨੁਕਸਾਨ ਨਹੀਂ ਕਰਦੇ ਕੀ ਇਹਦੇ ਤੋਂ ਬਗੈਰ ਜ਼ਿੰਦਗੀ ਮਤਲਬ ਕਿ ਹੈ ਨਹੀਂ ਸੀਗੀ ਜੇ ਸੈੱਲ ਫੋਨ ਨਹੀਂ ਸੀ ਹੈਗੇ ਅਤੇ ਉਦੋਂ ਜ਼ਿੰਦਗੀ ਲੋਕਾਂ ਦੀ ਹੈ ਨਹੀਂ ਸੀਗੀ ਆ ਘਰਾਂ ਵਾਲੇ ਜਦੋਂ ਟੈਲੀਫੋਨ ਸੀਗੇ ਪਰ ਐਨੀਵੇ ਹੋਰ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਸਾਨੂੰ ਨੁਕਸਾਨ ਹੋ ਰਹੇ ਆ ਹੁਣ ਕਹਿ ਲਓ ਵੀ ਬਜਾਏ ਇਸੇ ਅਮੈਰੀਕਾ ਦੇ ਵਿੱਚ ਇੱਕ ਸਟੇਟ ਹੈਗੀ ਆ ਜਿੱਥੇ ਉਹ ਗੱਡੀਆਂ ਵਗੈਰਾ ਇੱਦਾਂ ਦੀਆਂ ਚੀਜ਼ਾਂ ਹਜੇ ਵੀ ਨਹੀਂ ਵਰਤਦੇ ਗੋਰੇ ਜਿਹੜੇ ਆ ਉਹ ਕਹਿੰਦੇ ਆ ਵੀ ਜਿਹੜੀਆਂ ਨੈਚੁਰਲ ਚੀਜ਼ਾਂ ਨੇ ਘੋੜੇ ਨੇ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ ਨੇ ਉਹਨਾਂ ਨੂੰ ਹੀ ਜ਼ਿਆਦਾਤਰ ਵਰਤਣਾ ਚਾਹੀਦਾ ਅਤੇ ਜਿੱਥੇ ਬਹੁਤ ਜ਼ਿਆਦਾ ਲੋੜ ਕਿਤੇ ਤੁਹਾਨੂੰ ਪੈਂਦੀ ਆ ਫਿਰ ਚਲੋ ਤੁਸੀਂ ਕਿਤੇ ਰੇਲ ਗੱਡੀ 'ਤੇ ਚੜ੍ਹ ਕੇ ਚੱਲ ਗਏ ਜਾਂ ਕਿਤੇ ਹਵਾਈ ਜਹਾਜ਼ 'ਤੇ ਚੱਲ ਗਏ ਚੱਲ ਗਏ ਪਰ ਹਰ ਵੇਲੇ ਜਿਹੜਾ ਗੱਡੀਆਂ ਦਾ ਪੋਲਿਊਸ਼ਨ ਇੰਨਾ ਮਤਲਬ ਕਿ ਹੁਣ ਅਸੀਂ ਬਾਹਰ ਜਾਂਦੇ ਹਾਂ ਅਤੇ ਕਿੰਨੀਆਂ ਬਿਮਾਰੀਆਂ ਸਾਨੂੰ ਉਹ ਪੋਲਿਊਸ਼ਨ ਦੇ ਨਾਲ ਲੱਗਦੀਆਂ ਦਿੱਲੀ 'ਚ ਕੀ ਹਾਲ ਆ ਲੁਧਿਆਣੇ ਦੇ ਵਿੱਚ ਕੀ ਹਾਲ ਆ ਅਤੇ ਇੱਕ ਪੰਜਾਬੀ ਦੀ ਹੁਣ ਕਹਾਵਤ ਬਣੀ ਹੋਈ ਆ ਵੀ ਨਿੱਕੇ ਹੁੰਦੇ ਅਸੀਂ ਸਾਈਕਲ ਚਲਾਉਂਦੇ ਸੀਗੇ ਅਤੇ ਸਾਈਕਲ ਚਲਾਉਣਾ ਸਾਨੂੰ ਔਖਾ ਲੱਗਦਾ ਸੀਗਾ ਅਤੇ ਫਿਰ ਸਕੂਟਰ ਲੈ ਲਿਆ ਜਦੋਂ ਵੱਡੇ ਹੋਏ ਹਾਂ ਅਤੇ ਹੁਣ ਮੈਂ ਕਾਰ ਲੈ ਲਈ ਆ ਜੀ ਅਤੇ ਹੁਣ ਮੈਂ ਕਰਦਾ ਕੀ ਹਾਂ ਇਹ ਹੁਣ ਮੈਂ ਕਾਰ 'ਤੇ ਨਾ ਜਿੰਮ ਜਾਂਦਾ ਕਾਹਦੇ ਵਾਸਤੇ ਜਾਂਦਾ ਸਾਈਕਲ ਚਲਾਉਣ ਵਾਸਤੇ ਅਤੇ ਜੇ ਉੱਦਾਂ ਸਾਈਕਲ ਚਲਾ ਮਾਰ ਲਓ ਨੇੜੇ ਕਿਤੇ ਆਉਣਾ ਜਾਣਾ ਆ ਗੱਡੀ ਨੂੰ ਹਰ ਵੇਲੇ ਸਲਫ ਮਾਰ ਕੇ ਨਾ ਪੋਲਿਊਸ਼ਨ ਕਰੋ ਜਾਂ ਮਤਲਬ ਕਿ ਤੁਸੀਂ ਕਿਤੇ 5-10 ਕਿਲੋਮੀਟਰ ਦੇ ਏਰੀਏ ਜਾਣਾ ਸਾਈਕਲ 'ਤੇ ਚੱਲ ਜਾਓ ਨਾਲੇ ਤੁਹਾਡੀ ਐਕਸਰਸਾਈਜ਼ ਹੋਜੂਗੀ ਨਾਲੇ ਪੋਲਿਊਸ਼ਨ ਤੋਂ ਬਚਾਅ ਹੋਊਗਾ ਠੀਕ ਆ ਕਿਤੇ ਤੁਸੀਂ ਜ਼ਿਆਦਾ ਹੀ ਦੂਰ ਜਾਣਾ ਜਾਂ ਗੱਡੀ ਤੋਂ ਬਗੈਰ ਸਰਦਾ ਨਹੀਂ ਜਾਂ ਕਿੱਦਾਂ ਉਹ ਵੱਖਰੀ ਗੱਲ ਹੈ ਪਰ ਕੀ ਅੱਜ ਕੱਲ੍ਹ ਦੇ ਲੋਕ ਸੋਚ ਰਹੇ ਨੇ ਇਹਨਾਂ ਗੱਲਾਂ ਬਾਰੇ ਅਤੇ ਕਾਢਾਂ ਕੱਢਣ 'ਤੇ ਲੱਗੇ ਹੋਏ ਨੇ ਉਹਨਾਂ ਦੇ ਨੁਕਸਾਨ ਕਿੰਨੇ ਨੇ ਉਹ ਇਹਨੂੰ ਕੋਈ ਨਹੀਂ ਪਤਾ ਕੀ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਕੋਈ ਏਦਾਂ ਦਾ ਏਸੀ ਚੱਲਦਾ ਵੇਖ ਕੇ ਦਿਮਾਗ 'ਚ ਆਇਆ ਹਾਂ ਮਾਣਵੇ ਜ਼ਰੂਰ ਆ ਹੁਣ ਮੈਂ ਗੱਲ ਕੀਤੀ ਹੈ ਤੇ ਚੇਤਾ ਆਉਂਦਾ ਧਿਆਨ 'ਚ ਆਉਂਦਾ ਹੈ ਪਰ ਗੋਰੇ ਆ ਨਾ ਜਿਹੜੇ ਗੋਰੇ ਹੁਣ ਏਸੀ ਦੀ ਗੱਲ ਮੈਂ ਦੱਸ ਦੇਵਾਂ ਜੀ ਇੱਕ ਏਸੀ ਜਿੰਨਾ ਪੋਲਿਊਸ਼ਨ ਕਰਦਾ ਨਾ ਇੱਕ ਏਸੀ ਜਿੰਨਾ ਪੋਲਿਊਸ਼ਨ ਕਰਦਾ ਆ ਸਾਡੇ ਲੱਗਾ ਏਸੀ ਬਹੁਤ ਘੱਟ ਚਲਾਈਦਾ ਅਸੀਂ ਕਿਤੇ ਜ਼ਿਆਦਾ ਲੋੜ ਹੋਵੇ ਅਤੇ ਥੋੜ੍ਹਾ ਕੁ ਚਿਰ ਕੁਝ ਘੰਟੇ ਚਲਾਈਦਾ ਨਹੀਂ ਤਾਂ ਠੀਕ ਆ ਘਰ ਦੇ ਵਿੱਚ ਕੋਸ਼ਿਸ਼ ਕਰੀਦੀ ਆ ਵੀ ਚਲੋ ਉੱਦਾਂ ਹੀ ਠੀਕ ਆ ਪੱਖਾ ਵੀ ਨਹੀਂ ਲਾਈਦਾ ਆਪਾਂ ਜਿੰਨਾ ਟਾਈਮ ਗੁਜ਼ਾਰਾ ਹੋਵੇ ਇੱਕ ਏਸੀ ਜਿੰਨਾ ਪੋਲਿਊਸ਼ਨ ਕਰਦਾ ਨਾ ਇੰਨਾ ਉਸ ਇੱਕ ਏਸੀ ਦੇ ਪੋਲਿਊਸ਼ਨ ਨੂੰ ਰੋਕਣ ਦੇ ਲਈ ਘੱਟੋ ਘੱਟ 10 ਰੁੱਖ ਚਾਹੀਦੇ ਨੇ 10 ਰੁੱਖ ਇੱਕ ਏਸੀ ਦੇ ਪੋਲਿਊਸ਼ਨ ਨੂੰ ਕਵਰ ਕਰਨ ਵਾਸਤੇ ਚਾਹੀਦੇ ਨੇ ਬਹੁਤ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ ਕਿਉਂਕਿ ਅਗਲੇ ਨੂੰ ਪਤਾ ਵੀ ਸੁੱਖ ਜਿਹਨੇ ਦਿੱਤਾ ਉਹਦਾ ਨਾਂ ਤੇ ਪਤਾ ਹੋਵੇ ਪਰ ਵੇਖੋ ਜਿਹੜਾ ਜਿਹੜੇ ਗੋਰਿਆਂ ਦੇ ਬੱਚੇ ਹੋਣਗੇ ਪੜ੍ਹੇ ਲਿਖਿਆਂ ਨੂੰ ਤੇ ਸਾਰਿਆਂ ਨੂੰ ਪਤਾ ਹੁੰਦਾ ਜਿਹੜੇ ਬੱਚੇ ਪੜ੍ਹਦੇ ਲਿਖਦੇ ਆ ਨਾ ਜਿਹਨਾਂ ਨੂੰ ਪੜ੍ਹਾਈ ਕਰਦੇ ਆ ਇਹਨਾਂ ਨੂੰ ਪਤਾ ਹੁੰਦਾ
किन्ने बंदियां दे दिमाग च आ गया, कईयां ने बोलिया कईयां ने नहीं बोलिया, कई संगदे नहीं बोलदे पर दिमाग च ते नाम हुंदा कईयां दे। इहो जे बंदे जिन्हां ने इदां दा काम कीता किवें काढ कढ़ी सदियां तक, इहो जे बंदियां नूं याद कीता जाणा, इह काम याद रहना। जिस बंदे ने कदे फोन की काढ कढ़ी होनी, ठीक है नुकसान भी हुंदा होणा, कई चीजा का मिसयूज भी बंदा करता, फोना का भी मिसयूज करते हैं आप, हो जाता, पर पॉइंट यह है भी वो किन्ना सौखा करता यार, कितनी बढ़िया गल हुई। मिसयूज तो लोग हरेक चीज का ही करते हैं ना, मिसयूज तो हर चीज की होनी, जे कही अज मिसयूज हो रही पुरानिया कढ़ा सी उदो भी मिसयूज करते बंदे, एना मतलब यह नहीं कि बंदे चंगा करना छड़ देंगे, करते हैं। इस करके उन्होंने सदा याद किया जाना, सच्चा अमर सच्ची बादशाही सच्चे सेती रखते, पढ़ो पढ़ो सच्चा अमर सच्ची पातशाही सच्चे सेती रखते। मैं सच्चा कुदरत विच वसया मनदा जी, सच्चे नाल जुड़े हुए ने, जिहड़े कुदरत नाल जुड़े हुए ने, सच्चा कुदरत विच वसदा है, कुदरत दे विच बलिहारी कुदरत वसया, वह कुदरत नूं जाण के सब सारियां काढ़ां कढ़ रहे है, असीं उहनूं सच्चा मनदे हां। कुदरत का जिन्ना बेड़ा गर्क काढ़ा ने किया, इन्ना मेरा ख्याल होर किसी ने नहीं किया होना, जिन्ना बेड़ा गर्क कुदरत का काढ़ा ने किया। सच्चे रंगे हुए है, रत्ते हुए है, हां जी। सच्चा सुख सच्ची वडियाई जिस किसे दिन जाते, वो सच्चे सुख दे सच्ची वडियाई दे हकदार है, ते जिस कुदरत नाल ओह प्यार करदे है वो कुदरत उहनां नाल भी प्यार करदी, जिस किसे दिन जाते वो रब भी उहनां नूं जाणदा, वो भी दयाल है उहनां उत्ते, जे वह प्यार करदे है ते वह कुदरत भी किसे दा हक नहीं रखदी, वह भी निरवैर है। ये कहिंदा जी कुदरत निरवैर है, आ जदों भुचाल आउंदा आ किन्ने लोकी मरदे आ, वह कुदरत दी एक एक्टिविटी आ, जदों धरती हिलदी है, जदों कदे मीह वध पै जांदा हड़ आ जांदा आ, किन्नी दुनिया मरदी आ, किन्ने लोकां दे घर उजड़ जांदे आ, किन्ना कुछ हो जांदा, कुदरत निरवैर है। अग दा पानी दे नाल वैर है कि वह निरवैर है, सो कई बार जंगलों के कुदरती अग लग जाती है, इसे दो तीन बार कैलीफोर्निया के कुदरती अग भी लगी सी, करोड़ों डालर का नुकसान होया अपना कैलीफोर्निया का, कि कुदरत निरवैर है, पता नहीं किन्निया के घर सड़ गए तो किन्ने घरों बेघर हो गए, शैल्टर के रह रहे हैं, जदों कुदरती अगां भी लगदियां आ, जदों आ टर्नेडो आता है, एक कुदरत की किरिया आते हैं अमेरिका के टर्नेडो, घर के घर तो गड्डिया दियाँ गड्डिया सब कुछ चौके लै जाते, कि नुकसान हों, पता नहीं मेरा ख्याल एदों वड्डा बेवकूफ बंदा मैं तो नहीं अज तक वेख्या, तो यू सिख जेड़े आ हीरो बनाई बैठे आ, भी ये पता नहीं किड्डा तगड़ा प्रचार किया। हर जन के पीसन पीस कमावा, एहो जे जेड़े तेरे प्यारे है उन्हां लई मैं पखा चलना, पखा फेरी पानी धोवा ते चक्कियां भी पीआं एहो जे वास्ते, हर जन के पीसन पीस कमावा, ए सत्कार कहण दी कहण च गन्ना, ते हुण तू चक्की पीणी है ना, हुण पानी धोण दी लोड़ पैंदी है, पखा ना पखा झलण दी लोड़ पैंदी है, ਇਹ ਸਤਿਕਾਰ ਰਿਸਪੈਕਟ ਕਰੀਏ ਕਿੰਨਾ ਦੀ, ਇਹੋ ਜਿਹਿਆਂ ਦੀ ਜਿਹੜੇ ਪਰਉਪਕਾਰ, ਇਹੋ ਜਿਹਿਆਂ ਦੀ ਜਿਨ੍ਹਾਂ ਨੇ ਕੁਛ ਕੁਦਰਤ ਨਾਲ ਪਿਆਰ ਕਰ। ਇਹ ਕਹਿੰਦਾ ਜੀ ਪਾਣੀ ਢੋਣ ਦੀ ਵੀ ਨਹੀਂ ਲੋੜ ਪੈਂਦੀ, ਚੱਕੀਆਂ ਪੀਣ ਦੀ ਵੀ ਨਹੀਂ ਲੋੜ ਪੈਂਦੀ, ਉਹ ਜਦੋਂ ਹੁਣ ਮਤਲਬ ਕਿ ਠੀਕ ਆ, ਚੱਕੀਆਂ ਤੁਸੀਂ ਵੇਖੀਆਂ ਹੀ ਹੋਣੀਆਂ ਪੰਜਾਬੀਆਂ ਨੇ, ਜਦੋਂ ਚੱਕੀ ਚੱਲਦੀ ਆ, ਮੰਨ ਲਓ ਵੀ ਬਿਜਲੀ ਨਾਲ ਚੱਲੀ ਜਾਂਦੀ ਜਾਂ ਹੋਰ ਕਿਸੇ ਸਾਧਨ ਨਾਲ ਵੀ ਤੁਸੀਂ ਉਹਨੂੰ ਚਲਾ ਸਕਦੇ ਆ, ਅਤੇ ਕੀ ਉਹਦੇ ਦਾਣੇ ਨਹੀਂ ਪਾਉਣੇ ਪੈਂਦੇ, ਆਪੇ ਚੱਲੀ ਜਾਂਦੀ ਹੈ, ਉਹਨੂੰ ਕਈ ਵਾਰੀ ਚੱਕੀ ਨੂੰ ਸਾਫ਼ ਨਹੀਂ ਕਰਨਾ ਪੈਂਦਾ, ਉਹਨੂੰ ਟੱਕ ਨਹੀਂ ਲਾਉਣੇ ਪੈਂਦੇ ਜਾਂ ਹੋਰ ਕੰਮ ਨਹੀਂ ਕਰਨੇ ਪੈਂਦੇ, ਵੀ ਇਹ ਚੱਕੀ ਆਟਾ ਠੀਕ ਪੀਂਦੀ ਰਹੇ, ਆਪੇ ਚੱਲੀ ਜਾਂਦੀਆਂ, ਫਿਰ ਪਾਣੀ ਢੋਣ ਦੀ ਨਹੀਂ ਲੋੜ ਪੈਂਦੀ। ਆ ਅਮੈਰੀਕਾ 'ਚ ਸਾਰੇ ਕਿਤੇ ਟਰੱਕਾਂ ਵਾਲੇ ਪਾਣੀਓ ਹੀ ਢੋਂਦੇ ਫਿਰਦੇ ਨੇ, ਕਈ
ਇਧਰੋਂ ਪਾਣੀ ਚੱਕਿਆ ਉਧਰਲੀ ਸਟੇਟ ਨੂੰ ਲੈ ਜਾ, ਉਧਰੋਂ ਪਾਣੀ ਚੱਕਿਆ ਉਧਰਲੇ ਸਟੋਰ ਨੂੰ ਲੈ ਜਾ, ਇਸੇ ਘਰਾਂ 'ਚ ਵੀ ਪਾਣੀ ਢੋ ਕੇ ਹੀ ਲਿਆਈਦਾ ਪੀਣ ਵਾਲਾ। ਹਾਂਜੀ, ਦੂਜਾ ਪਾਣੀ ਜੇ ਪੀਂਦੇ ਹਾਂ ਤਾਂ ਅਸੀਂ ਬਿਮਾਰ ਹੁੰਦੇ ਹਾਂ, ਕਈ ਕੁਝ ਹੁੰਦਾ ਆ, ਠੀਕ ਆ। ਕਈਆਂ ਦੇ ਘਰੇ ਕਿਸੇ ਦੇ ਜਿਨ੍ਹਾਂ ਦੇ ਘਰੇ ਪਾਣੀ ਦਾ ਲੈਵਲ ਠੀਕ ਆ, ਵੀ ਸਾਫ਼ ਆ, ਤੁਸੀਂ ਪੀ ਸਕਦੇ ਆ, ਫਿਲਟਰ ਫੁਲਟਰ ਲਾ ਕੇ ਹੋਊਗਾ, ਪਰ ਹਜੇ ਵੀ ਦੁਨੀਆਂ ਦੇ ਵਿੱਚ ਬੜੀਆਂ ਥਾਵਾਂ 'ਤੇ ਤੁਹਾਨੂੰ ਪਾਣੀ ਢੋਣਾ ਪੈਂਦਾ ਆ। ਜਿਨ੍ਹਾਂ ਨੇ ਆਲੇ ਦੁਆਲੇ ਨੂੰ ਵੇਖ ਕੇ ਆਪਣੀ ਜ਼ਿੰਦਗੀ ਵਿੱਚ ਆਪ ਦੁੱਖ ਝੱਲੇ ਪਰ ਕੁਛ ਚੰਗਾ ਕੀਤਾ, ਮਿਹਨਤ ਕੀਤੀ, ਆਲਾ ਦੁਆਲਾ ਸਵਾਰਨ ਦੀ ਟਰਾਈ ਕੀਤੀ, ਉਹਨਾਂ ਤੋਂ ਬਲਿਹਾਰੇ ਜਾਈਏ। ਨਾਨਕ ਕੀ ਪ੍ਰਭ ਪਾਸ ਬੇਨਤੀ ਮੇਰੀ ਆ, ਰੱਬਾ ਮੇਰੀ ਤੇਰੇ ਅੱਗੇ ਬੇਨਤੀ ਹੈ, ਤੇਰੇ ਜਨ ਦੇਖਣ ਪਾਵਾਂ, ਇਹੋ ਜਿਹਾ ਦੇ ਮੈਨੂੰ ਦਰਸ਼ਨ ਹੋਣ, ਮੇਲ ਹੋਵੇ। ਫਿਰ ਸੁਣੋ ਭਗਤੀਆਂ ਦੋਨੇ ਇਕੱਠੇ, ਪੱਖਾਂ ਫੇਰੀ ਪਾਣੀ ਪਾਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ, ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾਂ। ਪੱਖਾਂ ਫੇਰਾਂ ਤੇ ਪਾਣੀ ਧੋਵਾਂ, ਰੱਬਾ ਤੇਰੇ ਪਿਆਰਿਆਂ ਦਾ, ਇਹੋ ਜਿਹੇ ਜਿਹੜੇ ਪਿਆਰੇ ਆ ਤੇਰੇ, ਮੈਂ ਉਹਨਾਂ ਦੀ ਪੱਖਾਂ ਚੱਲਾਂ, ਮੈਂ ਉਹਨਾਂ ਦੇ ਵਾਸਤੇ ਸੇਵਾ ਲਈ ਮੈਂ ਤਿਆਰ ਹੋਵਾਂ। ਕਿੰਨਾ ਲਈ? ਜਿਨ੍ਹਾਂ ਨੇ ਸਮਾਜ ਵਿੱਚ ਆ ਕੇ ਕੁਛ, ਚਲੋ ਖੈਰ ਇਹਨੇ ਇਹੀ ਕੰਮ ਚੱਲਣਾ, ਬੜਾ ਲੰਮਾ ਦੀਵਾਨ ਮੈਂ ਤੇ ਫਿਰ ਵੀ ਚਲੋ 10-15 ਮਿੰਟ ਦਾ ਵਿੱਚੋਂ ਕੱਢਿਆ ਸੀਗਾ, ਤੇ ਸਾਰੇ 'ਚ ਇਹਨੇ ਇਹੀ ਜ਼ੋਰ ਲਾਈ ਜਾਣਾ ਵੀ ਉਹ ਨੇ ਜੀ ਜਾਣ ਜਿਹੜੇ ਕਾਢਾਂ ਕੱਢਣ ਵਾਲੇ ਨੇ। ਉਹ ਕਾਢਾਂ ਜਿਹੜੇ ਕੱਢਦੇ ਨੇ ਨਾ, ਉਹ ਫਰੀ ਨਹੀਂ ਕੱਢਦੇ, ਉਹ ਆਪਣੇ ਰੁਜ਼ਗਾਰ ਲਈ। ਜਿਹੜਾ ਹੁਣ ਮੰਨ ਲਓ ਵੀ ਕਿਸੇ ਨੇ ਫੋਨ ਦੀ ਕਾਢ ਕੱਢੀ ਆ, ਕੀ ਫੋਨ ਫਰੀ ਮਿਲਦਾ? ਹੁਣ ਆਈਫੋਨ ਜਿਹੜਾ $50 ਉਹਦੀ ਕੋਸਟ ਲੱਗਦੀ ਆ ਜੀ ਬਣਨ ਨੂੰ, ਅਤੇ ਇਸੇ ਵਿਕਦਾ ਕਿੰਨੇ ਦਾ ਆਣ ਕੇ? $1000 ਦਾ, $1000 ਤੱਕ ਪ੍ਰਾਈਜ਼ ਹੋ ਚੁੱਕੀ ਆ ਆਈਫੋਨ ਦੀ, ਅਤੇ ਆਈਫੋਨ ਬਣਾਉਣ ਨੂੰ ਸਿਰਫ $50 ਕੋਸਟ ਹੁੰਦੀ ਹੈ, ਠੀਕ ਆ ਜੀ। ਹੁਣ ਮੰਨ ਲਓ ਵੀ ਆਈਫੋਨ ਇੱਥੇ ਆਇਆ, ਖਰਚਾ ਹੋਇਆ, ਉੱਥੋਂ ਬਣ ਕੇ ਇੱਥੇ ਕੰਪਨੀਆਂ ਵਾਲੇ ਜਿਹੜੇ ਡਿਜ਼ਾਇਨ ਕਰਦੇ ਆ ਉਹਨੂੰ ਵੀ ਪੇ ਕਰਨਾ, ਜਿਹੜੇ ਸਟੋਰਾਂ 'ਤੇ ਵੇਚਣ ਡਏ ਆ ਉਹਨਾਂ ਨੂੰ ਵੀ ਪੇ ਕਰਨਾ, ਪਾ ਲਾ ਕੇ ਤੁਸੀਂ ਖਰਚੇ ਲਾ ਲਓ, ਵੱਧ ਵੱਧ 250 ਦਾ ਵੇਚ ਦਿਓ ਉਹਨੂੰ, 250 ਦਾ ਨਹੀਂ ਤੁਸੀਂ 300 ਦਾ ਵੇਚ ਦਿਓ, ਸਾਰੇ ਖਰਚੇ ਜਿਹੜੇ ਤੁਹਾਡੇ ਕਵਰ ਹੋ ਜਾਣ, ਅਤੇ ਉਹ ਵੇਚਦਾ ਜੀ $1000 ਦਾ। ਕੰਪਨੀਆਂ ਆਪਣੇ ਬੈਨੀਫਿਟ ਲਈ ਇੱਦਾਂ ਦੇ ਕੰਮ ਕਰਦੇ ਆ, ਜਿਹੜੇ ਕਾਢਾਂ ਕੱਢਦੇ ਆ ਆਪਣੇ ਆਨੰਦ ਲੈਣ ਨੂੰ। ਕਰੋੜਾਂ ਰੁਪਈਏ ਜਿਹੜੇ ਪਿੱਛੇ ਜੇ ਲੇਖ ਆਇਆ ਸੀਗਾ ਵੀ ਜਿਹੜਾ ਦੁਨੀਆਂ ਦਾ ਸਭ ਤੋਂ ਵੱਧ ਪੈਸਾ ਆ ਨਾ, ਉਹ ਚੰਦ ਬੰਦਿਆਂ ਦੇ ਕੋਲ ਹੈ ਅਤੇ ਬਾਕੀ ਦੁਨੀਆਂ ਗਰੀਬ ਹੋਈ ਬੈਠੀ ਹੈ। ਅਤੇ ਜਿਹੜੀ ਕਾਢ ਨਿਕਲਦੀ ਆ ਉਹ ਅੱਜ ਨਿਕਲੀ ਆ, ਬੜਾ ਕੁਝ ਆ ਜਿਹੜਾ ਇੱਕੋ ਵਾਰੀ ਫੋਨ ਦੇ ਵਿੱਚ ਪਾ ਸਕਦੇ ਆ ਵੀ ਆਉਣ ਵਾਲੇ 5 ਸਾਲਾਂ ਤੱਕ ਅਸੀਂ, ਮੈਂ ਇਲੈਕਟ੍ਰੋਨਿਕਸ ਦਾ ਸਾਰਾ ਕੁਝ ਜਾਣਦਾ, ਮੈਨੂੰ ਪਤਾ, ਮੈਂ ਕੀਤੀ ਸਟੱਡੀ, ਕੰਮ ਵੀ ਕੀਤਾ, ਬੜਾ ਕੁਝ ਜਿਹੜਾ ਇਹਨਾਂ ਦੇ ਵਿੱਚ ਇੱਕੋ ਵਾਰੀ ਪਾਇਆ ਜਾ ਸਕਦਾ। ਮੁੜ ਕੇ ਆਉਣ ਵਾਲੇ 5 ਸਾਲ ਨਵਾਂ ਫੋਨ ਕੱਢਣ ਦੀ ਲੋੜ ਨਹੀਂ, ਉਹ ਨਵੀਂ ਟੈਕਨੋਲੋਜੀ ਦੀ ਉਹਨਾਂ ਚਿਰ ਲੋੜ ਨਹੀਂ, ਜੇ ਗੁਜ਼ਾਰੇ ਵਾਸਤੇ ਵੀ ਆਪਾਂ ਮਤਲਬ ਕਿ ਇਹਨਾਂ ਨੂੰ ਵਰਤਣਾ। ਪਰ ਇਹ ਕੀ ਕਰਦੇ ਆ, ਆਏ ਸਾਲ ਨਵੇਂ ਫੋਨ ਕੱਢਦੇ ਆ, ਬਸ ਮਾੜੀ ਜਿਹੀ ਚੇਂਜ ਕਰਕੇ, ਅਤੇ ਲੋਕਾਂ 'ਚ ਕਰੇਜ਼ ਆ ਜੀ, ਉਹ ਨਵਾਂ ਫੋਨ ਆ ਗਿਆ ਜੀ, ਫਿਰ ਫੋਨ ਦੀ ਮਨਿਆਦ ਇੱਦਾਂ ਦੀ ਬਣੀ ਹੋਈ ਆ ਵੀ ਸਾਲ ਨਹੀਂ 2 ਸਾਲ ਚੱਲ ਜੂਗਾ, ਅਤੇ ਪੁਰਾਣੇ ਜਿਹੜੇ ਫੋਨ ਸੀਗੇ ਉਹ ਕਈ ਕਈ ਸਾਲ ਵੀ ਚੱਲ ਜਾਂਦੇ ਸੀਗੇ। ਇਹੀ ਕੁਝ ਅੱਜ ਕੱਲ੍ਹ ਜਿਵੇਂ ਹੁਣ ਮੰਨ ਲਓ ਪੁਰਾਣਾ ਪੀਟਰ ਬੈਲਟ ਟਰੱਕ ਸੀਗਾ, ਉਹ ਵਧੀਆ ਲੌਂਗ ਟਾਈਮ ਲੰਮਾ ਚੱਲਦਾ ਸੀਗਾ, ਜਿਹੜੇ ਜਿਨ੍ਹਾਂ ਨੇ ਕੋਲੇ ਉਹ ਹੈਗਾ ਸੀਗਾ, ਮੇਰੇ ਵੀ ਫਰੈਂਡ ਕੋਲੇ ਹੈਗਾ, ਮੈਨੂੰ ਤਾਂ ਪਤਾ ਆ। ਅਤੇ ਹੁਣ ਜਿਹੜਾ ਉਹ ਕੱਢ ਰਹੇ ਨੇ ਉਹਦੇ 'ਚ ਇੱਦਾਂ ਦੇ ਕੰਮ ਕਰ ਦਿੱਤੇ ਨੇ ਵੀ ਬਸ ਉਹ ਰਿਪੇਅਰ ਵੱਲ ਤੁਰਿਆ ਹੀ ਰਹੇ, ਰਿਪੇਅਰ ਵੱਲ ਤੁਰਿਆ ਹੀ ਰਹੇ। ਇਹ ਜਿਹੜੇ ਕਾਢਾਂ ਕੱਢਦੇ ਨਾ, ਜੇ ਇਹ ਇੱਦਾਂ ਦੇ ਕੰਮ ਕਰਦੇ, ਆਪਣਾ ਇੱਕ ਬਿਜ਼ਨਸ ਚਲਾਉਂਦੇ ਨੇ। ਮੈਂ ਡਾਕਟਰਾਂ ਦੇ ਇੱਕ ਵਾਰੀ ਗੱਲ ਸੁਣਾ ਦਿੰਦਾ, ਚਲੋ ਡਾਕਟਰ ਮੇਰਾ ਇੱਕ ਫਰੈਂਡ ਸੀਗਾ, ਕਈ ਡਾਕਟਰ ਚੰਗੇ ਵੀ ਹੁੰਦੇ ਆ, ਕਈਆਂ ਨੂੰ ਸਿਰਫ ਪੈਸੇ ਕਮਾਉਣ ਤੱਕ ਮਤਲਬ ਆ, ਕਿਡਨੀਆਂ ਵੀ ਕੱਢ ਲੈਂਦੇ, ਤੁਹਾਨੂੰ ਪਤਾ ਆ। ਅਤੇ ਉਹ ਮੈਂ ਸਿਰਫ ਅਖੀਰਲੇ ਟਾਈਮ 'ਤੇ ਉਹਦੇ ਕੋਲ ਗਿਆ ਸੀਗਾ, ਉਹ ਕਹਿੰਦਾ ਵੀ ਚਲੋ ਮੈਨੂੰ ਕੰਮ ਸੀ ਵੀ 1:00 ਵਜੇ ਆ ਜਾਈ, ਅਤੇ ਜਦੋਂ ਉਹਨਾਂ ਨੇ ਬੰਦ ਕਰਨਾ ਸੀ, ਮੈਂ ਸੀ ਉੱਥੇ, ਉਹ ਡਾਕਟਰ ਸੀ ਅਤੇ 2-3 ਡਾਕਟਰ ਹੋਰ ਸੀਗੇ, ਅਤੇ ਉਹ ਕੁਦਰਤੀ ਉਹ ਕੋਈ ਗੱਲ ਪੁੱਛਣ ਉੱਧਰ ਨੂੰ ਗਏ, ਅਤੇ ਉਹ ਮੈਂ ਵੀ ਨਾਲ ਸੀਗਾ, ਉਹ 2 ਡਾਕਟਰ ਹੱਸ ਕੇ ਗੱਲਾਂ ਕਰਨ ਡਏ ਸੀ। ਇੱਕ ਬੁੜੀ ਕੋਈ ਆਈ ਹੋਊਗੀ, ਵਿਚਾਰੀ ਦੇ ਪੇਟ 'ਚ ਜ਼ਿਆਦਾ ਪ੍ਰੋਬਲਮ ਸੀਗੀ, ਉਹ ਜਦੋਂ ਮੈਂ ਜਾ ਰਿਹਾ ਸੀ ਉਦੋਂ ਬਾਹਰ ਨਿਕਲੀ, ਅਤੇ ਕਾਫੀ ਉਹਦੀ ਸ਼ਕਲ ਵੇਖ ਕੇ ਲੱਗਦਾ ਸੀ ਵੀ ਕਾਫੀ ਬੁਰੀ ਹਾਲਤ ਹੈ ਇਹਦੀ। ਉਹ ਡਾਕਟਰ ਨਾਲ ਦੋਵੇਂ ਹੱਸਣ ਡਏ ਸੀਗੇ ਉਹਦੀਆਂ ਗੱਲਾਂ ਕਰ ਕਰਕੇ,
ਵੀ ਇਹਨਾਂ ਨੂੰ ਸਿਰਫ ਠੀਕ ਆ ਜਦੋਂ ਪੇਸ਼ੈਂਟ ਆਇਆ ਦਵਾਈਆਂ ਲਿਖਦੇ ਹਾਂ ਜੇ ਵੋ ਫਿਰ ਦਵਾਈਆਂ ਦੀ ਜੇ ਆਪਾਂ ਗੱਲ ਕਰ ਲਈਏ ਕਈ ਦਵਾਈਆਂ ਇੰਨੀਆਂ ਮਾੜੀਆਂ ਨੇ ਇਸੇ ਮਸ਼ਹੂਰੀ ਆਉਂਦੀ ਹੁੰਦੀ ਆ ਟੀ ਵੀ ਦੇ ਉੱਤੇ ਵੀ ਉਹ ਜਿਹੜੀ ਦਵਾਈ ਆ ਜੇ ਜਦੋਂ ਤੁਹਾਨੂੰ ਐਕਸੀਡੈਂਟ ਹੋ ਜਾਵੇ ਜਾਂ ਕੁਝ ਕਈ ਵਾਰੀ ਉਹ ਤੁਹਾਨੂੰ ਦਵਾਈ ਲੱਗ ਜਾਂਦੀ ਆ ਅਤੇ ਉਹ ਦਵਾਈ ਨੂੰ ਦੁਬਾਰੇ ਲੈਣ ਦੇ ਲਈ ਕਈ ਲੋਕ ਪਤਾ ਕੀ ਕਰਦੇ ਆ ਡਾਕਟਰ ਨੂੰ ਕਹਿੰਦੇ ਸਾਨੂੰ ਦਵਾਈ ਹੋਰ ਦਿਉ ਉਹਦੇ 'ਚ ਨਸ਼ਾ ਇਹੋ ਜਿਹਾ ਅਤੇ ਜਦੋਂ ਨਹੀਂ ਦਿੰਦੇ ਫਿਰ ਉਹ ਕੀ ਕਰਦੇ ਆ ਕਈ ਕਰੇਜ਼ੀ ਬੰਦੇ ਆਪਣਾ ਐਕਸੀਡੈਂਟ ਜਾਣ ਬੁੱਝ ਕੇ ਕਰਦੇ ਆ ਮੈਨੂੰ ਉਹ ਦਵਾਈ ਫਿਰ ਸ਼ੁਰੂ ਹੋ ਜਾਵੇ ਕਈ ਜਾਣ ਕੇ ਘਰੇ ਕੋਈ ਥੌੜੀ ਜਾਂ ਇੱਦਾਂ ਦੀ ਚੀਜ਼ ਕੋਈ ਚੱਕ ਕੇ ਆਪਣੇ ਪੈਰ 'ਤੇ ਮਾਰ ਲਈ ਜਾਂ ਹੱਥ 'ਤੇ ਤੋੜ ਲੈਂਦੇ ਆ ਕੋਈ ਹੱਡੀ ਹੁੱਡੀ ਵੀ ਮੈਨੂੰ ਉਹ ਦਵਾਈ ਫਿਰ ਚਾਹੀਦੀ ਆ ਕਈ ਦਵਾਈਆਂ ਦੇ ਇੱਡੇ ਭੈੜੇ ਰਿਐਕਸ਼ਨ ਆ ਮੇਰਾ ਐਕਸੀਡੈਂਟ ਹੋਇਆ ਸੀ ਮੈਨੂੰ ਇੱਕ ਦਵਾਈ ਡਾਕਟਰ ਨੇ ਦਵਾਈਆਂ 'ਤੇ ਕਾਫੀ ਲਿਖੀਆਂ ਸੀਗੀਆਂ ਕੁਝ ਮਹੀਨਾ ਕੁ ਖਾਣੀ ਸੀ ਕੋਈ 2 ਮਹੀਨੇ ਖਾਣੀਆਂ ਸੀ ਇੱਕ ਦਵਾਈ ਉਹਨੇ ਸਾਲ ਵਾਸਤੇ ਲਿਖ ਦਿੱਤੀ ਅਜੇ ਮੈਨੂੰ ਹਫ਼ਤਾ ਕੁ ਹੋਇਆ ਸੀ ਖਾਂਦੇ ਨੂੰ ਅਤੇ ਇੰਨੀ ਬੁਰੀ ਹਾਲਤ ਹੁੰਦੀ ਸੀ ਉਹ ਦਵਾਈਆਂ ਦੇ ਨਾਲ ਉਹ ਉਦੋਂ ਚੰਗਾ ਤਾਂ ਇਹ ਆ ਵੀ ਪੇਨ ਬੰਦਾ ਝੱਲ ਲਵੇ ਕਿਸੇ ਤਰੀਕੇ ਹਾਂਜੀ ਅਤੇ ਮੈਂ ਮੁੜ ਕੇ ਝੱਲਦਾ ਵੀ ਰਿਹਾ ਅਤੇ ਉਹ ਜਿਹੜੀ ਦਵਾਈ ਸੀ ਹਫ਼ਤੇ ਕੁ ਬਾਅਦ ਸੂਸਾਈਡਲ ਥਿੰਗਸ ਤੁਹਾਡੇ ਆਉਣ ਲੱਗ ਪੈਂਦੀਆਂ ਅਤੇ ਮੈਂ ਫਿਰ ਕਿਹਾ ਮੈਂ ਕਿਹਾ ਯਾਰ ਦਵਾਈਆਂ ਦੇ ਸਾਈਡ ਇਫੈਕਟ ਹੀ ਪੜ੍ਹੀਏ ਵੀ ਚੱਕਰ ਕੀ ਆ ਹੁਣ ਕੀ ਰਿਹਾ ਜਦੋਂ ਉਹ ਦਵਾਈ ਦੇ ਸਾਈਡ ਇਫੈਕਟ ਪੜ੍ਹੇ ਇੱਦਾਂ ਦੇ ਉਹਦੇ ਸਾਈਡ ਇਫੈਕਟ ਸੀਗੇ ਮਤਲਬ ਕਿ ਵੀ ਸੂਸਾਈਡਲ ਥਿੰਕ ਵੀ ਹੋਰ ਵੀ ਜੇ ਉਹ ਮੈਂ ਖਾਂਦਾ ਰਹਿੰਦਾ ਸਾਲ ਇੱਕ ਅਤੇ ਬਸ ਫਿਰ ਉਹ ਦਵਾਈ 'ਤੇ ਹੀ ਮੈਂ ਰਹਿ ਜਾਣਾ ਸੀ ਮੇਰਾ ਤਾਂ ਕੰਮ ਹੋ ਗਿਆ ਸੀ ਸ਼ਾਇਦ ਸਾਲ ਤੋਂ ਪਹਿਲਾਂ ਮਤਲਬ ਕਿ ਜਿਹੜਾ ਉਹ ਦਵਾਈ ਲੈਂਦਾ ਉਹ 'ਤੇ ਵੀ ਲਿਖਿਆ ਹੋਇਆ ਸੀ ਵੀ ਜਿਹਨੇ ਦਵਾਈ ਖਾਣੀ ਆ ਉਹ ਤੇਰੇ ਪਰਿਵਾਰ ਨੂੰ ਪਤਾ ਹੋਣਾ ਚਾਹੀਦਾ ਤੂੰ ਦਵਾਈ ਖਾ ਰਿਹਾ ਅਤੇ ਜੇ ਮਤਲਬ ਕਿ ਤੂੰ ਇੱਦਾਂ ਦੀ ਕੋਈ ਹਰਕਤ ਕਰਨ ਲੱਗੇ ਸੂਸਾਈਡ ਕਰਨ ਲੱਗੇ ਤੇਰਾ ਪਰਿਵਾਰ ਤੈਨੂੰ ਰੋਕੇ ਜਾਂ ਤੇਰੇ ਨਾਲ ਕੋਈ ਬੰਦਾ ਹੋਣਾ ਚਾਹੀਦਾ ਅਤੇ ਮੈਂ ਤਾਂ ਇੱਥੇ ਇਕੱਲਾ ਰਹਿੰਦਾ ਸੀਗਾ ਸੋ ਇਹੋ ਜਿਹੀਆਂ ਵੀ ਮਤਲਬ ਕਿ ਦਵਾਈਆਂ ਨੇ ਜਿਨ੍ਹਾਂ ਦੇ ਸਾਈਡ ਇਫੈਕਟ ਐਡੇ ਭੈੜੇ ਨੇ ਅਤੇ ਹੁਣ ਇੱਥੇ ਕੀ ਹੋ ਰਿਹਾ ਇਹ ਵਾਪਸ ਆ ਰਹੇ ਨੇ ਵਾਪਸ ਕੀ ਆ ਰਹੇ ਨੇ ਇੱਥੇ ਤੁਹਾਨੂੰ ਪਤਾ ਹੋਲਿਸਟਿਕ ਚੱਲ ਰਹੀ ਆ ਵੀ ਨੈਚੁਰਲ ਚੀਜ਼ਾਂ ਦੇ ਨਾਲ ਲੋਕਾਂ ਦਾ ਇਲਾਜ ਕੀਤਾ ਜਾਵੇ ਇੱਕ ਡਾਕਟਰ ਹੈ ਉਹ ਡਾਕਟਰ ਨੇ ਮਤਲਬ ਕਿ ਇੱਥੋਂ ਤੱਕ ਵੀ ਕਿਹਾ ਵੀ 9/11 ਹੋਇਆ ਅਮੈਰੀਕਾ 'ਤੇ ਹਮਲਾ ਹੋਇਆ ਕੁਝ ਬੰਦੇ ਮਰ ਗਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਰ ਫਿਰ ਵੀ ਜੇ ਆਪਾਂ ਕਹੀਏ ਵੀ 5,000 ਤੋਂ 10,000 ਤੋਂ ਗਿਣਤੀ ਤਾਂ ਚੱਲ ਗਈ ਸੀ ਅਤੇ ਕੋਈ ਐਡੀ ਗੱਲ ਨਹੀਂ ਅਤੇ ਉਹ ਕਹਿੰਦਾ ਅਮੈਰੀਕਾ ਦੇ ਵਿੱਚ ਆਏ ਸਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ 10,000 ਤੋਂ ਵੀ ਉੱਤੇ ਦੀ ਗਿਣਤੀ ਦੇ ਵਿੱਚ ਮਤਲਬ ਕਿ ਲੋਕ ਮਰ ਰਹੇ ਨੇ ਸਿਰਫ ਇਹ ਦਵਾਈਆਂ ਕਰਕੇ ਜਿਹੜੀਆਂ ਦਵਾਈਆਂ ਦੇ ਸਾਈਡ ਇਫੈਕਟ ਨੇ ਜਿਹਦੇ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਪਰ ਇੱਧਰ ਨੂੰ ਕੋਈ ਧਿਆਨ ਨਹੀਂ ਦੇ ਰਿਹਾ ਇੱਥੇ ਇੱਕ ਬਿਜ਼ਨਸ ਬਣਿਆ ਹੋਇਆ ਸਕੈਂਡਲ ਬਣੇ ਹੋਏ ਆ ਮੈਂ ਇੱਕ ਸਕੈਨ ਕਰਾਇਆ ਉਹ ਇੰਸ਼ੋਰੈਂਸ ਵਾਲਿਆਂ ਨੇ ਮੈਨੂੰ ਇੰਨਾ ਬਿੱਲ ਭੇਜ ਦਿੱਤਾ ਉਹ ਸਕੈਨ ਦਾ ਵੀ ਇੰਨੇ ਪਰਸੈਂਟ ਤੂੰ ਪੇ ਕਰਨਾ ਅਤੇ ਉਹ ਜਿਹੜਾ ਉਹ ਵੀ ਇੰਨਾ ਅਸੀਂ ਪੇ ਕਰ ਦਿੱਤਾ ਇੰਨੇ ਪਰਸੈਂਟ ਤੂੰ ਪੇ ਕਰਨਾ ਅਤੇ ਉਹ ਜਿਹੜਾ ਪਰਸੈਂਟੇਜ ਬਚੀ ਹੋਈ ਸੀ ਨਾ ਉਹ ਵੀ ਉਸ ਕੋਸਟ ਤੋਂ ਜ਼ਿਆਦਾ ਜੇ ਮੈਂ ਕੈਸ਼ ਕਰਾਉਂਦਾ ਅਤੇ ਮੈਂ ਕਈ ਥਾਵਾਂ 'ਤੇ ਕਾਲਾਂ ਕੀਤੀਆਂ ਇੱਕ ਮੈਨੂੰ ਕਹਿੰਦਾ ਜੀ ਉਹੀ ਸਕੈਨ ਅਸੀਂ $325 'ਚ ਕਰ ਦਾਂਗੇ ਬੇਰੀਏ ਕਾਲ ਕੀਤੀ ਉਹ ਕਹਿੰਦਾ 400 'ਚ ਕਰ ਦਾਂਗੇ ਪਰ ਇਸ ਨੂੰ ਜੇਵਾਲ ਕਾਲ ਕੀਤੀ ਉਹ ਕਹਿੰਦੇ ਅਸੀਂ 500 'ਚ ਕਰ ਦਾਂਗੇ ਸੋ ਸਭ ਤੋਂ ਸਸਤਾ ਮੈਨੂੰ ਇੱਧਰਲੇ ਏਰੀਏ 'ਚ ਲੱਭਿਆ ਵੀ ਅਸੀਂ 325 ਕੁ ਦੇ ਵਿੱਚ ਉਹੀ ਸਕੈਨ ਕਰ ਦੇਵਾਂਗੇ ਜਦੋਂ ਮੇਰਾ ਐਕਸੀਡੈਂਟ ਹੋਇਆ ਸੀਗਾ ਹਾਂਜੀ ਅਤੇ ਪਰ 325 ਤੋਂ ਜ਼ਿਆਦਾ ਪੈਸੇ ਮੈਨੂੰ ਇੰਸ਼ੋਰੈਂਸ ਵਾਲਿਆਂ ਨੇ ਬਣਾ ਕੇ ਭੇਜ ਦਿੱਤੇ ਸੀ ਉਹ ਕਿਉਂ ਜਦੋਂ ਡਾਕਟਰਾਂ ਨੇ ਇੰਸ਼ੋਰੈਂਸਾਂ ਰਾਹੀਂ ਪੈਸੇ ਲੈਣੇ ਆ ਉਹ ਜ਼ਿਆਦਾ ਪਾਉਂਦੇ ਆ ਇੱਥੇ ਇੱਕ ਸਕੈਂਡਲ ਚੱਲਦਾ ਸਿਰਫ ਡਾਕਟਰਾਂ ਦੇ ਕਰਕੇ ਹੀ ਅਮੈਰੀਕਾ ਦੇ ਵਿੱਚ ਮੈਡੀਕਲ ਫਰੀ ਨਹੀਂ ਹੋ ਰਿਹਾ ਡਾਕਟਰ ਨਹੀਂ ਚਾਹੁੰਦੇ ਮੈਡੀਕਲ ਫਰੀ ਹੋਵੇ ਦਿਹਾੜੀ ਦਾ ਇਹ ਕਈ ਡਾਕਟਰ ਜਿਹੜੇ ਆ $3,000-4,000 ਮਤਲਬ ਕਿ ਸਿਰਫ ਪੇਸ਼ੈਂਟਾਂ ਨੂੰ ਦਵਾਈਆਂ ਲਿਖਣ ਦਾ ਬਣਾ ਲੈਂਦੇ ਆ ਅਤੇ ਜਿਹੜਾ ਮੰਨ ਲਓ ਵੀ 3-2 ਹਜ਼ਾਰ ਵੀ ਘੱਟ ਤੋਂ ਘੱਟ ਤੁਸੀਂ ਲਾ ਲਓ ਹਫ਼ਤੇ ਦਾ ਆਪਣਾ 10,000 ਬਣਾਉਂਦਾ ਆ ਮਹੀਨੇ ਦਾ 40,000 ਬਣਾ ਰਿਹਾ ਆ ਅਤੇ ਜੇ ਸਾਰਾ ਕੁਝ ਗੌਰਮੈਂਟ ਦੇ ਅੰਡਰ ਆ ਜਾਵੇ ਜਾਂ ਟੈਕਸ ਦੇ ਅੰਡਰ ਆ ਜਾਵੇ ਜਿਵੇਂ ਕੈਨੇਡਾ ਦੇ ਵਿੱਚ ਆ ਜਾਂ ਹੋਰਨਾਂ ਦੇ ਵਿੱਚ ਫਿਰ ਇਹਨਾਂ ਨੂੰ ਤਨਖਾਹ ਮਿਲਣੀ ਆ ਕਿਸੇ ਨੂੰ 10,000 ਕਿਸੇ ਨੂੰ 15 ਜੇ ਕੋਈ ਸਪੈਸ਼ਲਿਸਟ ਹੈ 20 ਆ ਅਤੇ ਜਿਹੜੇ ਇੱਥੇ ਸਪੈਸ਼ਲਿਸਟ ਆ ਉਹ $00,00,000 ਬਣਾਈ ਜਾਂਦੇ ਆ ਸਾਲ ਦੇ ਹਾਂਜੀ ਇਹ ਕਹਿੰਦਾ ਜੀ ਵੀ ਉਹ ਲੋਕ ਬੜੇ ਜਿਹੜੇ ਆ ਮਤਲਬ ਕਿ ਫਾਇਦਾ ਕਰ ਰਹੇ ਨੇ ਭਲਾ ਕਰ ਰਹੇ ਨੇ ਜੀ ਠੀਕ ਆ ਡਾਕਟਰ ਕਿਸੇ ਹੱਦ ਤੱਕ ਤੁਹਾਡਾ ਭਲਾ ਫਾਇਦਾ ਕਰਦੇ ਨੇ ਪਰ ਉਹਨਾਂ ਦੇ ਜਿਹੜੇ ਨੁਕਸਾਨ ਨੇ ਇਹ ਕੰਟਰੀਆਂ ਮੁੜ ਰਹੀਆਂ ਨੇ ਹੋਲਿਸਟਿਕ ਵੱਲ ਨੂੰ ਵਾਪਸ ਜਾ ਰਹੀਆਂ ਨੇ ਜਿਵੇਂ ਆਪਾਂ ਕਹਿ ਲਈਏ ਵੀ ਇੰਡੀਆ ਦੇ ਵਿੱਚ ਵੈਦ ਹੁੰਦੇ ਸੀਗੇ ਵੀ ਇਹ ਕੰਮ ਡੇਂਜਰ ਆ ਇਹ ਕੰਮ ਖਰਾਬ ਆ ਹੋਮਿਓਪੈਥਿਕ ਵੱਲ ਨੂੰ ਮੁੜ ਰਹੇ ਨੇ ਹੋਰਨਾਂ ਚੀਜ਼ਾਂ ਵੱਲ ਨੂੰ ਮੁੜ ਰਹੇ ਨੇ ਪਰ ਇਹ ਹੁਣ ਮੈਂ ਉਹੀ ਗੱਲ ਕਹਾਂ ਵੀ 8ਵੀਂ ਫੇਲ ਆ ਕੀ ਬੰਦਾ ਇਹਨੂੰ ਕਵੇ
ਸੋ ਇਹੀ ਕੁਝ ਇਹਨੇ ਗੱਲਾਂ ਕਰੀ ਜਾਣੀਆਂ ਸਾਰੇ ਦੀਵਾਨ ਦੇ ਵਿੱਚ ਤੇ ਅਖੀਰ ਤੇ ਵੀ ਆ ਸੁਣਿਓ ਕਈਆਂ ਨੂੰ ਫਿਰ ਨਹੀਂ ਦਿੱਤੀਆਂ ਜੇ ਕਿਸੇ ਨੂੰ ਡੋਲੇ ਦਿੱਤੇ ਤੇ ਕਿਸੇ ਨੂੰ ਡੋਲੇ ਹੁਣ ਆਪੇ ਤੇ ਆ ਨਹੀਂ ਜਾਣੇ ਉਹ ਗੱਲਾਂ ਹੀ ਕਹਿਣ ਪ੍ਰਚਲਿਤ ਸੋ ਇੱਥੇ ਇਹਦੇ ਕਹਿਣ ਦਾ ਮਤਲਬ ਆ ਵੀ ਰੱਬ ਨਹੀਂ ਸਭ ਕੁਝ ਦਿੰਦਾ ਜੀ ਡੋਲੇ ਤੇ ਮਿਹਨਤ ਕਰਕੇ ਬਣਾਉਣੇ ਪੈਣੇ ਆ ਇਹਨੂੰ ਬੰਦਾ ਪੁੱਛੇ ਵੀ ਗਿੱਠ ਮੁੱਠੀ ਆ ਤੂੰ ਆਪਣੀ ਹਾਈਟ ਨਹੀਂ ਵਧਾ ਲਈ ਫਿਰ ਮਿਹਨਤ ਕਰਕੇ ਹੈਂ ਹੁਣ ਮੰਨ ਲਓ ਵੀ ਮੇਰਾ ਐਕਸੀਡੈਂਟ ਹੋਇਆ ਮੈਨੂੰ ਪ੍ਰੋਬਲਮ ਪੈ ਗਈ ਸੀ ਮੇਰੀ ਐਕਸਰਸਾਈਜ਼ ਹੋਣੀ ਬੰਦ ਹੋ ਗਈ ਹਾਂਜੀ ਅਤੇ ਜਾਂ ਮਤਲਬ ਕਿ ਕਈ ਵਾਰੀ ਬੰਦੇ ਨੂੰ ਇੱਦਾਂ ਦੀ ਪ੍ਰੋਬਲਮ ਪੈ ਜਾਂਦੀ ਬੈਕ ਪ੍ਰੋਬਲਮ ਪੈ ਗਈ ਕੋਈ ਹੋਰ ਪ੍ਰੋਬਲਮ ਪੈ ਗਈ ਕਈ ਬੰਦੇ ਸਾਰੀ ਜ਼ਿੰਦਗੀ ਨਹੀਂ ਮੁੜ ਕੇ ਡੋਲੇ ਬਣਾ ਸਕਦੇ ਐਕਸਰਸਾਈਜ਼ ਕਰ ਹੀ ਨਹੀਂ ਸਕਦੇ ਜਾਂ ਹੋਰ ਵੀ ਕਈਆਂ ਨੂੰ ਕੋਈ ਨੁਕਸ ਪੈ ਜਾਂਦੇ ਆ ਇਹਨੂੰ ਬੰਦਾ ਪੁੱਛੇ ਵੀ ਗਿੱਠ ਮੁੱਠੀ ਆ ਤੂੰ ਨਹੀਂ ਆਪਣੀ ਹਾਈਟ ਵਧਾ ਲਈ ਫਿਰ ਹੈਂ ਜੇ ਬੰਦਾ ਹੀ ਸਭ ਕੁਝ ਕਰਦਾ ਰੱਬ ਕੁਝ ਨਹੀਂ ਦਿੰਦਾ ਕਈ ਬੰਦੇ ਜੰਮਦੇ ਹੀ ਪਾਗਲ ਬੱਚੇ ਪੈਦਾ ਹੁੰਦੇ ਨੇ ਕਈਆਂ ਨੂੰ ਰੱਬ ਨੇ ਦਿਮਾਗ ਦਿੱਤਾ ਹੀ ਨਹੀਂ ਜਿੰਨਾ ਮਰਜ਼ੀ ਜ਼ੋਰ ਲਾਈ ਜਾਓ ਜੋ ਮਰਜ਼ੀ ਉਹਨਾਂ ਨੂੰ ਸਮਝਾਈ ਜਾਓ ਉਹਨਾਂ ਦੇ ਖਾਨੇ ਗੱਲ ਪੈਂਦੀ ਨਹੀਂ ਹੈਂ ਇਹਨੂੰ ਬੰਦਾ ਪੁੱਛੇ ਵੀ ਚਮੱਖਿਆ ਤੂੰ ਐਨਕਾਂ ਲਾਈਆਂ ਹੋਈਆਂ ਅਤੇ ਸਾਡੇ ਵਰਗਿਆਂ ਨੂੰ ਐਨਕ ਲੱਗੀ ਨਹੀਂ ਅਤੇ ਤੂੰ ਆਪਣੀ ਐਨਕ ਲਵਾ ਕੇ ਵਿਖਾ ਜੇ ਮਤਲਬ ਕਿ ਬੰਦੇ ਦੇ ਹੱਥ 'ਚ ਹੀ ਹਾਂਜੀ ਪਰ ਐਨੀਵੇ ਕਹਿਣ ਦਾ ਮਤਲਬ ਇਹ ਆ ਵੀ ਸਾਰਾ ਕੁਝ ਇਹ ਇਹੀ ਜ਼ੋਰ ਲਾ ਰਿਹਾ ਵੀ ਸਾਰਾ ਕੁਝ ਬੰਦੇ ਦੇ ਵੱਸ 'ਚ ਹੀ ਆ ਜੀ ਬੰਦੇ ਦੇ ਵੱਸ 'ਚ ਹੀ ਆ ਜੀ ਸਾਰਾ ਕੁਝ ਅਤੇ ਇਹਨੂੰ ਬੰਦਾ ਪੁੱਛੇ ਫਿਰ ਹਾਈਟ ਤੇਰੀ ਕਿਉਂ ਨਹੀਂ ਵਧੀ ਇੰਨੀਆਂ ਨੇ ਦਿਮਾਗ 'ਚ ਉੱਦਾਂ ਹੀ ਬੈਠੀਆਂ ਹੋਈਆਂ ਸੋ ਰੱਬ ਦੀ ਬਣਾਏ ਵੇਖੋ ਸਰੀਰ ਤੇ ਰੱਬ ਦਾ ਹੀ ਬਣਾਇਆ ਹੋਇਆ ਨਾ ਕੁਦਰਤ ਦਾ ਹੀ ਢਾਂਚਾ ਬਣਾਇਆ ਹੋਇਆ ਮਿਹਨਤ ਕਰਕੇ ਜਿਹੜੇ ਬੰਦਿਆਂ ਨੇ ਅੱਜ ਟਰਾਲੀਆਂ ਖਰੀਦੀਆਂ ਟਰੈਕਟਰ ਖੜੇ ਜਿਹਨਾਂ ਦੇ ਘਰਾਂ 'ਚ ਮਿਹਨਤੀਆਂ ਦੇ ਤੇ ਭਾਈ ਉਹ ਜ਼ਰੂਰ ਲੈ ਕੇ ਆਓ ਸੰਗਤ ਨੂੰ ਨਾਲ ਲੈ ਕੇ ਆਓ ਹੋਰਾਂ ਨੂੰ ਪ੍ਰੇਰਨਾ ਦਿਓ ਉਦਮ ਕਰੋ ਇਹ ਕਹਿੰਦਾ ਵੀ ਮਿਹਨਤੀਆਂ ਦੇ ਜਿਹਨਾਂ ਦੇ ਟਰੈਕਟਰ ਟਰਾਲੀਆਂ ਖੜੀਆਂ ਨਾ ਜਿਹਨਾਂ ਨੇ ਮਿਹਨਤ ਕਰਕੇ ਟਰੈਕਟਰ ਟਰਾਲੀਆਂ ਬਣਾਏ ਆ ਉਹ ਸੰਗਤ ਨੂੰ ਨਾਲ ਲੈ ਕੇ ਆਓ ਫਿਰ ਤੂੰ ਸਿੱਧਾ ਸਿੱਧਾ ਕਹਿਣਾ ਵੀ ਵਿਹਲੜਾਂ ਨੂੰ ਲੈ ਕੇ ਆਓ ਕਹਿਣ ਤੋਂ ਭਾਵ ਇਹੀ ਆ ਵੀ ਜਿਹਨਾਂ ਦੇ ਹੈ ਨਹੀਂ ਗੇ ਟਰੈਕਟਰ ਟਰਾਲੀਆਂ ਉਹ ਵਿਹਲੜ ਨੇ ਫਿਰ ਸਿੱਧਾ ਕਹਿ ਵੀ ਉਹ ਵਿਹਲੜਾਂ ਨੂੰ ਇਕੱਠੇ ਕਰਕੇ ਲਿਆਓ ਮੇਰੇ ਦੀਵਾਨ ਦੇ ਵਿੱਚ ਬਿਠਾਓ ਵਿਹਲੜਾਂ ਨੂੰ ਇੱਦਾਂ ਕਿਉਂ ਨਹੀਂ ਕਹਿੰਦਾ ਜਿਵੇਂ ਕਹਿ ਲਈਏ ਵੀ ਇੱਕ ਬੰਦਾ ਸੀਗਾ ਇਹ ਤਰੀਕੇ ਹੁੰਦੇ ਜੀ ਗੱਲ ਕਰਨ ਦੇ ਇੱਕ ਬੰਦਾ ਸੀ ਸਟੇਜ 'ਤੇ ਬੋਲਣ ਲੱਗਾ ਉਹ ਕਹਿੰਦਾ ਵੀ ਜਿੰਨੇ ਆ ਬੈਠੇ ਆ ਨਾ ਇਹਦੇ ਜੋ 50% ਬੰਦੇ ਪਾਗਲ ਆ ਉਹ ਸਾਰੇ ਲੋਕ ਹੀ ਉੱਠ ਕੇ ਉਹਦੇ ਨਾਲ ਲੜਨ ਨੂੰ ਤਿਆਰ ਹੋ ਗਏ ਕਹਿੰਦਾ ਉਹ ਗੱਲ ਤਾਂ ਸੁਣ ਲਓ ਮੇਰੀ ਨਹੀਂ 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 ਆ ਜਿੰਨੇ ਬੈਠੇ ਆ ਨਾ ਮੈਂ ਤਾਂ ਇਹ ਕਹਿਣਾ ਸੀ ਇਹਨਾਂ 'ਚੋਂ 50% ਬੰਦੇ ਸਿਆਣੇ ਨੇ ਅਤੇ ਮਤਲਬ ਤਾਂ ਉਹੀ ਆ ਵੀ 50% ਸਿਆਣੇ ਨੇ 50% ਫਿਰ ਪਾਗਲ ਹੀ ਨੇ ਉੱਦਾਂ ਦੇ ਜੀ ਅਤੇ ਉਹ ਹੁਣ ਗੱਲ ਕਰ ਰਿਹਾ ਵੀ ਜਿਹਨਾਂ ਕੋਲ ਟਰੈਕਟਰ ਟਰਾਲੀਆਂ ਦਿੱਤੀਆਂ ਹੋਈਆਂ ਨਾ ਮਿਹਨਤੀ ਜਿਹਨਾਂ ਮਿਹਨਤਾਂ ਕਰਕੇ ਬਣਾਈਆਂ ਉਹ ਫਿਰ ਸੰਗਤ ਨੂੰ ਫਿਰ ਸਿੱਧਾ ਕਹਿ ਫਿਰ ਵਿਹਲੜਾਂ ਨੂੰ ਲੈ ਕੇ ਆਓ ਸੋ ਕੀ ਕੀ ਇਹ ਬੰਦਾ ਮਤਲਬ ਕਿ ਲੋਕਾਂ ਨੂੰ ਸਿੱਖਿਆ ਦਊਗਾ ਜੀਉ ਪਿੰਡ ਸਾਹਿਬ ਤੇਰੀ ਰਾਸ ਤੋਂ ਬਾਦ ਪਿਤਾ ਗਮ ਵਾਰਕ ਤੇਰੇ ਸੋ ਇੱਥੇ ਹੁਣ ਰੋਜ਼ ਆਪਾਂ ਅਰਦਾਸ ਕਰਦੇ ਹਾਂ ਤੋਂ ਮਾਤ ਪਿਤਾ ਹਮ ਵਾਰਕ ਤੇਰੇ ਕਿਉਂ ਕਹਿੰਦੇ ਹਾਂ ਫਿਰ ਜੰਮਿਆਂ ਤਾਂ ਸਾਨੂੰ ਮਾਂ ਪਿਓ ਨੇ ਫਿਰ ਇਹ ਅਰਦਾਸਾਂ ਕਰਨ ਨੂੰ ਹਟ ਕਿਉਂ ਨਹੀਂ ਜਾਂਦਾ ਵੀ ਤੂੰ ਮਾਂ ਤੁਸੀਂ ਮਾਤ ਪਿਤਾ ਹੋ ਜੀ ਸੋ ਜਿਹੜਾ ਮਾਂ ਪਿਓ ਰੱਬ ਹੈ ਉਹਨੇ ਅਗਰ ਜੋਤ ਪਾਈ ਆ ਸਰੀਰ ਦੇ ਵਿੱਚ ਅਤੇ ਅਸੀਂ ਸਾਡੇ ਕੋਲ ਸਾਰਾ ਕੁਝ ਹੈਗਾ ਅਤੇ ਜੇ ਜੋਤ ਨਾ ਹੁੰਦੀ ਬੜਿਆਂ ਦੇ ਲੋਕ ਨਿਆਣੇ ਜਿਹੜੇ ਆ ਬੱਚੇ ਜਿਹੜੇ ਆ ਬੜਿਆਂ ਨਾਲ ਕੇਸ ਹੁੰਦਾ ਦੁਨੀਆਂ ਦੇ ਵਿੱਚ ਇੱਦਾਂ ਵੀ ਉਹ ਮੁਰਦੇ ਜੰਮਦੇ ਆ ਬੱਚਾ ਮੁਰਦਾ ਜੰਮਦਾ ਸੋ ਮਾਂ ਪਿਓ ਨੇ ਠੀਕ ਆ ਇੱਕ ਰੱਬ ਨੇ ਨਿਯਮ ਬਣਾਇਆ ਇਸਤਰੀ ਬਣਾਈ ਆ ਬੰਦਾ ਬਣਾਇਆ ਉਹਦੇ ਸੰਬੰਧ ਦੇ ਨਾਲ ਬੱਚੇ ਦੀ ਨੀਂਹ ਰੱਖੀ ਜਾਂਦੀ ਪਰ ਜਿੰਨਾ ਚਿਰ ਰੱਬ ਜੋਤ ਨਾ ਪਾਵੇ ਇੱਕ ਡੈੱਡ ਬੋਡੀ ਪੈਦਾ ਹੁੰਦੀ ਆ ਇਹ ਕਹਿੰਦਾ ਜੀ ਸਾਰਾ ਕੁਝ ਬੰਦੇ ਦੇ ਵੱਸ ਹੀ ਪਿਛਲੀ ਵਾਰੀ ਵੀ ਕਹੀ ਜਾਂਦਾ ਸੀਗਾ ਵੀ ਬੱਚੇ ਜ਼ਿਆਦਾ ਜੰਮਣੇ ਜਾਂ ਘੱਟ ਜੰਮਣੇ ਉਹ ਕਿਹਦੇ ਵੱਸ ਨੇ ਹਾਂਜੀ ਅਤੇ ਕੀ ਰੱਬ ਨੇ ਇਹ ਨਿਯਮ ਨਹੀਂ ਬਣਾਇਆ ਵੀ ਬੰਦੇ ਦਾ ਬੱਚਾ ਜਿਹੜਾ 9 ਮਹੀਨਿਆਂ 'ਚ ਜੰਮਣਾ ਅਤੇ ਦੂਜੇ ਜਿਹੜੇ ਉਹ ਹੋਰ ਪਸ਼ੂ ਨੇ ਜਾਂ ਹੋਰ ਕਈ ਨੇ ਅਸੂਰ ਦੇ ਕਿੰਨੇ ਕਿੰਨੇ ਬੱਚੇ ਇੱਕੋ ਵਾਰੀ ਹੋ ਜਾਂਦੇ ਆ ਅਤੇ ਜੇ ਬੰਦੇ ਦੇ ਵੀ ਇੱਦਾਂ ਹੀ ਜੰਮਦੇ ਹੁੰਦੇ ਬੱਚੇ ਤਾਂ ਕੀ ਇਸ ਦੁਨੀਆਂ 'ਤੇ ਖੜ੍ਹਨ ਨੂੰ ਥਾਂ ਮਿਲਣੀ ਸੀ ਵੀ ਰੱਬ ਨੇ ਕੋਈ ਸਿਸਟਮ ਨਹੀਂ ਬਣਾਏ ਪਰ ਇਹ ਹੁਣ ਤੁਹਾਡੇ ਸਾਹਮਣੇ ਆ ਅਤੇ ਆਓ ਅਗਲੀਆਂ ਗੱਲਾਂ ਕਰੀਏ ਇਹਦੀਆਂ ਬੇਵਕੂਫੀਆਂ ਤਾਂ ਤੁਹਾਡੇ ਸਾਹਮਣੇ ਆ ਆਹ ਇਹਦੇ ਚੇਲਿਆਂ ਦੀਆਂ ਬੇਵਕੂਫੀਆਂ ਤੁਸੀਂ ਅੱਗੇ ਵੇਖ ਹੀ ਲਈ ਆ ਕਦੀ ਫਿਰ ਵੇਖ ਲਓ
गुरु नानक देव जी तो भी वड्डा मनी बैठे आ, ते कई कही जांदे आ वी ये गुरु नानक है, आ इहदी करतूत आ तुसीं आ वेख लो। हाँ जी, ते आ हुण वैसे मैं तुहानूं फोटो दिखाउण लगा आ, वेखण नूं ते इदां ही लगदा वी जिद्दां इहदी 2 साल पहलों दी आ हरकत आ इसे बंदे दी। हाँ जी, आ तुसीं वेख ही रहे आ वी किद्दां इह हाथ फड़ के बैठे हुए आ, जिवें मतलब कि रिश्ता होण लगा हुंदा ना इहनां दा दोवां जणिआं दा, ढडरिया वाला विच मतलब कि विआह कराउण वाला विचोला, ते वेखण नूं ते इही लगदा वी इसे बंदे दी 2 साल पुरानी हरकत आ, पर ये हुण ये दसण वेखण नूं शकल शुकल ओहो जिही ही लगदी आ, 19-21 दा फर्क आ, किसे ने मैनूं भेजियां, आपां पक्का दावा नहीं करदे इही आ, पर ओह पहली फोटो तों ते हरकतां इहनां दीआं इदां दीआं ही आ, ते आह तुसीं हरकतां वेख लो इहनां दीआं की ने। What is your problem? Can you please stop chasing me? Stupid job. Aukhi ji kanun niye dil nahi ta. So aa inna diyan harkatan ne ji. Haan ji, ਇਹ ਕਹਿੰਦਾ ਸੀਗਾ ਵੀ ਵੇਖ ਲਓ ਗੇਹਾਂ ਵਾਲੇ ਕੰਮ ਜਿਹੜੇ ਮੈਂ ਅੱਗੇ ਵੀ ਦੱਸਿਆ ਸੀ ਵੀ ਰੱਬ ਦੇ ਨਿਯਮਾਂ ਦੇ ਉਲਟ ਹੈ, ਦਵਾਈ ਲਓ ਤੁਸੀਂ ਜੇ ਤੁਹਾਨੂੰ ਇੱਦਾਂ ਦੀ ਗੇਹਾਂ ਵਾਲੀ ਪ੍ਰੋਬਲਮ ਹੈ ਨਾ, ਵੀ ਪ੍ਰੋਬਲਮ ਹੁੰਦੀ ਆ ਗੇਹਾਂ ਵਾਲੀ ਇਹ ਵੀ ਜੇ ਮੰਨ ਲਓ ਮੁੰਡਾ ਜੰਮਿਆ ਅਤੇ ਉਹਦੇ ਵਿੱਚ ਦੋਨੋਂ ਤਰ੍ਹਾਂ ਦੇ ਹਾਰਮੋਨ ਹੁੰਦੇ ਆ, ਕੁੜੀ ਵਾਲੇ ਵੀ ਅਤੇ ਮੁੰਡੇ ਵਾਲੇ ਵੀ, ਅਤੇ ਜੇ ਉਹਦੇ 'ਚ ਮੁੰਡੇ ਵਾਲੇ ਹਾਰਮੋਨ ਜ਼ਿਆਦਾ ਆ ਕੁੜੀ ਵਾਲੇ ਘੱਟ ਹੈ, ਅਤੇ ਫਿਰ ਉਹ ਕੁੜੀਆਂ ਨੂੰ ਲਾਈਕ ਕਰੇਗਾ ਅਤੇ ਵਿਆਹ ਵੀ ਕੁੜੀ ਦੇ ਨਾਲ ਹੀ ਕਰਾਏਗਾ। ਪਰ ਅਗਰ ਇੱਦਾਂ ਹੋਵੇ ਵੀ ਜੰਮਿਆ ਮੁੰਡਾ ਆ ਅਤੇ ਕੁੜੀ ਵਾਲੇ ਹਾਰਮੋਨ ਉਹਦੇ 'ਚ ਜ਼ਿਆਦਾ ਨੇ ਅਤੇ ਮੁੰਡੇ ਵਾਲੇ ਬਹੁਤ ਘੱਟ ਨੇ, ਅਤੇ ਪਰ ਜੰਮਿਆ ਮੁੰਡਾ ਸੀਗਾ, ਫਿਰ ਉਹ ਮਤਲਬ ਕਿ ਬੰਦਿਆਂ ਨੂੰ ਹੀ ਲਾਇਕ ਕਰੇਗਾ, ਅਤੇ ਇਹਨਾਂ ਚੀਜ਼ਾਂ ਦੀਆਂ ਦਵਾਈਆਂ ਮਿਲਦੀਆਂ ਨੇ। ਤੁਸੀਂ ਆਪਣੇ ਹਾਰਮੋਨ ਜਿਹੜੇ ਆ ਉਹ ਵਧਾ ਸਕਦੇ ਆ, ਜਿਵੇਂ ਕਹਿ ਲਈਏ ਇੱਥੇ ਬੜੇ ਮੁੰਡੇ ਨੇ ਸਨ ਫਰਾਂਸਿਸਕੋ ਏਰੀਏ ਦੇ ਵਿੱਚ, ਉਹ ਕੀ ਕਰਦੇ ਨੇ ਵੀ ਦਵਾਈਆਂ ਖਾ ਖਾ ਕੇ ਆਪਣੇ ਹਾਰਮੋਨ ਜਿਹੜੇ ਕੁੜੀਆਂ ਵਾਲੇ ਬਣਾਉਂਦੇ ਨੇ, ਅਤੇ ਫਿਰ ਉਹ ਬੰਦੇ ਤੋਂ ਕੁੜੀ ਬਣਦੇ ਨੇ, ਛਾਤੀਆਂ ਵੀ ਨਕਲੀ ਬਣਾ ਲੈਂਦੇ ਨੇ, ਅਤੇ ਹੋਰ ਵੀ ਓਪਰੇਸ਼ਨ 'ਤੇ $15,000-20,000 ਲੱਗਦਾ ਜੇ ਸਾਰਾ ਕੁਝ ਕਰਨਾ ਤੁਸੀਂ ਕੰਪਲੀਟਲੀ ਕੁੜੀ ਬਣਨਾ ਆ। ਪਹਿਲਾਂ ਦਵਾਈਆਂ ਖਾ ਖਾ ਆਪਣੇ ਹਾਰਮੋਨ ਚੇਂਜ ਕਰਦੇ, ਫਿਰ ਕੁੜੀ ਬਣਦੇ ਆ, ਫਿਰ ਉਹ ਬੰਦਿਆਂ ਦੇ ਨਾਲ ਗਲਤ ਕੰਮ ਕਰਦੇ ਆ। ਅਤੇ ਉਹ ਇੱਕ ਬੰਦਾ ਸੀਗਾ ਇੱਦਾਂ ਕੁੜੀ ਬੰਦੇ ਤੋਂ ਕੁੜੀ ਬਣਿਆ, ਫਿਰ ਬਾਅਦ 'ਚੋਂ ਕਾਫੀ ਸਮੇਂ ਬਾਅਦ ਕੁੜੀ ਤੋਂ ਬੰਦਾ ਬਣਿਆ, ਫਿਰ ਅਖੀਰ 'ਤੇ ਜਾ ਕੇ ਉਹਨੇ ਆਪਣੀ ਇੰਟਰਵਿਊ ਦਿੱਤੀ ਹੋਈ ਆ ਵੀ ਜੋ ਰੱਬ ਨੇ ਬਣਾਇਆ ਉਹੀ ਠੀਕ ਆ, ਉਹਦੇ 'ਚ ਰਹਿਣਾ ਚਾਹੀਦਾ, ਵੀ ਇਹ ਕੰਮ ਨਹੀਂ ਕਰਨੇ ਚਾਹੀਦੇ। ਪਰ ਬੜੇ ਨੇ ਜਿਹੜੇ ਇੱਦਾਂ ਦੇ ਕੰਮ ਕਰਦੇ ਨੇ, ਅਤੇ ਦਵਾਈਆਂ ਦੇ ਨਾਲ ਤੁਸੀਂ ਆਪਣੇ ਹਾਰਮੋਨ ਜਿਹੜੇ ਆ ਉਹ ਬਦਲ ਸਕਦੇ ਆ। ਸੋ ਜੇ ਪ੍ਰੋਬਲਮ ਹੈ ਕਿਸੇ ਨੂੰ ਤਾਂ ਉਹ ਦਵਾਈ ਲਾਓ ਜਾ ਕੇ, ਇਹ ਰੱਬ ਦੇ ਨਿਯਮਾਂ ਦੇ ਉਲਟਾ ਇਹ ਕੰਮ ਕਰਨੇ, ਨਾ ਤਾਂ ਔਲਾਦ ਪੈਦਾ ਹੋ ਸਕਦੀ ਆ ਜਿਹੜੇ ਇੱਦਾਂ ਦੇ ਕੰਮ ਕਰਦੇ ਨੇ, ਬੰਦਾ ਬੰਦੇ ਤੋਂ ਕੀ ਕੁਝ ਪੈਦਾ ਕਰ ਲਊਗਾ, ਸਿਰਫ ਇੱਕ ਕਾਮ ਹੀ ਪ੍ਰਧਾਨ ਹੋ ਗਿਆ ਨਾ ਫਿਰ ਉੱਥੇ, ਅਤੇ ਵਿਸ਼ੇ ਵਿਕਾਰਾਂ ਤੋਂ ਕਾਮ ਤੋਂ ਤੇ ਬਚਣ ਲਈ ਕਿਹਾ ਮਹਾਰਾਜ ਨੇ। ਅਤੇ ਆ ਢੱਡਰੀਆਂ ਵਾਲਾ ਕਹਿੰਦਾ ਸੀਗਾ ਵੀ ਵੇਖੋ ਜੀ ਉਹ ਕੋਈ ਕਿਸੇ ਦਾ ਕੁਝ ਪ੍ਰਚਾਰ ਕਰੀ ਜਾਂਦਾ, ਕੋਈ ਬਾਬਾ ਕੁਝ ਕਰੀ ਜਾਂਦਾ, ਅਤੇ ਘਰ 'ਚ ਜੇ ਕਿਸੇ ਨੇ ਉੱਧਰੋਂ ਅੰਮ੍ਰਿਤ ਛੱਕ ਲਿਆ, ਕਿਸੇ ਨੇ ਇੱਧਰੋਂ ਅੰਮ੍ਰਿਤ ਛੱਕ ਲਿਆ, ਤਾਂ ਪ੍ਰੋਬਲਮ ਪੈ ਜਾਂਦੀ ਆ। ਮੇਰੀ ਸਿਸਟਰ ਨੇ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਛੱਕਿਆ ਸੀ, ਮੈਂ ਛੋਟੇ ਹੁੰਦਿਆਂ ਨਿਹੰਗਾ ਸਿੰਘਾਂ ਕੋਲੋਂ ਅੰਮ੍ਰਿਤ ਛੱਕਿਆ ਸੀਗਾ। ਹਾਂਜੀ, ਅਤੇ ਜਿਹੜੇ ਸਾਡੇ ਮੰਮੀ ਡੈਡੀ ਨੇ, ਮੈਨੂੰ ਪਤਾ ਨਹੀਂ ਉਹਨਾਂ ਨੇ ਕਿੱਥੋਂ ਛੱਕਿਆ ਸੀਗਾ, ਕਿਉਂਕਿ ਬਹੁਤ ਪਹਿਲਾਂ ਦਾ ਛੱਕਿਆ ਹੋਇਆ ਸੀਗਾ। ਹਾਂਜੀ, ਅਸੀਂ ਵੀ ਛੋਟੇ ਹੁੰਦਿਆਂ ਛੱਕਿਆ ਸੀਗਾ, ਹੋਰ ਸਾਡੇ ਪਰਿਵਾਰ ਦੇ ਕਈ ਮੈਂਬਰ ਨੇ, ਕਈਆਂ ਨੇ ਟਕਸਾਲ 'ਚੋਂ ਜਾ ਕੇ ਛੱਕਿਆ ਸੀਗਾ, ਕਈਆਂ ਨੇ ਕਿਸੇ ਹੋਰ ਥਾਂ ਤੋਂ ਛੱਕਿਆ ਸੀਗਾ, ਸਾਡੀ ਤਾਂ ਕਦੀ ਆਪਸੀ ਲੜਾਈ ਹੋਈ ਨਹੀਂ ਇੱਦਾਂ ਕਦੀ। ਹਾਂਜੀ, ਮੇਰੀ ਕਦੀ ਭੈਣ ਨਾਲ ਆਰਗੂਮੈਂਟ ਨਹੀਂ ਹੋਏ। ਸੋ ਇਹ ਜਿਹੜੀਆਂ ਗੱਲਾਂ ਬਿਨਾਂ ਵਜ੍ਹਾ ਬਣਾ ਬਣਾ ਕੇ ਪਾਈ ਜਾਣੀਆਂ, ਇੱਦਾਂ ਹੋ ਜੂ ਉੱਦਾਂ ਹੋ ਜੂ, ਤਾਂ ਤੇਰੇ ਵੱਲ ਕੀ ਹੋ ਰਿਹਾ ਵੇਖੋ। ਅੱਜ ਤੱਕ ਮੈਂ ਜ਼ਿੰਦਗੀ 'ਚ ਨਹੀਂ ਕਦੀ ਇੱਦਾਂ ਵੇਖਿਆ ਵੀ ਕਿਸੇ ਨੇ ਆ ਲਿਖਿਆ ਹੋਵੇ ਵੀ ਜੱਟ ਸਿੱਖ ਲੜਕਾ ਆ, 28 ਸਾਲਾਂ ਦਾ, 5 ਫੁੱਟ 5 ਇੰਚ ਉਹਦਾ ਕੱਦ ਆ, MA ਉਹਨੇ ਕੀਤੀ ਹੋਈ ਆ, ਲਈ ਉਹਦੇ ਲਈ ਕੁੜੀ ਚਾਹੀਦੀ ਆ, ਕਿਹੜੀ ਨੌਕਰੀਸ਼ੁਦਾ ਲੜਕੀ ਦੀ ਲੋੜ ਹੈ, ਅਤੇ ਢੱਡਰੀਆਂ ਵਾਲੇ ਬਾਬਾ ਜੀ ਦੇ ਸੰਗੀਆਂ ਨੂੰ ਪਹਿਲ ਆ, ਮਤਲਬ ਜਿਹੜੇ ਢੱਡਰੀਆਂ ਵਾਲੇ ਬਾਬਾ ਜੀ ਦੇ ਸੰਗੀ ਆ ਨਾ, ਉਹਨਾਂ ਨੂੰ ਪਹਿਲ ਹੈ ਕਿ ਇਹ ਕੰਮ ਨਹੀਂ ਚੱਲ ਰਿਹਾ ਵੀ ਰਾਧਾ ਸਵਾਮੀਆਂ ਵਾਂਗੂ ਇਹ ਵੱਖਰਾ ਪੰਥ ਨਹੀਂ ਬਣਾ ਕੇ ਬਹਿ ਗਿਆ,
ਵੀ ਰਾਧਾ ਸਵਾਮੀ ਜਿਹੜੇ ਰਾਧਾ ਸਵਾਮੀਆਂ ਸੀ ਰਿਸ਼ਤਾ ਕਰਨਾ ਜੀ, ਜਿਹੜੇ ਨਰਕ ਧਾਰੀਏ ਅਸੀਂ ਨਰਕ ਧਾਰੀਆਂ ਸੀ ਰਿਸ਼ਤਾ ਕਰਨਾ ਜੀ, ਕੰਮ ਤੇ ਆਪ ਕਰ ਰਿਹਾ ਇੱਦਾਂ ਦੇ। ਸੋ ਬਾਕੀ ਜਿਹੜਾ ਆ ਵਿਕਰਮ ਆ ਕਨੇਡਾ ਵਾਲਾ, ਇਹ ਇਹਨੇ ਜਿਹਨੇ ਪੋਸਟ ਪਾਈ ਸੀਗੀ ਨਰਕ ਧਾਰੀਆਂ ਦੇ ਹੱਕ ਦੇ ਵਿੱਚ, ਹਾਂਜੀ, ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਬਰਖਿਲਾਫ, ਅਨਪੜ੍ਹਾਂ ਦੇ ਟੋਲੇ ਟਕਸਾਲੀਆਂ ਵੱਲੋਂ ਫੇਰ ਧਮਕੀ ਦੇ ਕੇ, ਜੇ ਢੱਡਰੀਆਂ ਵਾਲਿਆਂ ਦੇ ਦੀਵਾਨ ਦੀਨਾ ਨਗਰ ਵਿੱਚ ਲੱਗੇ ਤਾਂ ਅਸੀਂ ਠੱਤਰ ਵਾਲਾ ਸਾਕਾ ਦੁਸਰਾਵਾਂਗੇ, ਇਸਦਾ ਮਤਲਬ ਠੱਤਰ ਵੇਲੇ ਵੀ ਤੁਹਾਡੀ ਗਲਤੀ ਸੀ। ਕਹਿਣ ਤੋਂ ਭਾਵ ਠੱਤਰ ਵੇਲੇ ਤੇ ਜੋ ਕੀਤਾ ਸੀ ਸੰਤ ਗਿਆਨੀ ਜਰਨੈਲ ਸਿੰਘ ਜੀ ਨੇ ਕੀਤਾ ਸੀ, ਤੇ ਉਹਨਾਂ ਨੂੰ ਗਲਤ ਦੱਸ ਰਿਹਾ, ਤੇ ਨਰਕ ਧਾਰੀਆਂ ਦੇ ਹੱਕ ਦੇ ਵਿੱਚ ਪੋਸਟ ਇਹਨੇ ਪਾਈ ਸੀ। ਤੇ ਜਿਹੜੀ ਮੈਂ ਪਿਛਲੀ ਵਾਰੀ ਵੀਡੀਓ ਬਣਾਈ ਸੀਗੀ, ਉਹ ਵੀਡੀਓ ਦੇ ਵਿੱਚ ਕੀ ਸੀਗਾ ਵੀ ਧਾਰਨਾ ਜਿਹੜੀ ਇਹ ਲਾ ਰਹੇ ਸੀਗੇ, ਧਾਰਨਾ ਸੀਗੀ ਵੀ ਹੱਥੀਂ ਪੈਰੀ ਕੰਮ ਕਰੀਏ ਬਾਣੀ ਇਹ ਕਹਿੰਦੀ ਆ। ਤੇ ਇਹਨੇ ਜੀ ਉਹ ਮੈਨੂੰ ਸੁਣਨ ਦੇ ਵਿੱਚ ਜਿਵੇਂ ਲੱਗਾ ਸੀਗਾ ਅੱਠੀ ਪੈਰੀ ਕੰਮ ਕਰੀਏ, ਇੱਕ ਵੀਰ ਨੇ ਕਮੈਂਟ ਵੀ ਕੀਤਾ ਸੀਗਾ, ਮੈਂ ਉਹ ਤੁਹਾਨੂੰ ਦਿਖਾਉਣਾ ਆ ਜੇ ਹੋਇਆ। ਉਹ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦਾ ਭਾਅ ਜੀ ਉਹ ਵਿਕਰਮ ਦੀ ਮੈਂ ਵੀਡੀਓ ਵੇਖੀ ਵੀ ਕੀ ਚੱਕਰ ਆ, ਉਹਦੀ ਵੀਡੀਓ ਦੇ ਵਿੱਚ ਸਾਫ਼ ਪਤਾ ਲੱਗਦਾ ਵੀ ਉਹ ਕਹਿ ਰਹੇ ਨੇ ਵੀ ਹੱਥੀਂ ਪੈਰੀ ਕੰਮ ਕਰੀਏ, ਅਤੇ ਤੁਹਾਡੀ ਵੀਡੀਓ ਦੇ ਵਿੱਚ ਜਦੋਂ ਸੁਣਦੇ ਆ ਉਹ ਇੱਦਾਂ ਲੱਗਦਾ ਵੀ ਅੱਠੀ ਪੈਰੀ ਕੰਮ ਕਰੀਏ। ਉਹ ਫਰਕ ਇੰਨਾ ਸੀ ਵੀ ਇਹਨੇ ਲਿਖ ਕੇ ਪਾਇਆ ਵੀ ਉਹ ਅੱਠੀ ਪੈਰੀ ਕਹਿ ਰਹੇ ਨੇ ਜੀ, ਹੱਥੀਂ ਪੈਰੀ ਨਹੀਂ ਕਹਿ ਰਹੇ। ਅਤੇ ਉਹ ਪਹਿਲੀ ਤਾਂ ਗੱਲ ਇਹ ਵੀ ਪ੍ਰੋਨਾਊਂਸੀਏਸ਼ਨ ਜਿਹੜੀ ਆ ਉਹ ਸਾਡੀ ਕਲੀਅਰ ਹੋਣੀ ਚਾਹੀਦੀ ਆ, ਉਚਾਰਨ ਜਿਹੜਾ ਕਲੀਅਰ ਹੋਣਾ ਚਾਹੀਦਾ। ਹਾਂਜੀ, ਦੂਜੀ ਗੱਲ ਇਹ ਆ ਵੀ ਜਿਹੜਾ ਉਹਨਾਂ ਨੇ ਗੁਰਬਾਣੀ ਦੀਆਂ ਜਦੋਂ ਪੰਕਤੀਆਂ ਹੈਗੀਆਂ ਨੇ, ਉਹ ਢੱਡਰੀਆਂ ਵਾਲੇ ਦੀ ਵੀ ਧਾਰਨਾ ਇਹਨੇ ਐਡ ਕੀਤੀ ਆ, ਉਹਦੇ ਸਾਫ਼ ਕਲੀਅਰ ਪਤਾ ਲੱਗਦਾ ਵੀ ਹੱਥੀਂ ਪੈਰੀ ਕਹਿ ਰਹੇ ਨੇ। ਅਤੇ ਜਿਹੜੀ ਉਹ ਜਦੋਂ ਆਲਰੇਡੀ ਪੰਕਤੀ ਹੈਗੀ ਆ, ਨਾਮਾ ਕਹੇ ਤਰਲੋਚਨਾ ਮੁਖਤੇ ਰਾਮ ਸੰਭਾਲ, ਹਾਥ ਪਾਉਂ ਕਰ ਕਾਮ ਸਭ ਚੀਤ ਨਿਰੰਜਨ ਨਾਲ, ਅਤੇ ਢੱਡਰੀਆਂ ਵਾਲੇ ਨੇ ਇੱਤੇ ਵੀ ਧਾਰਨਾ ਲਾਈ ਹੋਈ ਆ, ਇਹ ਸਿੱਧੀ ਇਹੀ ਧਾਰਨਾ ਜੀ, ਇਸੇ ਪੰਕਤੀ ਨੂੰ ਧਾਰਨਾ ਬਣਾ ਕੇ ਗਾਇਆ ਹੋਇਆ। ਜਦੋਂ ਆਪਾਂ ਕਹੀਏ ਵੀ ਸਾਡੇ ਕੋਲ ਗੁਰਬਾਣੀ ਦੀ ਪੰਕਤੀ ਹੈਗੀ ਆ, ਕੀ ਅਸੀਂ ਉਹ ਗੁਰਬਾਣੀ ਨੂੰ ਹੀ ਧਾਰਨਾ ਬਣਾ ਕੇ ਨਹੀਂ ਗਾ ਸਕਦੇ? ਕਿਉਂ ਆਪਣੇ ਮਤਲਬ ਉਹ ਧਾਰਨਾ ਗਾ ਕੇ ਹੋਰ ਕੱਢਦੇ ਹਾਂ, ਮੈਂ ਦੱਸਦਾ ਕਿਵੇਂ ਕੱਢਦੇ ਆ ਇਹ। ਅਤੇ ਸੰਤ ਬਾਬਾ ਈਸ਼ਰ ਸਿੰਘ ਜੀ ਜਿਹੜੇ ਰਾੜੇ ਵਾਲੇ ਆ, ਜ਼ਿਆਦਾਤਰ ਗੁਰਬਾਣੀ ਨੂੰ ਹੀ ਧਾਰਨਾ 'ਚ ਗਾਉਂਦੇ ਹੁੰਦੇ ਸੀਗੇ, ਉਹਦੇ ਆਪਣੇ ਮਤਲਬ ਨਹੀਂ ਸੀ ਬਣਾਉਂਦੇ ਹੁੰਦੇ। ਹੁਣ ਇਹਨਾਂ ਨੇ ਉਹ ਧਾਰਨਾ ਦੇ ਵਿੱਚ ਗਾਇਆ ਸੀਗਾ ਵੀ ਹੱਥੀਂ ਪੈਰੀ ਕੰਮ ਕਰੀਏ, ਬਾਣੀ ਇਹ ਕਹਿੰਦੀ ਹੱਥੀਂ ਪੈਰੀ ਕੰਮ ਕਰੀਏ। ਬਾਣੀ ਤਾਂ ਇਹ ਵੀ ਕਹਿੰਦੀ ਆ, ਜਬ ਲਗ ਤਾਗਾ ਬਾਹੂ ਬੇਹੀ ਤਬ ਲਗ ਵਿਸਰਾ ਰਾਮ ਸੁਨੇਹੀ, ਭਗਤ ਕਬੀਰ ਜੀ ਵੀ ਜਿੰਨਾ ਚਿਰ ਮੈਂ ਕੰਮ ਕਰਦਾ ਸੂਈ 'ਚ ਧਾਗੇ ਪਾਉਣਾ ਜਾਂ ਹੋਰ ਮੇਰਾ ਰੱਬ ਵਿਸਰਦਾ, ਅਤੇ ਉਹ ਕੰਮ ਮੈਂ ਛੱਡ ਦਿੱਤੇ ਆ, ਬਾਣੀ ਤਾਂ ਇਹ ਵੀ ਕਹਿੰਦੀ ਹੈ। ਹਾਂਜੀ, ਗੁਰੂ ਗ੍ਰੰਥ ਸਾਹਿਬ ਤਾਂ ਇਹ ਵੀ ਕਹਿੰਦਾ ਆ, ਅਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਕਬੀਰ ਜੀ ਨੇ ਸਿੱਧਾ ਵੀ ਕਿਹਾ ਆ ਵੀ ਮੈਂ ਇਹ ਕੰਮ ਛੱਡ ਦਿੱਤੇ ਆ, ਬੁਣਨਾ ਤੰਨਣਾ ਤਿਆਗ ਕੇ ਪ੍ਰੀਤ ਚਰਨ ਕਬੀਰਾ ਵੀ ਛੱਡ ਦਿੱਤੇ ਮੈਂ ਕੰਮ, ਬਾਣੀ ਤਾਂ ਇਹ ਵੀ ਕਹਿੰਦੀ ਹੈ। ਫਿਰ ਤੁਸੀਂ ਇੱਕੋ ਫੈਸਲਾ ਕਿਵੇਂ ਠੋਕ ਸਕਦੇ ਹਾਂ? ਉਹ ਜਿਹੜੀ ਪੰਕਤੀ ਆ ਉਹ ਠੀਕ ਆ, ਵੀਡੀਓ ਨੂੰ ਅਸੀਂ ਇੱਦਾਂ ਦੇ ਨਹੀਂ ਹੈਗੇ, ਜੇ ਮੰਨ ਲਓ ਵੀ ਸੁਣਨ 'ਚ ਭੁਲੇਖਾ ਲੱਗ ਗਿਆ ਅਤੇ ਉਹ ਜੇ ਆਪਾਂ ਉਹ ਗੱਲ ਬੋਲ ਦਿੱਤੀ ਆ, ਤਾਂ ਅਸੀਂ ਇਹ ਨਹੀਂ ਕਹਾਂਗੇ ਜੀ ਜੋ ਕੁਝ ਉਹ ਬੋਲ ਦਿੱਤਾ ਉਹ ਬਿਲਕੁਲ ਠੀਕ ਬੋਲਿਆ, ਉਹ ਵੀਡੀਓ ਨੂੰ ਅਸੀਂ ਫਿਕਸ ਕਰਾਂਗੇ। ਹੁਣ ਮੈਂ ਕੀ ਕਰੂੰਗਾ, ਉਹ ਜਿਹੜੀ ਵੀਡੀਓ ਆਪਾਂ ਉਹਨੂੰ ਡਿਲੀਟ ਕਰਾਂਗੇ ਕੁਝ ਦਿਨਾਂ ਤੱਕ, ਅਤੇ ਉਹਦੇ ਵਿੱਚ ਤਿੰਨਾਂ ਜਾਣਿਆਂ ਨੂੰ ਆਪਾਂ ਮਤਲਬ ਕਿ ਜੋ ਉਹਨਾਂ ਨੇ ਗਲਤ ਕੀਤਾ ਸੀਗਾ ਉਹ ਦੱਸਿਆ ਸੀਗਾ, ਕਿ ਢੱਡਰੀਆਂ ਵਾਲਾ, ਇਹਦੇ ਚੇਲੇ, ਅਤੇ ਨਾਲੇ ਆਪਣਾ ਪੰਥ ਪ੍ਰੀਤ, ਅਤੇ ਨਾਲੇ ਧੁੰਦਾ। ਅਤੇ ਪੰਥ ਪ੍ਰੀਤ ਦੀ ਆਪਾਂ ਉਹ ਅੱਡ ਅੱਡ ਪਾਰਟ ਬਣਾਵਾਂਗੇ, ਹੁਣ ਢੱਡਰੀਆਂ ਵਾਲੇ ਦਾ ਅੱਡ ਬਣਾਵਾਂਗੇ, ਉਹਦੇ ਵਿੱਚ ਆਪਾਂ ਗੁਰਬਾਣੀ ਦੇ ਵਿੱਚ ਉਹ ਤੁਹਾਨੂੰ ਨਿਰਣਾ ਕਰਕੇ ਦੱਸਾਂਗੇ ਵੀ ਕੀ ਬਾਣੀ ਇਹ ਕਹਿੰਦੀ ਆ ਵੀ ਹੱਥੀਂ ਪੈਰੀਂ ਕੰਮ ਕਰੀਏ, ਇਹ ਮੂਲ ਸਿਧਾਂਤ ਆ ਬਾਣੀ ਦਾ। ਅਤੇ ਉਹ ਬਾਣੀ ਦਾ ਜਿਹੜਾ ਸ਼ਬਦ ਸ਼ੁਰੂ ਹੁੰਦਾ ਨਾਮਾ ਕਿਸੇ ਤਰਲੋਚਨਾ ਮੁਖਤੇ ਰਾਮ ਸੰਭਾਲ, ਉਹ ਸ਼ੁਰੂ ਕਿੱਥੋਂ ਹੁੰਦਾ, ਉੱਥੇ ਕਾਰਨ ਕੀ ਆ? ਜਿਵੇਂ ਮੰਨ ਲਓ ਵੀ ਹੁਣ ਘਰ ਦੇ ਵਿੱਚ ਬੱਚਾ ਹੋਵੇ ਅਤੇ ਬੱਚਾ ਪੜ੍ਹਾਈ ਕਰਦਾ, ਬੱਚੇ ਨੂੰ ਮੈਂ ਕਹਾਂ ਵੀ ਪੜ੍ਹਾਈ ਤਾਂ ਤੂੰ ਕਰਦਾ ਚੰਗੀ ਗੱਲ ਆ, ਪਰ ਘਰ ਦੇ ਥੋੜ੍ਹੇ ਬਹੁਤੇ ਕੰਮ ਵੀ ਕਰ ਲਿਆ ਕਰ। ਉਹਦੇ ਵਿੱਚ ਮੇਨ ਜਿਹੜਾ ਉਪਦੇਸ਼ ਆ ਉਹ ਬੱਚੇ ਨੂੰ ਇਹ ਆ ਵੀ ਤੂੰ ਕੰਮ ਕਾਜ ਕਰਿਆ ਕਰ, ਵੀ ਬਾਣੀ ਜਾਂ ਮੈਂ ਕਹਿ ਰਿਹਾ ਵੀ ਹੱਥੀਂ ਪੈਰੀਂ ਕੰਮ ਹੀ ਕਰਿਆ ਕਰ ਅਤੇ ਪੜ੍ਹਾਈ ਛੱਡ ਦੇ। ਅਤੇ ਜਿਹੜਾ ਉਹ ਉਪਦੇਸ਼ ਆ, ਨਾਮ ਦਾ ਉਪਦੇਸ਼ ਆ, ਮੇਨ ਗੱਲ ਜਿਹਦੇ ਨਾਲ ਜੁੜ ਕੇ ਰਹਿਣਾ, ਉਹ ਤਾਂ ਤੁਸੀਂ ਵੀਡੀਓ ਵੇਖ ਲਈ ਆ ਵੀ ਆਲਰੇਡੀ ਢੱਡਰੀਆਂ ਵਾਲਾ ਖੰਡਨ ਕਰ ਰਿਹਾ ਵੀ ਉਹ ਜਾਣਨੀ ਕਿ ਜਿਹਨਾਂ ਕਾਢਾਂ ਕੱਢੀਆਂ ਨੇ ਉਹ ਜਾਣਨੇ। ਅਤੇ ਹੋਰ ਵੀ ਜਿਹੜਾ ਇਹਨੇ ਉਹ ਵੀਡੀਓ ਦੇ ਵਿੱਚ ਗਾਂਹ ਗੱਲ ਕੀਤੀ ਸੀ ਉਹ ਵੀ ਵਿੱਚ ਪਾ ਕੇ ਵੀ ਬਾਣੀ ਦਾ ਉਪਦੇਸ਼ ਕੀ ਆ, ਅਤੇ ਪਰ ਇਹ ਉਹ ਪੰਕਤੀਆਂ ਨੂੰ ਵਰਤ ਕੇ
मेन काम ते ही जोर दे देंदे आ भी काम करना ही दुनियावी काम करना ही सारा कुछ है। वह वीडियो नूं आपां चंगी तरह फिक्स करांगे। यह आ भी हुण इन्हां ने दुबारे चंगी तरह जलूस कढ़ाउणा आ ते उह आपां इन्हां दा कढ दांगे भी तुहाडी इच्छा पूरी कर दांगे। होर की आ कर दांगे असीं फिक्स ते पर जिहड़ी कोई 19 मिसटेक जे बाई चांस जाण बुझ के नहीं वह काम किया हों जाण बुझ के जे असी करना हों की असी इन्ने पागल नहीं है भी मैं सुना रहा नाल तो सुनने वाले को किसी पता लग जाएगा भी वह की कह रहा तो मैं की कह दिता। हाँ जी सो कई बार ठीक है सुनने दे विच माड़ी मोटी मिसटेक हो गई तुहानू पता जिहड़ी भी आपां गल करी दी आ सारे सबूत विखा के अज तक सारियां गल्लां सबूतां दे आधार ते कीतियां आ ते गां भी मतलब कि ये कहिंदा सीगा भी विक्रम कहिंदा जी इन्हें भी गुरप्रीत वांगू बह जाणा थोड़े दिनों तक ये हुण समां दसूगा भी थोड़े दिनों तक कौन बहिंदा आ ते बहण वाला किहड़ा आ वध तों वध थोड़े ही देना चंगी तरह तुहानू पता लगेगा भी ढडरियां वाले दे सबूत जिहड़े आ उह किहड़े किहड़े बाहर आउंदे आ। सो इन्नियां क बेनतियां करदा होया मैं खिमा दा जाचक हाँ ते आप इन्हां दे जिहड़े काम आ उह तुसीं वेख ही लए आ आप नरकधारियां दे सपोर्टर बने फिरदे आ उह भी दिखाया सी भी गल उत्थों ही शुरू हुंदी आ नेकी कोलों ही जदों पंथ चों छेकिया होया उही गल्लां ढडरियां वाला इशारे नाल भी करदा उह नरकधारियां बारे उही गल्लां दी चेली भी करदी आ इह भी करदा आ। सो गुरु इन्हां दा उहो आ तुसीं सारे गुरु धार लो उहनूं नेकी नूं गुरु मन लो तुसीं जे तुसीं चलना ही उहदे कहे ते आ जो कहिंदा उही करना हुण भी जो नेकी ने कहा उही ढडरियां वाला मतलब कि जोर दे ही जा रहा उह सारी गल ते फिर शरेआम बाहर क्यों नहीं आउंदा भी साडा गुरु उह है बे ते जां फिर दस स्पष्ट हो के भी तेरी किहड़ी वीडियो बणी होई आ जिहदे करके तूं इह सारा कुछ कर रहा ते उहनां दे प्रैशर थल्ले तूं चल रहा आ वो दस ना संगत नूं जरा खुल के भी तेरिया करतूतों की जरा तू ये कहिंदा जी दो काम सीगे जां ते मैं बलात्कारी हाँ तो जां ते मैं मतलब कि खुसरा हाँ जी ये इदा दोष लाते हैं मेरे ते है तो कि वो जड़ी कुड़ी सुसाइड करके मरी है। हाँ जी वो कुड़ी जड़ी सुसाइड करके मरी है वो फोन तू अखीरले दिनों दे विच की लिख के अपने फोन दे विच सेव किया हुंदा सीगा उहदा नंबर तेनू तो ढडरियां वाला पता होएगा ना मैनू पता आ तेन तो याद होएगा ना तो की उन्हू नहीं सी तू अखीरले दिनों क्या भी जे तू कल मरना तो अज मर जिदे करके फिर उन्हें सुसाइड किया कि वह तेरे नाल चक्कर है नहीं सीगा होर भी कुड़िया ने जिन्हां दे नाल तेरे चक्कर सीगे वो सारे सबूत कढ़ांगे ठीक है पर जिन्हां ने वह सबूत दिते आ वह कहिंदे साडी जान नू खतरा आ सानू किसे बन्ने लाओ पहला कढ़ांगे सारे सबूत चिंता ना कर दूं। फिर उहदे तों बाद जदों तेरियां वीडियो भी बन गई जदों तेरा गंद तेनू डर पै गया भी हुण मेरा गंद सामने आ गया तो मैं काहे जोगे नहीं रह जाणा फिर तू मतलब कि इस बन्ने नू मुड़िया फिर तू टीके लवाउण लग पिया भी मेरे शरीर दे विच काम ना रहे उह जदों टीके लवाई दे आ उहनां दा साइड इफैक्ट आ फिर जिहड़े गेहां वाले हारमोन पैदा हुंदे आ टीकियां दा ठीक आ ते हुण तू उह काम करदा बिट्टू आ पिछले दवान दे विच जिहड़ा तू दवान लाया जिहड़ी मैं तुहानू फोटो दिखाई सी एक मिनट आपां हुणे कढ लैने आ सो आ बिट्टू बैठा होया जी इहदे नाल आ बिट्टू ठीक है मैनू मतलब कि किसी सिंह ने दसिया भी बिट्टू उहदे नाल आ मैं नहीं सी ख्याल कीता इहदे विच हुण ढडरियां वाला यह बिट्टू बलात्कारी आ जी जिन्हें उत्थे सिंह दे नाल गलत काम कीता ते अपना सिंह दी घरवाली दे नाल सिंह दी घरवाली दे नाल इन्हें गलत काम किया फिर इन्हें इहनूं कढ़िया भी किधर नूं न्यूजीलैंड भेज दिता सी कुछ दिनां लई फिर वह आ गया पहला ही इन्हें स्टेटमेंट देती सी असीं कढ भी दिंदे जे आ के कोई माफ़ी मंगे असीं रख भी लैंदे उहनूं रख लिया फिर हाँ जी ते पर आम इहनूं नाल नहीं लै के जांदा इह हुण अमेरिका 'च भी जदों आया सीगा बिट्टू नूं कनेडा छड के आया सी इह क्योंकि की बिट्टू हुण की थुड़िया दा की तू उहदे नाल गलत काम नहीं करदा की तू उहदे नाल काणा नहीं गा जे काणा नहीं गा तो फिर क्यों उहनूं नाल लई फिरदा इत्थे
ਹੁਣ ਮੰਨ ਲਓ ਵੀ ਬਾਕੀ ਜਿਹੜੇ ਬੰਦੇ ਤੇਰੇ ਨਾਲ ਆਏ ਸੀ, ਚੱਲ ਕਿਸੇ ਨੇ ਢੋਲਕੀ ਵਜਾਉਣੀ ਸੀ, ਕਿਸੇ ਨੇ ਚਿਮਟਾ ਵਜਾਉਣਾ ਸੀ, ਤੇ ਆ ਸੰਗਤ ਦੇ ਪੈਸਿਆਂ ਦੇ ਨਾਲ ਬਿੱਟੂ ਨੂੰ ਤੂੰ ਕੈਨੇਡਾ ਲੈ ਕੇ ਆਇਆ, ਉਹਨੂੰ ਐਸ਼ ਕਰਨ ਨੂੰ ਛੱਡ ਕੇ ਗਿਆ ਵੀ ਮੈਂ ਮਹੀਨਾ ਅਮਰੀਕਾ ਘੁੰਮਣਾ ਤੇ ਤੂੰ ਮਹੀਨਾ ਕੈਨੇਡਾ ਘੁੰਮ, ਐਸ਼ ਲੈ ਨਜ਼ਾਰੇ ਲੈ। ਉਹਦੀਆਂ ਫੋਟੋਆਂ ਮੈਂ ਤੁਹਾਨੂੰ ਵਿਖਾਈਆਂ ਸੀ ਕੈਨੇਡਾ ਘੁੰਮਦੇ ਆਉਂਦੀਆਂ ਸਾਰਾ ਕੁਝ ਪਿਛਲੀ ਵੀਡੀਓ ਦੇ ਵਿੱਚ। ਹਾਂਜੀ, ਤੇ ਹੁਣ ਇਹ ਚੱਲ ਗਿਆ ਉੱਥੇ ਤੇ ਹੁਣ ਫੇਰ ਉਹਦੇ ਨਾਲ ਹੈ। ਕੀ ਤੂੰ ਉਹਦੇ ਨਾਲ ਕਾਣਾ ਨਹੀਂ ਗਾ, ਉਹਦੇ ਨਾਲ ਤੂੰ ਨਹੀਂ ਕਰਦਾ ਰਿਹਾ ਗਲਤ ਕੰਮ? ਉਹ ਜਿਹੜੇ ਜਿਹੜੇ ਕੰਮ ਤੂੰ ਉਹਦੇ ਨਾਲ ਕਰਦਾ ਰਿਹਾ ਤੇ ਜਿੱਥੇ ਜਿੱਥੇ ਜਾ ਕੇ ਕਰਦਾ ਰਿਹਾ ਨਾ, ਉਹ ਵੀ ਸਾਰਾ ਕੁਝ ਕੱਢਾਂਗੇ, ਤੂੰ ਚਿੰਤਾ ਨਾ ਕਰ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾ ਚੁੱਕਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।